जसवीर ते सोहना सिंह मोड़ वाले उन्हों का बेटा राणा भतीजा उन्हों का उन्हों की कंधर बैठा तो मैं कह लगे कहता कबूतर तो विखा दे जो लै लगा उदू बाद पता सूँ की आता कहता कल कहो भी मैं कबूतर लेके मैं बाजी मारा बाजी बूजी नहीं मैं सुटना बननी जो बच्चा निकलने का टाइम आता उदो बच्चा नहीं निकलता उदो हाथ में कड़ते हैं बच्चा जिदा भी कोई बंद देखता भी यार दिन पूरे हो गए बच्चा निकला फूलों कबूतर वजन तो वध चकता जरूर बस जलाब न ठार लो ठार के करे वो कबूतर देना खाली कबूतर बस फिर वो देख के जो खाली होगा कबूतर सारी लगभग पट्टी जिनी भी होंगी। सत श्रीकाल भाई स्टार कबूतरबाज देख रहे सारी कबूतरबाज भरावान का बहुत बहुत स्वागत है। तुम देख रहे हो स्टार कबूतरबाज चैनल से मैं कुलदीप सिंह बहुत बहुत स्वागत करता। दर्शक भीर सारे पहला तो बेनती है इस गल की क्योंकि यूट्यूब के उत्ते चैनल तुम बड़ा मतलब प्यार सत्कार दिता इस चैनल में यह चैनल हम फेसबुक पर भी चल पाया पेज चल पाया मेरे इंस्टाग्राम के उत्ते भी चल पाया दोनों से आइडिया से स्टार कबूतरबाज के लोगो भी उही है सारे भरावान ने फॉलो करना जेडे भरा शॉर्ट्स क्लिपां देखनिया चाहते हो इंस्टाग्राम से फॉलो करो जेडे भरा फेसबुक में ज़्यादा पसंद करते फेसबुक पर भी जरूर फॉलो करो। तो अज दर्शक भीर सूँ एक बहुत सत्कारयोग सीनियर खिडारी तो पुराने खिडारी मिला जा रहा तो बड़िया बाजिया जितिया अपने समय के भी चंगा नाम बनाया बड़े प्लेयर ना रहे तो अपनी उम्र हंडाई है कबूतरबाजी के लिए अज उस प्लेयर ना मिला जा रहा मैं सरदार अवतार सिंह तारा कोठा गुरु जी सब तो पहला आपां उहनां दा स्वागत करते हैं। इस तो बाद जिन्ने भरा आए हैं सारयां दा इंट्रोड्यूस करावांगे किहड़ा भरा कित्थों आया तो कितों कितों चल के आया सारयां नाल भाई आपां गलबात करांगे तो एक बार उस्ताद जी का स्वागत करते हैं। उस्ताद जी बहुत बहुत स्वागत है जी तुहाडा जी बहुत बहुत स्वागत है जी। स्टार कबूतरबाज चैनल देख रहे सारे मेरे जिन्ने भी दर्शक है सारयां नूं प्यार भरी सत श्री अकाल। साढ़े नगर कोठा गुरु विखे पहुँच रहे मेरे छोटे वीर कुलदीप इन्हों का भी असी तहे दिलों मेरे परिवार वालों तो सारे ग्रुप वालों असी तहे दिलों धन्यवाद करते हैं। चलो बहुत धन्यवाद उस्ताद जी थोड़ा भी जिन्हें तुम टाइम कढ़िया तो एक बार उस्ताद जी इंट्रोड्यूस करवा दो भी कि भरा इतने आए हैं किड़े थोड़े चेले ने कि आए ये मेरे सज्जे हाथ मेरे नाल बैठा मेरा छोटा वीर ही है ये चेला तो मैं नहीं कहता किसी ने मेरे सारे वीर ही है जिन्हें भी है छोटे ये रणजीत सिंह चूंग असी कई साल कट्ठे ने बाजिया छड़िया तो सरबजीत कोठा गुरु निक्का मान कोठा गुरु मूरा छोटा वीर साडा ये चूंगा तो गांह बैठा साढ़े रवि कोठा गुरु खुशी मत्ता इस पासे इधर खब्बे हाथ मेरे बैठा लखा सिंह भगता भाई नाल मैथों मेरे छोटे वीर गुरसेवक सिंह जीता सिंह कोठा गुरु मास्टर जी फरीदकोट कुलदीप सिंह चूंग उदू गांह चरणजीत मेरे छोटे वीर है ये सिंघां दी सलहौदी है खन्ने कोलों उत्थों चल के आए है इन्हों का भी सारे का जिन्हें भी मेरे वीर आए इत्थे लड्डू है तो अपना बिल्ला है आ जिन्हें भी रवि अर्गे इत्थे आए मैं सारे का मेरे ग्रह विखे पहुंचण ते धन्नवाद करना। वाहिगुरू जी का खालसा वाहिगुरू जी की फतेह। अच्छा उस्ताद जी सारे पहला तो इस गल का जिक्र कर लिए भी कितना का टाइम हो गया थोनों इस खेड च आया मैनू लगभग 40-45 साल के नेड़े हो गए इस पासे आए कबूतरबाजी 40 साल तो मैं लगभग 35-40 साल के मैं बाजिया छड़ते हो गया जी उदू पहला साढ़े बजुर्गों शौक सीगा जी फादर साहब हाँ मेरे फादर साहब नूं सानू पीढ़ी दर पीढ़ी शौक है सानू सारे भरावान शौक सीगा तो बाजिया च मैं पिया सी कल्ला बाजिया छड़ते मैं लगभग 35-40 साल के हो गया मैं 17-18 साल का सीगा जो बाजिया छड़न लग्या है हाँ जी ओके। पहली बाजी कित्थे छड़ी पहली बाजी तो हुण मेरे दिमाग च नहीं को समा बहुत ज़्यादा हो गया इन्नी चिर दी गल नहीं दिमाग च रहिंदी कई वारी पर बाजियां नेकां ही जीते हैं ते नेकां ही हारे हैं बहुत वड्डे वड्डे प्लेयरां नाल जिवें महाराज वाले सी बाबा धन्ना जी जसवीर बादल सी मोहन सिंह सी शेरी शेरा सी गिद्दी सी इन्हां दे नाल वड्डे प्लेयरां दे नाल आपां तकरीबन सारयां दे नाल बाजियां छड्डियां जसवीर बादल सी मोहन सिंह सी इन्हां दे नाल आपां सारयां दे तकरीबन जिन्ने जिन्ने हुण जिउंदे प्लेयर तां जिहड़े हैगे हैगे ही है जिहड़े इस तों पहलां एक्सपायर भी हो गए उन्हां नाल भी बाजियां छड्डियां हाँ जी मैनूं हो गए हुण लगभग 35-40 साल दे विच हो गए बाजियां छड्डदे नूं हाँ जी। अच्छा उस्ताद कौन आ थोड़ा इस फील्ड दा मेरा जैला सी दल सिंह वाले तों
हाँ जरनैल सिंह जैला सी दल सिंह वाले तो उदियां सिस्टरां सीगियां इत्थे चार साढ़े पिंड उरे उहदे भाणजे नाल मेरी दोस्ती सीगी साडा उहदे नाल फिर इत्थे साढ़े पिंड भी आउंदा हुंदा सी उत्थों फिर मेरा जाण आउण बन गया उहदे नाल गेम फिर मैनूं उहनां ने राह पाया सी ਰਾਹ ਪਾਇਆ ਸੀ ਜਾਂ ਉਸਤਾਦ ਧਾਰਿਆ ਉਸਤਾਦ ਤਾਂ ਉਹਨਾਂ ਵੇਲੇ 'ਚ ਧਾਰਦੇ ਉਸਤਾਦ ਵੀ ਮੈਂ ਬਸ ਉਹਨੂੰ ਗੁਰੂ ਹੀ ਮੰਨਿਆ ਸੀ ਇੱਕ ਤਰ੍ਹਾਂ ਦਾ ਅਤੇ ਲਿਆ ਦਿੱਤਾ ਮੈਥੋਂ ਕੁਛ ਨਹੀਂ ਸੀ ਉਹਨੇ ਜਾਣੀ ਦੀ ਗੇਮ ਸਾਰੀ ਮੈਨੂੰ ਉਹਨੇ ਦੱਸੀ ਸੀਗੀ ਜਿਹੜੀ ਕਹਿਰ ਦੀ ਗੇਮ ਸੀ ਦੂਸਰ ਦੀ ਗੇਮ ਸੀ ਉੱਥੋਂ ਚੱਲਦਾ ਚੱਲਦਾ ਕੰਮ ਇੱਥੋਂ ਤੱਕ ਪਹੁੰਚਿਆ ਅੱਛਾ ਬਾਕੀ ਜਿਹੜਾ ਖੇਡ ਪਾਣੀ ਸੀਗਾ ਸਾਰਾ ਜੈਲ ਵਾਲੀ ਚੱਲਦਾ ਉਹ ਤੋਂ ਚੱਲਦਾ ਸੀਗਾ ਜੀ ਹਾਂ ਉਹਨੇ ਮੈਨੂੰ ਆਪਦੀ ਵਹੀ ਦਿੱਤੀ ਸੀ ਪਹਿਲਾਂ ਤਾਂ ਉਹਨੇ ਮੈਨੂੰ ਵੇਖਿਆ ਠਣਕਾ ਕੇ ਵੀ ਇਹ ਬੰਦਾ ਮਿਹਨਤ ਕਰਦਾ ਕਿ ਨਹੀਂ ਕਰਦਾ ਮੈਨੂੰ ਕਹਿੰਦਾ ਜੀ ਭਾਣਜੇ ਕਿਉਂ ਅਸੀਂ ਮਾਮਾ ਹੀ ਕਹਿੰਦੇ ਸੀ ਇੱਥੇ ਮੁੰਡਾ ਉਹਦੀਆਂ ਸਿਸਟਰਾਂ ਕਰਕੇ ਉਹਦੇ ਭਾਣਜੇ ਨਾਲ ਮੇਰੀ ਦੋਸਤੀ ਸੀ ਮੈਨੂੰ ਕਹਿੰਦਾ ਵੀ ਜੇ ਕਬੂਤਰ ਦਮ ਕਰਦਾ ਹੋਵੇ ਤਾਂ ਚੁਹਾਰੇ ਦੀ ਹਿੜਕੇ ਕੁੱਜੇ ਦੇ ਵਿੱਚ ਛਿੜਦ ਗਏ ਪਹਿਲਾਂ ਉਹਨੂੰ 20 ਦਿਨ 25 ਦਿਨ ਪਈ ਰਹਿਣੇ ਤਾਂ ਉਹਨੂੰ ਚੱਪਣ 'ਤੇ ਘਸਾ ਕੇ ਦੇ ਦਿਓ ਕਬੂਤਰ ਮੂੰਹ ਨਹੀਂ ਪੱਟਦਾ ਮੈਂ ਮਿਹਨਤ ਕਰੀ ਜਦੋਂ ਮੈਂ ਚੱਪਣ 'ਚ ਘਸਾਈ ਹਿੜਕੋ ਘੱਟੋ ਘੱਟ ਵੀ ਮੈਂ 25 ਦਿਨ ਰੱਖੀ ਮੈਂ ਉਹਦੇ ਕੋਲ ਫੇਰ ਗਿਆ ਮਾਮਾ ਮੈਂ ਕਿਹਾ ਮੈਨੂੰ ਦੱਸਣਾ ਤਾਂ ਦੱਸ ਵੀ ਨਾ ਤਾਂ ਹਿੜਕ ਘੱਸਦੀ ਆ ਨਾ ਚੱਪਣ ਘੱਸਦਾ ਵੀ ਮੇਰੀ ਭਕਾਈ ਨਾ ਕਰਾ ਜਾਂ ਤਾਂ ਤੂੰ ਮੈਨੂੰ ਕਿਸੇ ਰਾਹ ਪਾ ਉਹ ਕਹਿੰਦਾ ਫਿਰ ਮੇਰੇ ਕੋਲ ਆ ਜਾਈ ਭਾਣਜੇ ਫਿਰ ਮੈਂ ਉਹਦੇ ਕੋਲ ਪਿੰਡ ਦਲ ਸਿੰਘ ਵਾਲੇ ਚੱਲਿਆ ਗਿਆ ਉਸ ਬੰਦੇ ਨੇ ਫਿਰ ਮੈਨੂੰ ਬਹੀ ਦਿੱਤੀ ਕੱਢ ਕੇ ਉਸ ਬਹੀ ਦੇ ਉੱਤੇ ਫਿਰ ਉਹਦਾ ਸਾਰਾ ਜੋ ਕੁਛ ਲਿਖਿਆ ਸੀ ਗੋਲੀਆਂ ਸੀ ਲਿਖੀਆਂ ਹੋਈਆਂ ਜਿਹੜੀਆਂ ਉਹਨਾਂ ਟਾਈਮ ਦੇ ਵਿੱਚ ਹੁਣ ਤਾਂ ਗੋਲੀ ਕੋਈ ਉਹ ਬੰਦਾ ਬਣਾ ਨਹੀਂ ਸਕਦਾ ਬਣਾਉਂਦੇ ਨਹੀਂ ਉਹ ਸੈਂਖੀਆ ਮਾਰ ਕੇ ਗੋਲੀ ਬਣਾਉਂਦੇ ਸੀਗੇ ਦੂਸਰ ਦੀ ਗੋਲੀ ਵੀ ਸੈਂਖੀਆ ਮਤਲਬ ਸੈਂਖੀਆ ਇੱਕ ਜ਼ਹਿਰ ਹੁੰਦੀ ਹੈ ਉਹ ਮਾਰ ਕੇ ਗੋਲੀ ਬਣਾਉਂਦੇ ਸੀ ਉਹਨੂੰ ਅੱਗ ਦੇ ਵਿੱਚ ਰੱਖ ਕੇ ਜਿਵੇਂ ਪ੍ਰਜਾਪਤ ਨਹੀਂ ਭਾਂਡਿਆਂ ਨੂੰ ਆ ਵੀ ਪਾਉਂਦੇ ਉਵੇਂ ਪਾਥੀਆਂ ਦੇ ਵਿੱਚ ਰੱਖ ਕੇ ਕੁੱਜਾ ਮੂੰਹ ਦਾ ਮਾਰ ਕੇ ਉਹਦੇ ਵਿੱਚ ਪਾ ਕੇ ਉਹਨੂੰ ਮਾਰਦੇ ਸੀ ਗੋਲੀ ਦੂਸਰ 'ਚ ਦੇ ਕੇ ਹੀ ਛੱਡਦੇ ਸੀ ਉਸ ਵੇਲੇ ਤਾਂ ਮੈਂ ਘੱਟ ਛੱਡੀਆਂ ਦੂਸਰਾਂ ਕਿਉਂ ਕੁਛ ਘਰ ਦੀ ਕਬੀਲਦਾਰੀ ਵੀ ਇਹ ਸੀ ਕੰਮ ਜ਼ਿੰਮੇਵਾਰੀਆਂ ਸੀਗੀਆਂ ਅਤੇ ਹੁਣ ਵੀ ਸੁਖਨਾ ਬਹੁਤ ਦੂਸਰਾਂ ਛੱਡੀਆਂ ਪਿਛਲੇ ਸਾਲ ਵੀ ਬਹੁਤ ਦੂਸਰਾਂ ਜਿੱਤੇ ਆਪਾਂ ਜਿੰਨੀਆਂ ਤਕਰੀਬਨ ਛੱਡੀਆਂ ਮੇਰੇ ਖਿਆਲ 'ਚ ਵੀ ਜਿੰਨੀਆਂ ਛੱਡੀਆਂ ਸਾਰੀਆਂ ਹੀ ਜਿੱਤੇ ਪਿਛਲੇ ਸਾਲ ਮੈਂ ਕੁਛ ਤਾਂ ਮੈਂ ਹੀ ਹਾਜ਼ਰਾਂ ਕਈ ਵਾਰੀ ਹਾਂ ਕਈ ਬਾਜ਼ੀਆਂ 'ਤੇ ਤੁਸੀਂ ਲੈਵ ਕੀਤਾ ਤੁਸੀਂ ਹਾਜ਼ਰੀ ਸੀਗੇ ਵੀ ਜਿੰਨੀਆਂ ਬਾਜ਼ੀਆਂ ਲੈਵ ਆਪਾਂ ਛੱਡੀਆਂ ਤਕਰੀਬਨ ਸਾਰੀਆਂ ਸਾਰੀਆਂ ਟੋਟਲ ਬਾਜ਼ੀਆਂ ਜਿੱਤੇ ਹੈ ਹਾਂਜੀ ਓਕੇ ਚਲੋ ਗੱਲਾਂ ਹੋਰ ਵੀ ਚੱਲਣਗੀਆਂ ਦਰਸ਼ਕ ਵੀਰ ਤੁਹਾਨੂੰ ਮੈਂ ਪਹਿਲਾਂ ਦੱਸਦਾਂ ਵੀ ਪੁਰਾਣੇ ਪਲੇਅਰ ਨੇ ਬਹੁਤ ਤੁਹਾਨੂੰ ਚੰਗੀਆਂ ਗੱਲਾਂ ਨਿਕਲਣਗੀਆਂ ਇਸ ਵੀਡੀਓ ਦੇ ਵਿੱਚੋਂ ਤਾਂ ਕਰਕੇ ਵੀ ਤੁਸੀਂ ਸਾਰੀ ਗੱਲ ਗੌਰ ਨਾਲ ਸੁਣਨੀ ਆ ਵੀਡੀਓ ਵੀ ਸਾਰੀ ਮੈਂ ਕਹੂੰਗਾ ਵੀ ਲੰਬੀ ਦੇਖਿਓ ਠੀਕ ਹੈ ਤੁਹਾਡੇ ਲਈ ਇਸ ਗੱਲ 'ਚ ਫਾਇਦਾ ਨਵੇਂ ਪਲੇਅਰਾਂ ਵਾਸਤੇ ਬਹੁਤ ਗੱਲਾਂ ਸਿੱਖਣ ਨੂੰ ਮਿਲ ਸਕਦੀਆਂ ਨੇ ਇਸ ਵੀਡੀਓ ਦੇ ਵਿੱਚੋਂ ਅੱਛਾ ਉਸਤਾਦ ਜੀ ਕਹਿਰ ਅਤੇ ਦੂਸਰ ਦੋਨੇ ਹੀ ਛੱਡ ਦਿਓ ਹਾਂ ਦੋਨੇ ਹੀ ਦੂਸਰਾ ਮੈਂ ਘੱਟ ਛੱਡੀਆਂ ਦੂਸਰਾ ਹੁਣ ਵਾਲੀਆਂ ਛੱਡੀਆਂ 2 ਸਾਲ 'ਚ ਪਹਿਲਾਂ ਮੈਂ ਛੱਡੀਆਂ ਹੈਗੀਆਂ ਦੂਸਰਾ ਦੂਸਰਾ ਜਿੱਤੀਆਂ ਵੀ ਹੈ ਅਸੀਂ ਤੜਕੇ ਖੜ ਕੇ ਵੀ ਕਬੂਤਰ ਛੱਡੇ ਸਾਡੇ ਜਿੱਤੇ ਆ ਬਾਈ ਭੋਲੀ ਨਾਲ ਛੱਡੀ ਅਸੀਂ ਉਦੋਂ ਵੀ ਅਸੀਂ ਵੰਡੀ ਆਥਣੇ ਸਾਡੀ ਇਕੱਲੀ ਰਹਿ ਗਈ ਸੀ ਇਹਦੇ ਨਾਲ ਬਾਈ ਨਾਲ ਭੋਲੀ ਦੇ ਨਾਲ ਸਾਡੀ ਗੁਮਟੀ ਕਲਾਂ ਉੱਡੀ ਗਿੱਦੜੀ ਉੱਡੇ ਕਬੂਤਰ ਸਾਡੇ ਅਤੇ ਅਸੀਂ ਬਹੁਤ ਚੰਗੀਆਂ ਦੂਸਰਾਂ ਛੱਡੀਆਂ ਪਹਿਲਾਂ ਵੀ ਪਰ ਪਹਿਲਾਂ ਸਮਾਂ ਘੱਟ ਕਰਕੇ ਦੂਸਰਾਂ ਘੱਟ ਛੱਡਦੇ ਹੀ ਕਹਿਰ ਦੀਆਂ ਬਾਜ਼ੀਆਂ ਜ਼ਿਆਦਾ ਛੱਡਦੇ ਸੀ ਅਤੇ ਹੁਣ 2 ਸਾਲ ਦੇ 3 ਸਾਲ ਦੇ ਫਿਰ ਜਦੋਂ ਦਾ ਹੁਣ ਦੁਬਾਰਾ ਰੁਝਾਨ ਟਾਈਮ ਹੈ ਛੱਡ ਵੀ ਗਏ ਸੀ 7 ਸਾਲ ਕਬੂਤਰ ਬੀਜਦੀ ਛੱਡੀ ਰੱਖੇ ਆ ਉਹ ਕੀ ਕਾਰਨ ਕਬੂਤਰ ਛੱਡਣ ਬਸ ਘਰ ਦੇ ਕੁਛ ਕਬੀਲਦਾਰੀ ਕਰਕੇ ਬੱਚੇ ਸੈਟਲ ਕਰਨੇ ਸੀਗੇ ਕੋਈ ਆਪਣੇ ਕੋਲ ਪੂੰਜੀ ਐਡੀ ਕੋਈ ਬੜੀ ਨਹੀਂ ਸੀਗੀ ਠੀਕ ਹੈ ਲੋਕ ਤਾਂ ਮੈਂ ਮਾਰਦੇ ਰਹਿੰਦੇ ਉਹਦੀਆਂ ਸ਼ੇਖੀਆਂ ਕੰਮ ਕਰਦੇ ਸੀ ਮਜ਼ਦੂਰੀ ਕਰਦੇ ਸੀ ਕੰਮ ਕਰਕੇ ਆਪਣੇ ਬੱਚੇ ਐਡਜਸਟ ਕੀਤੇ ਆ ਅੱਡੋ ਅੱਡੀ ਕੰਮਾਂ 'ਤੇ ਲਾਏ ਆ ਉਹ ਅਤੇ ਹੁਣ ਬੱਚਿਆਂ ਨੂੰ ਵੀ ਖੋਲ੍ਹੋਗੀ ਵੀ ਤੂੰ ਸ਼ੌਕ ਕਰਨਾ ਆਪਦਾ ਉਹਦੇ ਘਰੇ ਕਰ ਹੁਣ ਦੁਬਾਰਾ ਖੁੱਡੇ ਪਾ ਕੇ ਹੁਣ ਮੈਂ ਕਬੂਤਰ ਫੇਰ ਲਿਆਂਦਾ 20 ਕੁ ਦਿਨ ਹੋ ਗਏ ਮਹੀਨਾ ਕੁ ਕਾਫੀ ਟਾਈਮ ਮੇਰੇ ਖਿਆਲ ਕਬੂਤਰ ਛੱਡ ਰੱਖੇ ਤੁਸੀਂ ਮੈਂ ਤਕਰੀਬਨ 8 ਤੋਂ 10 ਸਾਲ ਕਬੂਤਰ ਛੱਡੀ ਰੱਖਿਆ ਹੁਣ ਕਿਉਂ ਮੈਂ ਥੋੜ੍ਹਾ ਜਿਹਾ ਸਿਆਸੀ ਪਾਸੇ ਆ ਗਈ ਪਾਰਟੀ ਵਿੱਚ ਅੱਛਾ ਸਿਆਸੀ ਤੋਂ ਮੈਂ ਤੁਹਾਨੂੰ ਦੱਸਦਾ ਉਸਤਾਦ ਜੀ ਮੌਜੂਦਾ ਸਰਪੰਚ ਨੇ ਜਾਂ MC ਹੁੰਦਾ ਤੁਹਾਡਾ ਨਾ ਸ਼ਹਿਰ 'ਚ ਪੈਂਦਾ MC ਨੇ ਮੌਜੂਦਾ ਅਤੇ ਸਿਆਸੀ ਪਾਰਟੀਆਂ ਦੇ ਵਿੱਚ ਵੀ ਲਿੰਕ ਰੱਖਦੇ ਨੇ ਇਸ ਤੋਂ ਉੱਠ ਕੇ ਕਬੂਤਰਬਾਜ਼ੀ ਦੇ ਵਿੱਚ ਮਤਲਬ ਕਿ ਵੀ ਇੱਕ ਮੇਨ ਹਿੱਸਾ ਮੇਨ ਰੁਤਬਾ ਉਸਤਾਦ ਜੀਆਂ ਨੇ ਹਾਸਲ ਕੀਤਾ ਅੱਛਾ ਉਸਤਾਦ ਜੀ ਬਾਜ਼ੀਆਂ ਜਦੋਂ ਤੁਸੀਂ ਛੱਡਣ ਲੱਗੇ ਹੋ ਹਾਂਜੀ ਠੀਕ ਆ ਛੱਡਣ ਤੋਂ ਬਾਅਦ ਕਿੰਨਾ ਕੁ ਟਾਈਮ ਬਾਜ਼ੀਆਂ ਹਾਰੇ ਅਤੇ ਇਸ ਤੋਂ ਬਾਅਦ ਜਿੱਤਣ ਲੱਗੇ ਅਸੀਂ ਪਹਿਲਾਂ ਤਾਂ ਜਦੋਂ ਉਹਦੇ ਕੋਲ ਜਾਣ ਲੱਗੇ ਅਸੀਂ 2 ਸਾਲ ਤਾਂ ਬਾਜ਼ੀਆਂ ਹਾਰਦੇ ਰਹੇ ਕਿ ਸਾਨੂੰ ਪਤਾ ਨਹੀਂ ਸੀ ਪਹਿਲਾਂ ਅਸੀਂ ਉਹਨੇ ਮੇਰੇ ਉਸਤਾਦ ਦੇ ਪਿੰਡੀ ਬਾਜ਼ੀ ਛੱਡੀ ਅਸੀਂ ਸਾਈਕਲ 'ਤੇ ਗਏ ਝੋਲੇ 'ਚ ਪਾ ਕੇ ਅਸੀਂ ਆਪਦਾ ਕਬੂਤਰ ਲੈ ਗਏ ਅਤੇ ਮੁੰਡਾ ਨਿਰਭੈ ਸੀ ਹੁਣ ਤਾਂ ਉਹ ਵਿਚਾਰਾ ਕਾਲ ਚਲਾਣਾ ਕਰ ਗਿਆ
ਉਹਦੇ ਘਰੋਂ ਅਸੀਂ ਕਬੂਤਰੀ ਛੱਡੀ ਉਦੋਂ ਉੱਥੇ ਸਾਈਕਲ ਤੇ ਗਏ ਉੱਥੇ ਦਲ ਸਿੰਘ ਵਾਲੇ ਸੀ ਸਾਈਕਲ ਤੇ ਗਏ ਸਾਈਕਲ ਤੇ ਜਾ ਕੇ ਉਹਦੇ ਖੁੱਡੇ 'ਚ ਉਹਦੇ ਇੱਕ ਨਾ ਸਵਾਤ ਕਮਰਾ ਪਾਇਆ ਹੋਇਆ ਸੀ ਕੱਚਾ ਉਹਦੇ 'ਚ ਕਬੂਤਰ ਹੋਣੇ ਕਾਫੀ ਤੇ ਅਸੀਂ ਵਿੱਚ ਜਾ ਕੇ ਉਹਦੇ ਕਬੂਤਰੀ ਛੱਡਤੀ ਉਹਦੇ ਕੋਲ ਰਹੇ ਉਹਦੇ ਕੋਲ ਰੋਟੀ ਪਾਣੀ ਰਾਤ ਨੂੰ ਖਾਧਾ ਤੜਕੇ ਹੀ ਸਕੈਚ ਨਾਲ ਪਾਣੀ ਦੇ ਕੇ ਅਸੀਂ ਉਵੇਂ ਕਬੂਤਰੀ ਛੱਡਤੀ ਨਲਕੀ ਬਣਾ ਕੇ ਕਿਉਂ ਸਦੋਂ ਲੱਗੇ ਲੱਗੇ ਸੀ ਉਦੋਂ ਤਜਰਬਾ ਨਹੀਂ ਸੀਗਾ ਇੰਨਾ ਪੁਰਾਣੇ ਖਿਡਾਰੀਆਂ ਜਿੰਨਾ ਛੱਡੀ ਫਿਰ ਸਾਡੀ ਕਬੂਤਰੀ ਉੱਥੇ ਬਾਈ ਗੁਰਦੇਵ ਦਾ ਘਣੀਆ ਆ ਗੁਰਦੇਵ ਦੇ ਪਿੰਡ ਤੋਂ ਹੀ ਮੁੰਡਾ ਆਪਣਾ ਕਾਲਾ ਕਬੂਤਰਾਂ ਵਾਲਾ ਉਹਦਾ ਕੰਤੇ ਖਿੜਕੀਆਂ ਵਾਲੇ ਦਾ ਸਾਡੇ ਤਿੰਨ ਕਬੂਤਰ ਰਹਿ ਗਏ ਬੇਲੇ ਕਬੂਤਰਾਂ 'ਚੋਂ ਸਾਡੀ ਕਬੂਤਰੀ ਉੱਤੇ ਖੜੀ ਫੁੜਕ ਗਈ ਉੱਤੇ ਖੜੀ ਫੁੜਕ ਗਈ ਅਤੇ ਉੱਤੇ ਸਾਰੇ ਕਬੂਤਰਾਂ ਵਾਲਿਆਂ ਦੇ ਵੀ ਜਾਨ ਨਿਕਲ ਗਈ ਅਤੇ ਉੱਤੋਂ ਡਿੱਗਦੀ ਚਾਰ ਕੁ ਕਰਮਾ ਛੱਪੜ ਦੇ ਵਿੱਚ ਡਿੱਗ ਪਈ ਸਾਰਿਆਂ ਦੇ ਕਹਿੰਦੀ ਵੀ ਮਰ ਗਈ ਹੈ ਇਹ ਚੱਕ ਕੇ ਲਿਆਂਦੀ ਉਦੋਂ ਬਾਅਦ ਸਾਂਭ ਕੇ ਅਸੀਂ ਛੱਡੀ ਪਿੰਡ ਖੈਲੀ ਵਾਲਾ ਉੱਥੇ ਸਾਡੀ ਬਹੁਤ ਚੰਗੀ ਉੱਡੀ ਉਹ ਬਾਅਦ 'ਚ ਸਾਨੂੰ ਫਿਰ ਉਸ ਬੰਦੇ ਨੇ ਮੇਰੇ ਉਸਤਾਦ ਨੇ ਸਾਨੂੰ ਰਾਹ ਪਾਇਆ ਵੀ ਯਾਰ ਤੁਹਾਨੂੰ ਤਜਰਬਾ ਨਹੀਂ ਤੁਹਾਨੂੰ ਕੋਈ ਉਸਤਾਦ ਨਹੀਂ ਮਿਲਿਆ ਇਦੋਂ ਪਹਿਲਾਂ ਵੀ ਤੁਹਾਡੀ ਜਨੌਰੀ ਯਾਰ ਇੰਨਾ ਉੱਡੀ ਮੈਨੂੰ ਕਹਿੰਦਾ ਵੀ ਭਾਣਜੇ ਤੈਨੂੰ ਮੈਂ ਰਾਹ ਪਾਊਂ ਫਿਰ ਸਾਨੂੰ ਉਹਨੇ ਅੱਛਾ ਇਸ ਤੋਂ ਬਾਅਦ ਉਸਤਾਦ ਜੀ ਨੇ ਰਾਹ ਉਦੋਂ ਬਾਅਦ ਉਸਤਾਦ ਜੀ ਨੇ ਰਾਹ ਪਾਇਆ ਸਾਨੂੰ ਫਿਰ ਇਸ ਤੋਂ ਬਾਅਦ ਜਿੱਤਣ ਲੱਗੇ ਬਾਜ਼ੀਆਂ ਉਦੋਂ ਬਾਅਦ 'ਚ ਬਾਜ਼ੀਆਂ ਜਿੱਤਣ ਲੱਗੇ ਸੀ ਹਾਂ ਅੱਛਾ ਉਸ ਟਾਈਮ ਉਸਤਾਦ ਦਾ ਗੁਰੂ ਸੀਗਾ ਜਿਹੜਾ ਬ੍ਰਹਮ ਸੀ ਆਪਣਾ ਝੋਟੀ ਵਾਲੇ ਵਾਲਾ ਹਾਂ ਉਸ ਟਾਈਮ ਦਾ ਪਲੇਅਰ ਚੰਗਾ ਪਲੇਅਰ ਬਹੁਤ ਸਿਰੇ ਦਾ ਪਲੇਅਰ ਸੀ ਬ੍ਰਹਮ ਤਾਂ ਹੁਣ ਪੁਰਾਣੇ ਖਿਡਾਰੀ ਤਾਂ ਜਾਣਦੇ ਤਕਰੀਬਨ ਨਵੇਂ ਮੁੰਡੇ ਹੁਣ ਨਹੀਂ ਜਾਣਦੇ ਬਹੁਤ ਤਕੜਾ ਪਲੇਅਰ ਸੀਗਾ ਦੁੱਸਰ ਦਾ ਬ੍ਰਹਮ ਉਹ ਤੋਂ ਮੇਰੇ ਉਸਤਾਦ ਨੇ ਗੇਮ ਸਿੱਖੀ ਸੀ ਅਤੇ ਉਦੋਂ ਬਾਅਦ 'ਚ ਜਰਨੈਲ ਤੋਂ ਮੈਂ ਗੇਮ ਸਿੱਖੀ ਸੀ ਅੱਛਾ ਤੁਸੀਂ ਉਸਤਾਦ ਧੰਨੇ ਦਾ ਨਾਂ ਲਿਆ ਧੰਨਾ ਮਹਿਰਾਜ ਜੀ ਉਸਤਾਦ ਸੀਨੀਅਰ ਸਤਿਕਾਰ ਜੋ ਕਹੂੰਗਾ ਮੈਂ ਉਹਨਾਂ ਨਾਲ ਕਿਵੇਂ ਸਹਿਚਾਰ ਸੀ ਅਤੇ ਕਿਵੇਂ ਤੁਹਾਨੂੰ ਮਿਲਦੇ ਨੇ ਸਹਿਚਾਰ ਤਾਂ ਉਹ ਨਾ ਸਾਡੇ ਪਿੰਡ ਮੇਲਾ ਦੇਖਣ ਆਉਂਦੇ ਹੁੰਦੇ ਸੀਗੇ ਕਿ ਮੇਰੇ ਫਾਦਰ ਸਾਹਿਬ ਨੂੰ ਇਸ ਕੰਮ ਦਾ ਸ਼ੌਕ ਸੀਗਾ ਕਬੂਤਰਬਾਜ਼ੀ ਦਾ ਇੱਥੇ ਸਾਡੇ ਇੱਕ ਅਰਜਨ ਲੱਖੀ ਹੁੰਦਾ ਸੀ ਬੁੜਾ ਮੁਰੇ ਸਾਡੇ ਪਿੰਡ ਆ ਉਹਦੇ ਕੋਲ ਮੇਰੇ ਫਾਦਰ ਸਾਹਿਬ ਕਬੂਤਰ ਉਡਾਉਂਦੇ ਹੁੰਦੇ ਸੀਗੇ ਉੱਥੋਂ ਫਿਰ ਇੱਥੇ ਧੰਨਾ ਸਾਡੇ ਪਿੰਡ ਮੇਲਾ ਲੱਗਦਾ 5 ਦਿਨ ਚੇਤ ਦੀ 1 ਹੁੰਦਾ ਸੱਤੀਆਂ ਵਾਲੇ ਦਿਨ ਮੇਲਾ ਹੁੰਦਾ ਇੱਥੇ 5 ਦਿਨ ਮੇਲਾ ਲੱਗਦਾ ਧੰਨਾ ਬਾਬਾ ਫਿਰ ਇੱਥੇ ਸਾਡੇ ਪਿੰਡ ਕੋ ਆਪਣੇ ਮੇਲਾ ਵੇਖਣ ਆਉਂਦਾ ਹੁੰਦਾ ਜੀ ਉਹਨਾਂ ਦੇ ਦੋਸਤ ਸੀਗੇ ਸਾਡੇ ਸਰਪੰਚ ਸੀ ਗੁਰਦਿਆਲ ਸਿੰਘ ਸਰਦਾਰ ਪ੍ਰਤਾਪ ਸਿੰਘ ਇੱਕ ਨੇਕ ਜਿਹੜੇ ਮੁੰਡੇ ਦਾ ਮੈਂ ਤੁਹਾਨੂੰ ਨਾਂ ਲੈ ਕੇ ਹਟਿਆ ਵੀ ਉਹਦਾ ਚਾਚਾ ਸੀ ਮੁੰਡੇ ਦਾ ਜਿਹਦਾ ਮਾਮਾ ਸੀਗਾ ਮੇਰਾ ਉਸਤਾਦ ਉਹਦਾ ਚਾਚਾ ਸੀ ਹਰਨੇਕ ਇਹਨਾਂ ਕੋਲ 4-5 ਬੰਦਿਆਂ ਕੋਲ ਇੱਕ ਗਿੰਦਾ ਸੰਧੂ ਹੁੰਦਾ ਸੀ ਸਾਡੇ ਇਹਨਾਂ ਕੋਲ ਆਉਂਦਾ ਇੱਥੇ ਮੇਲਾ ਵਿਹਣਾ ਹੁੰਦਾ ਸੀ ਅਤੇ ਇੱਥੇ ਸਾਡੇ ਕਬੂਤਰ ਛੱਡੇ ਸੀ ਬਜ਼ੁਰਗਾਂ ਦੇ ਇੱਥੇ ਫਿਰ ਕਬੂਤਰ ਵਾਲਿਆਂ ਦੀ ਆਪਣੀ ਆਦਤ ਹੁੰਦੀ ਆ ਆਪਾਂ ਕਿਸੇ ਪਿੰਡ ਜਾਈਏ ਆਪਾਂ ਜਾ ਕੇ ਤਾਂ ਉਹਨੂੰ ਝਾਕਦੇ ਹੀ ਝਾਕਦੇ ਹਾਂ ਅਤੇ ਉਹ ਬਜ਼ੁਰਗ ਇੱਥੇ ਕਬੂਤਰ ਬੈਠਾ ਵੇਖੀ ਗਿਆ ਧੰਨਾ ਬਾਬਾ ਇੱਥੇ ਕਬੂਤਰ ਵੇਖੀ ਗਿਆ ਅਤੇ ਪੁੱਛ ਕੇ ਆਇਆ ਵੀ ਇਹ ਕਬੂਤਰ ਕਿਹਦੇ ਘਰੇ ਉੱਡਦੇ ਆ ਇਹ ਫਿਰ ਮੇਰੇ ਫਾਦਰ ਸਾਹਿਬ ਨੂੰ ਮਿਲੇ ਇੱਥੇ ਉਹ ਬੰਦਿਆਂ ਨੂੰ ਲੈ ਕੇ ਫਿਰ ਇਹਨਾਂ ਕੋਲ ਆ ਕੇ ਕਹਿੰਦੇ ਵੀ ਤੁਸੀਂ ਕੱਲ੍ਹ ਜਿਹੜੇ ਕਬੂਤਰ ਛੱਡੇ ਅੱਜ ਦੁਬਾਰਾ ਫਿਰ ਛੱਡੋ ਫਿਰ ਛੱਡੇ ਫਿਰ ਕਬੂਤਰ ਫਿਰ ਇੱਕ ਕਬੂਤਰੀ ਵੀ ਡੱਬੀ ਕਬੂਤਰੀ ਮੇਰੇ ਡੈਡੀ ਤੋਂ ਲੈ ਕੇ ਗਏ ਉਹ ਮਤਲਬ ਉਸਤਾਦ ਖੁਦ ਲੈ ਕੇ ਗਿਆ ਖੁਦ ਲੈ ਕੇ ਗਏ ਸੀਗੇ ਡੱਬੀ ਨੀਲੀ ਡੱਬੀ ਕਬੂਤਰੀ ਸੀ ਉਹ ਲੈ ਕੇ ਗਏ ਸੀ ਉੱਥੋਂ ਫਿਰ ਸਾਡੇ ਬਜ਼ੁਰਗਾਂ ਦੀ ਇਹਨਾਂ ਨਾਲ ਸਹਿਚਾਰ ਸੀਗਾ ਉਦੋਂ ਤੋਂ ਅੱਛਾ ਹੋਰ ਕਿਹੜੇ ਪਲੇਅਰਾਂ ਨਾਲ ਤੁਸੀਂ ਬਾਜ਼ੀਆਂ ਛੱਡੀਆਂ ਉਸ ਟਾਈਮ ਦੇ ਵਿੱਚ ਜੇ ਕੋਈ ਸੰਨ ਯਾਦ ਹੋਇਆ ਤਾਂ ਜ਼ਰੂਰ ਦੱਸਿਓ ਕਿਉਂਕਿ ਪੁਰਾਣੀਆਂ ਗੱਲਾਂ ਨੇ ਆਪ ਉਸਤਾਦ ਜੀ ਵੀ ਪੁਰਾਣੇ ਕਾਫੀ ਸੀਨੀਅਰ ਪਲੇਅਰ ਨੇ ਉਹਨਾਂ ਦੇ ਟਾਈਮ 'ਚ ਕਿਹੜੇ ਕਿਹੜੇ ਪਲੇਅਰਾਂ ਨਾਲ ਤੁਸੀਂ ਛੱਡੀਆਂ ਜਾਂ ਕਿਸੇ ਨਾਲ ਅੜੀ ਲਾ ਲਓ ਬਾਜੀ ਉਸ ਟਾਈਮ ਦੇ ਵਿੱਚ ਉਹਨਾਂ ਨਾਲ ਬਾਜ਼ੀਆਂ ਦਾ ਜ਼ਿਕਰ ਜਾਂ ਤਾਂ ਬਾਜੀ ਸਾਡੀ ਜਸਵੀਰ ਬਾਦਲ ਨਾਲ ਮੌੜ ਠਾੜੇ ਮੌੜ ਵੱਜਦੇ ਆ ਛਿੰਦੇ ਦਾ ਪਿੰਡ ਜਿੱਥੋਂ ਮੇਰੀ ਅਸਲ ਛਿੰਦੇ ਨਾਲ ਯਾਰੀ ਪੈਂਦੀ ਹੈ ਮੌੜਾਂ ਵਾਲੇ ਨਾਲ ਜੀ ਉੱਥੇ ਸਰਦਾਰ ਮੋਹਨ ਸਿੰਘ ਦਾ ਕਬੂਤਰ ਰਹਿ ਗਿਆ ਇੱਕ ਟਿੱਕੇ ਦਾ ਡਿਓਕਲੇ ਦਾ ਕਬੂਤਰ ਰਹਿ ਗਿਆ ਇੱਕ ਕਬੂਤਰ ਆਪਣਾ ਰਹਿ ਗਿਆ ਉੱਥੇ ਇੱਕ ਸਾਡੇ ਪਿੰਡ ਨਾਥਪੁਰੇ ਤੋਂ ਸਰਪੰਚ ਆ ਸਰਦੂਲ ਸਿੰਘ ਉਹਦੇ ਆਪਣੇ ਇੱਥੇ ਘਰਾਂ 'ਚ ਨਾਨਕੇ ਉਹਦੀ ਕਬੂਤਰੀ ਰਹਿ ਗਈ ਮੈਨੂੰ ਸਰਦਾਰ ਕਹਿਣ ਲੱਗੇ ਵੀ ਆਪਣਾ ਕਬੂਤਰ ਸਾਰਿਆਂ ਤੋਂ ਚੰਗਾ ਸੀ ਉੱਥੇ ਜੀ ਸਰਦਾਰ ਮੈਨੂੰ ਕਹਿਣ ਲੱਗੇ ਵੀ ਆਪਾਂ ਕਾਕਾ ਬਾਜੀ ਵੰਡ ਲਈਏ ਮੈਂ ਕਿਹਾ ਸਰਦਾਰ ਜੀ ਬਾਜੀ ਵੰਡ ਲਓ ਬਾਜੀ ਮੈਂ ਤਾਂ ਵੰਡੂੰਗਾ ਜੇ ਤੁਸੀਂ ਇਹ ਸਾਡੇ ਬੰਦੇ ਨਾਲ ਬਾਜੀ ਵੰਡੋ ਕਿਉਂਕਿ ਇਹਦੇ ਨਾਨਕੇ ਸਾਡੇ ਪਿੰਡ ਅਤੇ ਕੱਲ੍ਹ ਨੂੰ ਇਹ ਬੰਦਾ ਸਾਨੂੰ ਉਲਾਂਭਾ ਦੇਊਗਾ ਉਹ ਕਹਿੰਦੇ ਵੀ ਇਹਦਾ ਕਬੂਤਰ ਮਾੜਾ ਹੀ ਕਬੂਤਰ ਬਹਿੰਦਾ ਸੀ ਅਤੇ ਕਹਿੰਦੇ ਵੀ ਇਹਦੇ ਨਾਲ ਬਾਜੀ ਨਹੀਂ ਵੰਡਦੇ ਅਸੀਂ ਤੂੰ ਬਾਜੀ ਵੰਡਣੀਆਂ ਵੰਡ ਲਾ ਮੈਂ ਕਿਹਾ ਜੀ ਮੈਂ ਵੀ ਨਹੀਂ ਵੰਡਦਾ ਬਾਜੀ ਇਹ ਤੁਹਾਡੇ ਨਾਲ ਅਸੀਂ ਬਾਜੀ ਨਾਲ ਵੰਡੀ ਕਬੂਤਰ ਉਹ ਵੀ ਕਬੂਤਰੀ ਬਹਿੰਦੀ ਬਹਿੰਦੀ ਟਾਈਮ ਕਰ ਗਈ ਛਿੰਦਾ ਮੌੜਾਂ ਵਾਲਾ ਕਬੂਤਰ ਉਡਾਉਂਦਾ ਹੁੰਦਾ ਸੀਗਾ ਸਰਦਾਰ ਮੋਹਨ ਸਿੰਘ ਕੋਲ ਜਸਵੀਰ ਕੋਲ ਉਹ ਫਿਰ ਉਦੋਂ ਉਹਨਾਂ ਦੀ ਸਾਈਡ ਲੈਂਦੇ ਸੀ ਦੋਨਾਂ ਕੋਲ ਕਬੂਤਰ ਉਡਾਉਂਦਾ ਸੀ ਦੋਨਾਂ ਕੋਲ ਇਹ ਇਕੱਠੇ ਹੀ ਰੱਖਦੇ ਸੀ ਨਾ ਭਰਾ ਪਹਿਲਾਂ ਇਕੱਠੇ ਸੀ ਇਕੱਠੇ ਸੀਗੇ ਹਾਂ ਸਹੀ ਹੈ ਇਹਨਾਂ ਕੋਲ ਕਬੂਤਰਾਂ ਕਾਤਰਾਂ ਕਰਕੇ ਜਾਂਦਾ ਹੁੰਦਾ ਇਹਨਾਂ ਦਾ ਵੀ ਆਪਾਂ ਦੁਸਰ ਪਵਾ ਦਿਆਂਗੇ ਇਹਨਾਂ ਨੇ ਫਿਰ ਉਸ ਬਾਜੀ 'ਤੇ ਦੁਸਰ ਪਵਾਤੀ ਮੇਰਾ ਕਬੂਤਰ ਤਾਂ ਰਾਤ ਨੂੰ ਬੈਠਾ ਨਹੀਂ ਦੁਸਰ 'ਚ ਵੀ ਪਹਿਲੇ ਦਿਨ ਪਹਿਲੇ ਦਿਨ ਇਹਨਾਂ ਨੇ ਫਿਰ ਦੂਜੇ ਦਿਨ ਦੁਸਰ ਛੱਡ ਕੇ ਉਹ ਕਬੂਤਰ ਨਾਥਪੁਰੇ ਵਾਲਾ ਦੁਸਰ 'ਚ ਦੂਜੇ ਦਿਨ ਹਾਰ ਗਿਆ ਫਿਰ ਇਹਨਾਂ ਨੇ ਬਾਜੀ ਜਿੱਤ ਲਈ ਅਸੀਂ ਉਹਨਾਂ ਵੇਲਿਆਂ ਦੇ ਵਿੱਚ ਮੇਰਾ ਕਬੂਤਰ 3 ਬਾਜੀਆਂ ਜਿੱਤਿਆ ਹੋਇਆ ਸੀ ਉਹ ਪਹਿਲਾਂ ਅਸੀਂ ਗਿੱਦੜੀ ਛੱਡਿਆ
फिर असी ड्योक छा अपना इधर देड़के पिंड मैतेणा को उत्थे छड्या मैं उत्थे कबूतर जितया फिर खैली वाले कबूतर छड्या सी ये तीन पिंडा तो मेरा कबूतर वह बाजी जितया हुआ जिहड़ा उत्थे छड्या सी हाँ मैं तो शनी ने जाके उत्थे कबूतर छड्या सी 2500 रुपया उन्हां वेलां दे विच नाम बोलता भी जिहड़ा साडा कबूतर देऊगा वह पर कबूतर भी साडा फिर 6 महीना बाद मिलिया सी माड़ा तो रात नूं ठाड़े पिंड जा वड़िया सीगा ते उत्थों दा इक कबूतरबाज सीगा उहने कबूतर चक के साडा वह लुको लिया सीगा उत्थों उदों बाद च फिर मेरी शिंदे नाल यारी पई फिर शिंदा मैथों भी कबूतर लैके गया मैं भी शिंदे तो कबूतर लैके आया उत्थों फिर वाधा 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 काम फिर साडा चल पिया कबूतरबाजी तो मैं गुरदेव नाल डॉक्टर रमाणे नाल जिन्ने भी पुराने प्लेयर हैगे अपने तकरीबन भी सारिया नाल ही बाजियां छड्डियां सी बाजियां जीते भी हारे भी हाँ मैं काफ़ी देर इस बार कबूतरबाजी चाहे नूं हो गया होर कोई बाजियां यादगार बाजियां उस्ताद जी क्योंकि पुरानी गल्लां लोग सुनणियां चाहुंदे ने पुरानियां गल बाजियां च उस टाइम माहौल किदां दा हुंदा जदों तुसीं बाजियां छड्ड दिंदे जां मुढ किन्ना सी जदों तुसीं स्टार्टिंग कीती असीं जदों स्टार्टिंग कीती है पहलां हुंदा सीगा 200 मुढ जी 200 साडे वेले 200 रुपया 100 200 उदों बाद च फिर चल पिया 300 500 हो गया 500 तो बाद च फिर असीं आ के लगभग यह 2010 दे विच असीं 1100 रुपया मुढ करके ही क्लब बनाया आप सब तो पहला तुसीं बनाया असीं क्लब बनाया जी बिंदर किंगरे शैणी सिकंदर रमाणा डॉक्टर बब्बू माड़ी जी एक अपने ना भिंदर खालसा सीगा समालसर तो असी 7 मैंबरी कमेटी बना के फिर असीं उदों क्लब बनाया सीगा 1100 रुपया मुढ कीता सी 100 रुपया रोटी खर्चा सी ते 1000 रुपया मुढ च असीं 70 कबूतर पहला असीं क्लब बना के उदों छड़ाए सी असीं उदों बाद च फिर वाधा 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 कम इह चली गया बाजियां वाले पासे अच्छा थोड़े वेले किन्ने कबूतर उड़दे सी उदों जदों तुसीं कबूतर छड्डदे लगभग कबूतर उदों जे 20-25 कबूतर हो जांदे सी कहिंदे बहुत वड्डा दड़ा हो गया कितें 11 हो गए कितें 12 हो गए कितें 15 हो गए कितें 17 हो गए जाने दी जिहड़े 27-28 कबूतर 30 कबूतरां तक वग जांदे सी उदों कहिंदे बहुत तकड़ा दड़ा हो गया हाँ अच्छा जदों तुसीं बाजियां छड्डदे तुसीं नां लिया वड्डे प्लेयरां दा सारे चलो असीं तां नहीं साडे भाग नहीं सी उहनां नूं देखिया नहीं ਤੁਸੀਂ ਦੇਖਿਆ ਤੁਸੀਂ ਨਾਲ ਵੀ ਰਹੇ ਹੋ ਤਾਂ ਨਾ ਉਸਤਾਦ ਤੁਸੀਂ ਖੁਦ ਦੇਖਿਆ ਚੰਗੀ ਤਰ੍ਹਾਂ ਮੈਂ ਜਾਂਦਾ ਵੀ ਰਿਹਾ ਉਹਨਾਂ ਕੋਲੇ ਘਰੇ ਜਾਂਦੇ ਰਹੇ ਉਹਨਾਂ ਦੇ ਘਰੇ ਜੀ ਅੱਛਾ ਉਹਨਾਂ ਦਾ ਕੋਈ ਜ਼ਿਕਰ ਕੋਈ ਚੰਗੀਆਂ ਗੱਲਾਂ ਜ਼ਰੂਰ ਦੱਸੋ ਉਹਨਾਂ ਦਾ ਜ਼ਿਕਰ ਸੁਭਾਅ ਬਹੁਤ ਵਧੀਆ ਸੀ ਉਹਨਾਂ ਦਾ ਨਿੱਘਾ ਸੁਭਾਅ ਸੀ ਛੱਡ ਕੇ ਮੌਜ ਨਾਲ ਮਸਤ ਹੋ ਕੇ ਬੈਠੇ ਰਹਿੰਦੇ ਸੀ ਤਕੜੇ ਪਲੇਅਰ ਸੀ ਉਹ ਇਹ ਬੜੀਆਂ ਬਾਜ਼ੀਆਂ ਜਿੱਤੀਆਂ ਉਹਨਾਂ ਨੇ ਅੱਛਾ ਹੁਣ ਤੁਹਾਨੂੰ ਪਤਾ ਹੀ ਹੈ ਵੀ ਦੁਨੀਆ 'ਚ ਉਹਨਾਂ ਦਾ ਹੁਣ ਤਾਂ ਚਲੋ ਹੈਗੀ ਸਾਰੇ ਨਾਂ ਚੱਲਦਾ ਉਹਨਾਂ ਦਾ ਉਸ ਟਾਈਮ ਮਤਲਬ ਬਾਜ਼ੀਆਂ 'ਤੇ ਕੀ ਮਾਹੌਲ ਹੁੰਦਾ ਉਸਤਾਦ ਜੀ ਕਿਉਂਕਿ ਅੱਜ ਕੱਲ੍ਹ ਦੇਖੀਏ ਤਾਂ ਬਾਜ਼ੀਆਂ ਦੇ ਵਿੱਚ ਹੋਰ ਤਰ੍ਹਾਂ ਦਾ ਮਾਹੌਲ ਹੁੰਦਾ ਮਾਹੌਲ ਉਦੋਂ ਅਸਲ ਇਹ ਸੀਗਾ ਉਦੋਂ ਲੋਕ ਨਾ ਰੱਬ ਨੂੰ ਹਾਜ਼ਰ ਨਾਜ਼ਰ ਮੰਨਦੇ ਸੀ ਕਿਸੇ ਵੀ ਬੰਦੇ ਨੂੰ ਹੁਣ 4 ਕਬੂਤਰਾਂ ਵਾਲਿਆਂ ਨੂੰ ਟਿੱਕ ਮਾਰ ਕਰਕੇ ਕਾਪੀ 'ਤੇ ਖੜਾਉਂਦੇ ਸੀ ਉਹ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਹੀ ਫੈਸਲਾ ਕਰਦੇ ਸੀ ਸਾਰੇ ਅੱਛਾ ਬਾਜ਼ੀ 'ਚੋਂ ਲੈ ਲੈਂਦੇ ਸੀ ਬੰਦੇ ਬਾਜ਼ੀ 'ਚੋਂ ਹੀ ਬੰਦੇ ਲੈ ਕੇ ਜੀ ਹਾਂ ਕੋਈ ਕਿਸੇ ਦੀ ਉਦੋਂ ਪੱਖ ਤਰਫੀ ਨਹੀਂ ਸੀ ਹੁੰਦੇ ਕਬੂਤਰ ਨੂੰ ਬਾਜ਼ੀ ਮਿਲਦੀ ਸੀ ਹੁਣ ਤਾਂ ਠੀਕ ਹੈ ਜਿਹੜਾ ਕੰਮ ਹੁਣ ਚੱਲਿਆ ਮੈਂ ਕਹਿੰਦਾ ਵੀ ਇਹ ਕੰਮ ਵਧੀਆ ਜਿਵੇਂ ਹੁਣ ਪਲੇਅਰ ਬਾਹਰੋਂ ਬੁਲਾਉਂਦੇ ਆ ਟਿੱਕ ਮਾਰ ਕਰਨ ਦੀ ਖਾਤਰ ਉਹ ਕੰਮ ਵਧੀਆ ਅਤੇ ਕੁਛ ਲਾਲਚ ਚਾ ਕੇ ਵੀ ਲੋਕ ਬਾਜ਼ੀਆਂ ਕਰਾਉਣ ਲੱਗ ਗਏ ਇਹ ਕੰਮ ਨੂੰ ਮੈਂ ਚੰਗਾ ਨਹੀਂ ਸਮਝਦਾ ਇਹ ਤਾਂ ਚਲੋ ਵੈਸੇ ਵੀ ਨੋਰਮਲ ਹੈ ਜੇ ਬਾਜ਼ੀ ਉੱਡਦੀ ਆ ਤਾਂ ਯਾਰ ਦਿਓ ਕਬੂਤਰ ਨੂੰ ਦਿਓ ਜਿਹੜਾ ਵੱਧ ਉੱਡਦਾ ਬਾਈ ਆਪੇ ਲੈ ਜਾਣਾ ਠੀਕ ਆ ਖਿਜਾਂ ਐਵੇਂ ਧੜੇ ਬਾਜ਼ੀਆਂ ਉਹਦਾ ਮੈਂ ਤਾਂ ਨਹੀਂ ਮੰਨਦਾ ਕਿਉਂਕਿ ਇਹ ਕਬੂਤਰ ਬਾਜ਼ੀ ਦੇ ਵਿੱਚ ਬੈਡ ਫੈਕਟਰੀ ਪਾਉਣਗੇ ਅੱਜ ਪਾ ਲਓ ਕੱਲ੍ਹ ਪਾ ਲਓ ਪੈਣਾ ਹੀ ਪੈਣਾ ਉਹਦੇ ਨਾਲੋਂ ਵਧੀਆ ਗੱਲ ਆ ਵੀ ਯਾਰ ਇਨਸਾਫ 'ਚ ਰੱਖੋ ਜਿਹੜਾ ਕੁਛ ਵੀ ਹੁੰਦਾ ਚੰਗਾ ਹੀ ਇਹ ਫਿਰ ਹੀ ਇਹਦਾ ਫਾਇਦਾ ਖੇਡਦਾ ਨਹੀਂ ਤਾਂ ਦੇਖੋ ਹੁਣ ਸਾਰੇ ਕਹਿੰਦੇ ਆ ਵੀ ਬੰਦ ਹੋ ਜਾਣੀਆਂ ਬੰਦ ਹੋ ਜਾਣੀਆਂ ਉਹ ਹੁਣ ਫਿਰ ਪਰਮਾਤਮਾ ਦੇ ਹੱਥ ਆ ਵੀ ਕਿੰਨਾ ਕੁ ਟਾਈਮ ਚੱਲਦੀ ਹੈ ਹੈ ਨਾ ਅੱਛਾ ਉਸਤਾਦ ਜੀ ਕਬੂਤਰ ਕਿਹੜੇ ਕਿਹੜੇ ਨੇ ਤੁਹਾਡੇ ਕੋਲ ਕਬੂਤਰ ਅਸੀਂ ਮੇਰੇ ਪਿੰਡ ਅਸਲ ਜਦੋਂ ਪਹਿਲਾਂ ਅਸੀਂ ਕਬੂਤਰ ਰੱਖੇ ਆ ਨਾ ਸਾਡੇ ਘਰੇ ਲੱਗੇ ਕਬੂਤਰ ਸੀ ਅੱਛਾ ਸਾਡੇ ਘਰੇ ਲੱਗੇ ਕਬੂਤਰ ਸੀ ਅਤੇ ਹੁਣ ਸਾਡੇ ਬਜ਼ੁਰਗਾਂ ਨੂੰ ਆਏ ਸੀਗਾ ਉਦੋਂ ਵਿੱਚ ਦੀ ਇਹ ਵੀ ਬਾਜ਼ੀਆਂ ਛੱਡ ਕੇ ਵੀ ਜਵਾਕ ਖਰਾਬ ਹੋ ਜਾਣਗੇ ਫਿਰ ਅਸੀਂ ਲੱਗੇ ਜਾਂਦੇ ਸਾਡੇ ਘਰੇ ਨਾ 40-50 ਲੱਗੇ ਹੋ ਗਏ ਉਹ ਕਹਿੰਦੇ ਹੁੰਦੇ ਵੀ ਕੀੜਾ ਨਹੀਂ ਜਾਂਦਾ ਕਬੂਤਰਬਾਜ਼ ਦੇ ਅੰਦਰੋਂ ਜਿਹੜੇ ਤਾਂ ਪਹਿਲਾਂ ਡਾਏ ਹੋਣ ਨਾ ਸ਼ੌਕ ਹੋਵੇ ਜਿਹੜੇ ਬੰਦੇ ਨੂੰ ਉਹ ਕੀੜਾ ਅੰਦਰੋਂ ਜਾਂਦਾ ਨਹੀਂ ਸਾਡੇ ਲੱਗੇ 2-3 ਬਿੱਲੀ ਲੈ ਗਈ ਇੱਥੇ ਫਿਰ ਸਾਡੇ ਬਜ਼ੁਰਗ ਕਹਿਣ ਲੱਗੇ ਕਹਿੰਦਾ ਯਾਰ ਜੇ ਰੱਖਣੇ ਆ ਦਾਣੇ ਹੀ ਪਾਉਣੇ ਆ ਫਿਰ ਆਪਾਂ ਉੱਡਣੇ ਰੱਖ ਲਓ ਨਾਲੇ ਮੈਂ ਇੱਥੇ ਸ਼ੌਕ ਪੂਰਾ ਕਰ ਲਿਆ ਕਰੂੰ ਫਿਰ ਸਾਡੇ ਪਿੰਡ ਨਾ ਇੱਥੇ ਈਸਰ ਬੌਰੀਆ ਸਿੱਖ ਸੀ ਉਹਦਾ ਪਿਓ ਸੀ ਤਲੋਕਾ ਇਹ ਹੋਊ ਘੱਟੋ ਘੱਟ ਵੀ 35 ਸਾਲ ਦੀ ਗੱਲ 30-35 ਸਾਲ ਦੇ ਵਿੱਚ ਗੱਲ ਹੋਊਗੀ ਇਹ ਲਗਭਗ ਸਾਡੇ ਪਿੰਡ ਕਈ ਬਾਜੀ ਛੁੱਟੀ ਉਹਦੇ ਭੋਗ 'ਤੇ ਤਲੋਕੇ ਦੇ ਬੌਰੀਆਂ ਸਿੱਖਾਂ ਨੇ ਜਿਹੜੇ ਦਿਨ ਭੋਗ ਪਾਉਣਾ ਸੀ ਨਾ ਬੌਰੀਆਂ ਸਿੱਖਾਂ ਨੇ ਉਹਦਾ ਬਜ਼ੁਰਗ ਦਾਬਦੇ ਦਾ ਉਸ ਦਿਨ ਉਹਨਾਂ ਨੇ 2 ਕਬੂਤਰ ਛਡਾਏ
अच्छा आजाद बिंदर पीरकोट अच्छा ते गुरदयाल टूट चक वाले का अच्छा जी ਉਦੋਂ 5-5 ਹਜ਼ਾਰ ਰੁਪਈਆ ਲੱਗ ਕੇ ਇਹ ਬਾਜੀ ਛੁੱਟੀ ਸੀ ਸਾਡੇ ਪਿੰਡ ਨਹੀਂ ਪਹਿਲਾਂ ਦੇਖ ਲਈ ਕਰੋ ਭੋਗ ਤੇ ਬਾਜੀ ਉਹਨਾਂ ਨੇ ਆਪ ਛੜਾਈ ਕਿ ਜਾਂ ਉਹ ਭੋਗ ਤੇ ਆਪ ਉਹਨਾਂ ਨੇ ਉਹਨਾਂ ਨੇ ਜਲੇਬੀਆਂ ਜਲੂਬੀਆਂ ਕੱਢੀਆਂ ਕਿ ਦੋ ਪਲੇਅਰ ਹੀ ਬੁਲਾਏ ਸੀ ਹੋਰ ਤਾਂ ਕਬੂਤਰ ਹੈ ਨਹੀਂ ਸੀ ਇਕੱਠੇ ਉਹਨਾਂ ਨੇ ਕਿਹਾ ਵੀ ਇੱਥੇ ਆਪਾਂ ਬਾਜੀ ਕਰਵਾਵਾਂਗੇ ਉਸ ਦਿਨ ਇਹਨਾਂ ਨੇ ਉਸ ਦਿਨ ਫਿਰ ਬਾਜੀ ਕਰਵਾਈ ਇਹ ਜਿਹੜਾ ਯਾਦਵਿੰਦਰ ਪੀਰਕੋਟ ਦਾ ਕਬੂਤਰ ਸੀਗਾ ਉਹ ਆਥਣੇ 5 ਵਜੇ ਨਿਕਲ ਕੇ ਸਰੀ ਵਾਲੇ ਪਿੰਡ ਜਾ ਵੜਿਆ ਸਰੀ ਵਾਲੇ ਪਿੰਡ ਤੋਂ ਇੱਕ ਬੰਸਾ ਹੈ ਕਬੂਤਰਬਾਜ਼ ਉਹ ਕਬੂਤਰ ਉਹਨੇ ਫੜ ਲਿਆ ਉਹ ਕਬੂਤਰ ਡਾਕਟਰ ਮਾਣੇ ਕੋਲੇ ਜਾ ਵੜਿਆ ਅੱਛਾ ਜੀ ਡਾਕਟਰ ਮਾਣੇ ਤੋਂ ਇਹ ਬੋਰੀਏ ਸਿੱਖਾਂ ਦੇ ਕਹਿੰਦੇ ਵੀ ਸਰਦਾਰ ਨੂੰ ਕਬੂਤਰ ਮੋੜਨਾ ਕਬੂਤਰ ਲੈ ਆਏ ਜੀ ਉਹ ਕਬੂਤਰ ਜਦੋਂ ਲਿਆ ਕੇ ਇੱਥੇ ਗਜਾਉਣ ਲੱਗ ਗਏ ਇਹਨਾਂ ਨੇ ਛੱਡਿਆ ਉਹ ਮੇਰੇ ਹੱਥ ਲੱਗ ਗਿਆ ਅੱਛਾ ਜੀ ਤੇ ਧੰਨੇ ਦਾ ਹਮਜਮਾਤੀ ਸੀਗਾ ਪ੍ਰੀਤਮ ਮਲੂਕੇ ਤੋਂ ਬਜ਼ੁਰਗ ਉਹ ਕੁੱਕੜ ਵੀ ਲੜਾਉਂਦਾ ਸੀ ਕਬੂਤਰ ਵੀ ਛੱਡਦਾ ਸੀ ਜੀ ਫਿਰ ਉਹਦੀ ਕਬੂਤਰੀ ਰਾਤ ਨੂੰ ਰਾਤ ਪਾ ਕੇ ਇੱਥੇ ਸਾਡੇ ਪਿੰਡ ਆ ਗਈ ਅੱਛਾ ਜੀ ਸਾਡੇ ਉਹ ਕਬੂਤਰੀ ਹੱਥ ਲੱਗ ਗਈ ਜੀ ਉਹ ਫਿਰ ਅਸੀਂ ਜੋੜਾ ਮਿਲਾਤਾ ਫਿਰ ਉਹਦੇ ਬੱਚੇ ਮੈਂ ਪਹਿਲੀ ਬਾਜੀ ਛੱਡਿਆ ਰਮਾਣਾ ਜੀਤ ਸਿੰਘ ਵਾਲਾ ਪਿੰਡ ਪਹਿਲੀ ਬਾਜੀ 'ਤੇ ਡਾਕਟਰ ਰਮਾਣੇ ਨੇ ਮੇਰੇ ਯਾਦ ਆ ਗਈ ਬਾਜੀ ਉਹ ਪਹਿਲੀ ਬਾਜੀ ਉਹ ਸੀ ਸਾਡੀ ਅਸੀਂ ਬੱਚਾ ਛੱਡਿਆ ਡਾਕਟਰ ਰਮਾਣੇ ਦੇ ਪਿੰਡ ਸਾਡੇ 3 ਕਬੂਤਰ ਰਹਿ ਗਏ ਆਥਣੇ ਰੇਸ਼ਮ ਗੁਮਟੀ ਸ਼ੇਰ ਸਿੰਘ ਨੰਬਰਦਾਰ ਦਾ ਪੋਤਾ ਸੀ ਰੇਸ਼ਮ ਬਲਕਾਰ ਡਾਕਟਰ ਦਾ ਭਰਾ ਤੁਸੀਂ ਨਾਂ ਸੁਣਿਆ ਹੋਣਾ ਕਬੂਤਰ ਬਾਜੀ 'ਚ ਉਹਦਾ ਅਤੇ ਗਿੱਦੜਾਂ ਦਾ ਸੀ ਭੂਪਾ ਸਾਡੇ ਕਬੂਤਰ 3 ਰਹਿ ਗਏ ਅਤੇ ਡਾਕਟਰ ਨੇ 6 ਵਜੇ ਤੋਂ 6:30 ਵਜੇ ਦਾ ਟਾਈਮ ਕਰਤਾ ਭਾਦੋਂ ਦੀ ਬਾਜੀ ਸੀ ਸਾਡਾ ਬੱਚਾ 6:30 ਦਾ ਟਾਈਮ ਵੀ ਕਰ ਗਿਆ ਉਦੋਂ ਸਾਨੂੰ ਇੰਨਾ ਤਜਰਬਾ ਨਹੀਂ ਸੀਗਾ ਵੀ ਜਿਹੜਾ ਟਾਈਮ ਬੋਲਤਾ ਵੀ ਵਧਾ ਘਟਾ ਨਹੀਂ ਸਕਦੇ ਜੇ ਹੁਣ ਅਰਗੇ ਹੁੰਦੇ ਤਾਂ ਅਸੀਂ ਉਦੋਂ ਕਹਿੰਦੇ ਵੀ ਭਾਈ ਹੁਣ ਤੂੰ ਕਿਵੇਂ ਦੁਬਾਰਾ ਟਾਈਮ ਵਧਾਏਗਾ ਫਿਰ ਉਹਨੇ 7 ਵਜੇ ਦਾ ਟਾਈਮ ਕਰਤਾ ਫਿਰ ਵਧਾਤਾ 6:30 ਦਾ ਟਾਈਮ ਵੀ ਸਾਡਾ ਬੱਚਾ ਕਰ ਗਿਆ ਉਹਨਾਂ ਨਾਲ ਫਿਰ ਉਹਨੇ 7 ਵਜੇ ਦਾ ਟਾਈਮ ਕਰਤਾ 7 ਵਜਣ 'ਚ 5 ਮਿੰਟ ਰਹਿੰਦੇ ਸਾਡਾ ਬੱਚਾ ਹਾਰ ਗਿਆ ਫਿਰ ਉਹਨੇ ਬਾਜੀ ਉਹਨਾਂ ਦੋਨਾਂ ਨੂੰ ਦੇ ਦਿੱਤੀ ਹਾਂ ਪਹਿਲੀ ਬਾਜੀ ਅਸੀਂ ਰਮਾਣਾ ਪਿੰਡ ਛੱਡੀ ਸੀ ਉਹਨਾਂ ਨੇ ਉਸ ਜੋੜੇ ਦਾ ਬੱਚਾ ਸੀ ਉੱਥੋਂ ਫਿਰ ਵਾਧਾ ਵਾਧਾ ਸਾਡੇ ਇੱਕ ਇੱਥੇ ਜੋਗਿੰਦਰ ਕਲੇਰ ਹੈ ਕਲੇਰਾਂ ਦਾ ਮੁੰਡਾ ਉਹਦੇ ਘਰ ਫਿਰ ਕਬੂਤਰ ਰੱਖੇ ਸੀ ਉੱਥੋਂ ਅਸੀਂ ਧੰਨੇ ਦੇ ਕਬੂਤਰ ਮੁੱਲ ਲਿਆਂਦੇ ਸੀ ਉਹਨਾਂ ਵੇਲਿਆਂ 'ਚ ਉਸਤਾਦ ਤੋਂ ਮਹਿਰਾਜ ਵਾਲੇ ਧੰਨੇ ਤੋਂ 4,000 ਦੇ 4 ਕਬੂਤਰ ਲਿਆਂਦੇ ਸੀਗੇ ਅੱਜ ਮੈਂ ਉਸ ਬੰਦੇ ਨੂੰ ਮੇਰੇ ਦਿਮਾਗ 'ਚੋਂ ਨਿਕਲ ਗਈ ਗੱਲ ਉਸ ਮੈਂ ਪਲੇਅਰ ਨੂੰ ਬੁਲਾਉਣਾ ਸੀ ਹੁਣ ਤਾਂ ਕਬੂਤਰਬਾਜੀ ਥੋੜ੍ਹਾ ਚੇਰੀ ਕਰਕੇ ਛੱਡ ਗਿਆ ਫਿਰ ਉਹ ਫਿਰ ਅਸੀਂ ਉਦੋਂ ਬਾਅਦ 'ਚ 500 ਦੀ ਕਬੂਤਰੀ ਲਿਆਏ ਉਹਨਾਂ ਤੋਂ ਠੀਕ ਹੈ 5 ਆ ਗਏ ਤੁਹਾਡੇ ਕੋਲ 5 ਕਬੂਤਰ ਲਏ 500 ਵਾਲੀ ਕਬੂਤਰੀ ਸਾਥੋਂ ਫਿਰ ਮਿੱਠੂ ਮਹਿਰਾਜ ਵਾਲਾ ਲੈ ਗਿਆ 420 ਨਾ ਵੀ ਮੇਰੇ ਤੋਂ 2 ਲੈ ਲਓ 3 ਲੈ ਲਓ ਅਸੀਂ ਐਂ ਸੀ ਵੀ ਆਪਾਂ ਤਾਂ ਯਾਰ ਵੱਡਾ ਪਲੇਅਰ ਕਬੂਤਰ ਮੰਗਦਾ ਆਪਾਂ ਆਹ ਦੇ ਦਈਏ ਆਪਾਂ ਨੂੰ 3 ਮਿਲਦੇ ਆ ਕਬੱਟੇ ਐਂ ਨਹੀਂ ਸੀ ਪਤਾ ਵੀ ਉਹ ਚੰਗੀ ਬਾਹਲੀ ਸੀ ਅਤੇ ਉਹ ਕਬੂਤਰੀ ਦੇ ਪਾਸੇ ਬੱਚੇ ਫਿਰ ਔਲਾਦ ਬਹੁਤ ਉੱਡੀ ਅਸੀਂ ਲਿਆਂਦੀ ਫਿਰ ਉਹ ਗਾਂਹ ਦੀ ਗਾਂਹ ਜਾਂਦੀ ਜਾਂਦੀ ਫਿਰ ਸਾਡੇ ਕੋਲ ਵਾਪਸ ਆ ਗਈ ਸੀ ਅਤੇ ਉਦੋਂ ਬਾਅਦ 'ਚ ਫਿਰ ਬਜ਼ੁਰਗਾਂ ਨੂੰ ਜਦੋਂ ਸਾਡੇ ਪਤਾ ਲੱਗਿਆ ਵੀ ਤੁਸੀਂ ਕਬੂਤਰ ਉੱਥੋਂ ਮੁੱਲ ਲਿਆ ਸੀ ਕਿੱਥੋਂ ਲਿਆਂਦੇ ਉਹ ਜੋਗਿੰਦਰ ਦਾ ਮੁੰਡੇ ਦਾ ਵਿਆਹ ਹੋਇਆ ਸੀ ਉਹਦੇ ਕੋਲ ਸਲਾਮੀ ਵਾਲੇ ਪੈਸੇ ਸੀਗੇ ਉਹਨਾਂ ਵੇਲਿਆਂ ਦੇ ਉਹ ਪੈਸਿਆਂ 'ਚੋਂ ਸਲਾਮੀ ਵਾਲੇ ਪੈਸਿਆਂ 'ਚੋਂ ਪੈਸੇ ਸੀ ਉਹਦੇ ਕੋਲ ਬਜ਼ੁਰਗ ਸਾਡਾ ਦਾ ਵੀ ਕਿੱਥੋਂ ਪੈਸੇ ਲਏ ਮੈਂ ਕਿਹਾ ਉਹ ਬੰਦੇ ਕੋਲ ਪੈਸੇ ਸੀ ਉਹਨੇ ਵਿਆਹ ਦੀਆਂ ਸਲਾਮੀ ਵਾਲੇ ਪੈਸਿਆਂ ਦੇ ਕਬੂਤਰ ਲੈ ਸਲਾਮੀ ਵਾਲੇ ਪੈਸਿਆਂ 'ਚ ਉਹ ਵਿੱਚੋਂ ਰੱਖ ਲੈਂਦੇ ਸੀ ਮੁੰਡੇ ਤੈਨੂੰ ਪਤਾ ਹੀ ਆ ਹੁਣ ਵਿੱਚੋਂ ਕੱਢ ਕੁੱਢ ਲਏ ਉਹਨੇ ਚੱਲ ਉਹ ਕਬੂਤਰ ਜਦੋਂ ਅਸੀਂ ਲੈ ਆਉਂਦੇ ਉਦੋਂ ਬਾਅਦ ਗੁਮਟੀ ਬਾਜੀ ਛੁੱਟੀ ਗੁਮਟੀ ਬਾਜੀ ਅਤੇ ਫਿਰ ਬਜ਼ੁਰਗਾਂ ਨੇ ਸਾਡਿਆਂ ਨੇ ਧੰਨੇ ਨਾਲ ਗੱਲ ਕਰੀ ਵੀ ਐਂ ਕਰਕੇ ਤੂੰ ਸਾਡੇ ਜਵਾਕਾਂ ਨੂੰ ਕਬੂਤਰ ਮੋਲੇ ਸੀ ਅਤੇ ਮੇਰੇ ਘਰੇ ਪੰਚਾਇਤ ਲੈ ਕੇ ਆਇਆ ਸੀ ਤੂੰ ਉਹ ਕਹਿੰਦਾ ਯਾਰ ਮੈਨੂੰ ਤਾਂ ਪਤਾ ਨਹੀਂ ਸੀ ਇਸ ਘਰੇ ਪੰਚਾਇਤ ਲੈ ਕੇ ਆਇਆ ਤਾਂ ਉਹ ਤਾਂ ਕੀ ਕਰਨਾ ਜਿਹੜੇ ਯਾਰ ਮਿੱਤਰਾਂ ਦਾ ਮੇਲਾ ਦੇਖਣ ਆਏ ਸੀ ਨਾ ਉਹ ਫਿਰ ਪਿੰਡ ਵਾਲੇ ਬੰਦੇ ਸੀਗੇ ਜਿਹੜੇ ਉਹ ਸਾਰੇ ਇਕੱਠੇ ਕਰਕੇ ਇੱਥੇ ਲਿਆਏ ਵੀ ਆਪਾਂ ਯਾਰ ਉਹ ਬੰਦੇ ਦੇ ਘਰੇ ਚੱਲੀਏ ਜਿਹੜੇ ਕਬੂਤਰ ਆ ਹੁਣ ਪਿੰਡ ਵਾਲੇ ਪਿੰਡ ਜਾਣਦੇ ਸੀ ਉਹ ਬੰਦੇ ਨਾਲ ਉਹਨਾਂ ਦੇ ਇੱਥੇ ਸਾਡੇ ਘਰੇ ਚੱਲ ਕੇ ਆ ਗਏ ਫਿਰ ਜਦੋਂ ਕਬੂਤਰੀ ਲੈ ਕੇ ਗਈ ਨੀਲੀ ਡੱਬੀ ਉਹ ਆਉਂਦਾ ਵੀ ਤੂੰ ਐਂ ਕਰਕੇ ਮੇਰੇ ਕੋਲੋਂ ਲਿਆ ਸੀ ਸਾਡੇ ਜਵਾਕਾਂ ਨੂੰ ਕਬੂਤਰ ਮੁੱਲ ਦਿੱਤੇ ਉਦੋਂ ਬਾਅਦ 'ਚ ਫਿਰ ਉਹ ਆਉਂਦਾ ਕਹਿੰਦਾ ਮੇਰੇ ਕੋਲ ਭੇਜ ਦਿਓ ਉਹਨੇ ਫਿਰ 2 ਬੱਚੇ ਦਿੱਤੇ ਮੈਨੂੰ ਠੀਕ ਹੈ ਉਹਨਾਂ ਤੋਂ ਫਿਰ ਪਰਿਵਾਰ ਅਸੀਂ ਵਧਾ ਲਿਆ ਸੀ ਮਤਲਬ ਪਹਿਲਾਂ ਯਾਦਵਿੰਦਰ ਪੀਰਕੋਟ ਵਾਲਾ ਕਬੂਤਰ ਆਉਂਦਾ ਤੁਹਾਡੇ ਕੋਲ ਅਤੇ ਇੱਕ ਕੀ ਨਾਂ ਲਿਆ ਤੁਸੀਂ ਤਰਲੋਕਾ ਲਿਆ ਸੀ ਨਹੀਂ ਆਪਣਾ ਪ੍ਰੀਤਮ ਸੀ ਤਰਲੋ ਪ੍ਰੀਤਮ ਮਲੂਕੇ ਤੋਂ ਠੀਕ ਹੈ ਉਹਦਾ ਜੋੜਾ ਲਾਇਆ ਪਹਿਲਾਂ ਉਹਦੇ ਬੱਚੇ ਉਹ ਕਬੂਤਰੀ ਅਸੀਂ ਲਾਤੀ ਉਹ ਧੰਨੇ ਵਾਲੇ ਕਬੂਤਰਾਂ ਸੀ ਧੰਨੇ ਦਾ ਅਤੇ ਉਹਦਾ ਕਾਫੀ ਆਪਸ ਮੇਂ ਨੇੜਤਾ ਸੀਗੀ ਪ੍ਰੀਤਮ ਦੀ ਹਾਂ ਫਿਰ ਉਹ ਕਬੂਤਰੀ ਤੋਂ ਅਸੀਂ ਸਾਡਾ ਵਾਧਾ ਵੱਧ ਗਿਆ ਫਿਰ ਇਹਨਾਂ ਤੋਂ ਲਏ ਅਸੀਂ ਉੱਥੋਂ ਵਾਧਾ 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 ਫਿਰ ਕੰਮ ਚੱਲਦਾ ਚੱਲਦਾ ਜਾਣੀ ਜੀ ਜਾਣੇ ਇਹ ਕਬੂਤਰੀ ਰਹੇ ਆ ਸਾਡੇ ਕੋਲ ਹੋਰ ਅਸੀਂ ਕਬੂਤਰ ਨਹੀਂ ਸੀ ਬਣ ਦਿੱਤਾ ਓਕੇ ਅੱਛਾ ਉਸਤਾਦ ਜੀ ਸਹਿਚਾਰ ਕਿਹੜੇ ਕਿਹੜੇ ਪਲੇਅਰਾਂ ਨਾਲ ਰਿਹਾ ਜਿਹਦੇ ਜਿਹਦੇ ਨਾਲ ਮਤਲਬ ਤੁਸੀਂ ਘਰੇਲੂ ਵਰਤਿਆ ਜਿਹੜੇ ਉਸ ਹਿਸਾਬ ਨਾਲ ਜਾਂ ਉਸ ਟਾਈਮ ਦੀਆਂ ਗੱਲਾਂ ਕੁਛ ਉਹ ਜ਼ਰੂਰ ਦੱਸੋ ਜਿਵੇਂ ਬਾਈ ਰਾਜਨ ਸੀ ਜੀ ਲੋਕ ਹੁਣ ਕਹਿੰਦੇ ਆ ਰਾਜਨ ਵਾਲੇ ਕਬੂਤਰਾਂ ਦੇ ਲੋਕ ਬਾਹਲੇ ਫੈਨ ਹੈ ਜੀ ਰਾਜਨ ਨਾਲ ਮੇਰਾ ਭਰਾਵਾਂ ਵਾਲਾ ਕੰਮ ਸੀ ਜੀ
सरबजीत इतने बैठा मेरे को, असी तो राजन नाल भी अपना प्ले बहुत वधिया प्रेम से, पूरा ही वधिया, जिन्ना भी चंगा कह दी उन्ना वधिया प्रेम से। मैथों ले जा के बाबे धन्ने गले कबूतर चो उन्हें एक बहुत वधिया सीनियर प्लेयर नूं कबूतरी भी बेचती 5000 की राजन ने। बाकी मोरना जिवें बाई पपियाने वाला उहदे नाल अपना बहुत वधिया सहचारा। मैं दो वारी अचन चेती असी मिलन वास्ते उहदे कोले चले गए, जिवें उधर गए एरिए च ते असी मिल गए भी चल मिल चलीए नेड़े आए हैं। मैंने उन्होंने भी जो कोई कबूतर ले जाना ले जाओ। हुण दी गल कोई इहनूं हो गए उहनूं घट्टो घट्ट 8-10 साल हो गए होणगे, 10 साल हो गए होणगे। उन्हें भी दो कबूतर दो बार नहीं मैंने दो जोड़ियां कबूतरों दित्तियां, बहुत चंगे कबूतर उड़े। अच्छा, अपना सारे प्लेयर नहीं बिकी आ लुआने तो मुंडा वो बहुत वधिया सहचारा, बई शिंदा मॉडल वाला सानू मेरे ख्याल च भी साडा कबूतरों करके रिलेशन मैं कदे किसी बंदे नाल रख्या नहीं, जिहदे नाल भी मैं वरत्या मैं परिवार समझ के ही वरत्या। बई शिंदा मॉडल वाला गुरमीत कहर वाला उन्होंने तुसीं इत्थों तक भी ले लो भी रिश्तेदार च भी मैं देख दिखाइए भी मैं जाता रहा उन्होंने बच्चों के। हाँ शैनी नाल असी कई साल कट्ठे कबूतर उड़ाए आ, उदों बाद फिर शैनी नाल छड़ के फिर मैं सरबजीत ना चलो मैं घर दे आपदे काम हुंदे सीगे, कबूतर वड्डे मेरे घर हुंदे सी, बच्चे असी सरबजीत दे घर लाउंदे सी, उत्थों बाजियां छड़दे रहे असी। जाने दी तकरीबन भी जिन्ने भी सरदार मोहन सिंह कोल जाता रहा मैं, बहुत वधिया सारे बंदे नाल अपना सहचार सी ते हुण भी हैगा। हाँ जसवीर बादल ना एक बार असी बाबे धन्ने दे घरे चले गए, बाबे धन्ने के घरे कबूतर सीगा समाल सर वाले रूपे दे, ते भिंदर खालसे नाल मेरा भी भरावां वाला प्यार सी उन्हां दोनों भरावां ना। वो जो एक बार पहला इन्हां दे घरे कबूतर लैण चलिया गया जसवीर, ते उन्होंने उदे तो मोड़ता केरा बाई दुनी है नहीं सीगा कि उन्हें कहता मुंडे ने बाई दुनी दे ने भी मेरे डायरी दे आए तो तुसीं ले जाओ, उन्होंने सानू सुनेहा लाता भी तुसीं आपदे कबूतर ले जाओ इत्थों। भिंदर ते बाई रूपा इत्थे साडे कोले मेरे कोले आ गए, कहिंदे भी आपां अपने कबूतर लैके आउणे आ बाबे धन्ने के घरों। असीं चल उत्थे चले गए महाराज, जदों असीं कबूतर लैके मुड़न लगे उधरों मुड़न लगे अचन चेती साडे कोले जसवीर बादल उधरों चलिया गया। मौके ते चलिया गया उधरों, बिंदर ने ही करे, बिंदर ने फड़ के पिंजरा साथों जिहड़े कबूतर पा के सी घर नूं लिआउणे सी उह फड़ के उहने पासे रखते अंदर जा के बह गया जदों ते चाह पानी पीता सारी गलबात होई उत्थे। उदों बाद च कहिंदा वी बाई दुनी वी आ गया, कहिंदा कि वी ऐं करके कबूतर लैण वास्ते आ प्रांत जिहड़ा दिल कर ला ते खोल खुडे, मैं तां दो जोटां लै के आवां भर के लिजाणियां। कबूतर जदों देखे हुण कबूतर शिकारी दी अक्खां दी हुंदी शिकार वाली हुंदी है, उन्हें जो कबूतर देखे कहिंदा वी मैं फलाने दिन जिहड़े कबूतर देख के गया सी कबूतर ही नहीं इहदे विच, पछाण लिआउणे वी है नहीं कबूतर, सिआण लिआ कबूतरां च। कहिंदा वी चार कबूतर है नहीं गे, कहिंदा वी कबूतर दसो कित्थे आ, वो कहिंदा वी जिहदे सीगे। हाँ बाई दुनी दा मुंडा कहिंदा वी जिहदे सीगे कबूतर लै गए, कहिंदा नहीं तुसीं लुको ते मैनूं देख के। कहिंदा मैं कबूतर दिओ उह कित्थे आ, वो खड़ा कहिंदा वी कहिंदा फिर इन्हां दे आ कबूतर इन्हां नूं पुछ ला। थोड़ा नाम लैता मौके ते, नाम लैता जिवें बाई दा भिंदर दा नाम लैता, समालसर वाले दा रूपे दा इन्हां दा नाम लैता। हुण असीं एक दूजे दे मूँह करी झाकी, असीं उहनूं सीनियर प्लेयर सीगा उहनूं की कहिंदे वी हुण असीं नहीं दिंदे, असीं कहा चल दे दे उहने जोड़ी कबूतर लिआ के चारे कबूतर उहनूं फड़ाती। जदों कबूतर उहने लै लए दो कबूतर उहने जोड़ियां होर फड़ के पिंजरे च पा लईआं, जदों लै लईआं उदों बाद च पता सानूं की आंदा, कहिंदा कल नूं तुसीं कहो वी मैं इत्थों कबूतर लै के मैं बाजी वाणा बाजी बूजी नहीं मैं थोड़े नाल बन्ननी। अच्छा फिर वी उहनूं कबूतर लै के वी बोलिआ, कबूतर लै के वी बोलिआ, कहिंदा जे तुसीं कल नूं कहो ना वी मैं थोड़े नाल बाजी वंडणा बाजी बूजी नहीं बन्ननी मैं। अच्छा असीं कहा वी चलो कोई गल नहीं। उस साल ही वेखो तुसीं कुदरत दा अन्नगो जदों कोई गल बननी हुंदी है, उस साल ही शिंदे दे पिंड मौड़ी साडा फिर पीचा पै गया कबूतरबाजी च। अच्छा साढ़े तीन कबूतर रह गए 5 बजे। अच्छा मैनूं कहिंदा बाजी वंड, मैं कहीं मैं तीजा कीदा सी, इक थोड़ा सी इक बादल दा, इक कोटकपूरे वालिआं दा कबूतर सी, कोटकपूरे वाला कबूतर भी हार गया। फिर तीजा इहने दो वारी फिर मेरे कोल जिहड़ा इहदा नौकर रख्या सीगा बंदा डाउन ते कबूतर, उह मेरे कोल फिर भेजिआ इहने कोठे ते। अच्छा असीं टिक मार वी आप ही करदे हुंदे सी उदों, ते असीं कई बंदे सीगे टिक मारते उत्थे। जदों मेरे कोल तीजी वार फिर बंदा भेजिआ, मैं कहा वी बाजी तां मैं वंड लूँगा, मैनूं पिंड वाले शिंदे वर्गे मोड़ां वाले सारे कहिण लग गए वी चल यार बाजी वंड ला। मैं कहा मेरी पाली दे दो तीन कबूतर छुट्टे हुए ते मैं उहनां दे मुढ कढूँगा फिर बाजी वंडूँगा। मैनूं कहिंदे वी ठीक है चल बाजी वंड ली असीं,
ਇਹਨਾਂ ਦਾ ਕਬੂਤਰ ਬਹਿ ਗਿਆ ਅਸੀਂ ਤੁਹਾਡਾ ਉੱਡ ਜਾਂਦਾ ਸੀ ਉਹਦਾ ਕਬੂਤਰ ਉੱਡਿਆ ਸਾਡਾ ਕਬੂਤਰ ਉੱਡਿਆ ਉਦੋਂ ਬਾਅਦ 2 ਘੰਟੇ ਘੱਟੋ ਘੱਟ ਜੀ ਅਸੀਂ ਕਬੂਤਰ ਟਾਂਗੇ 'ਤੇ ਪਾ ਲਿਆ ਅਤੇ ਜਸਵੀਰ ਜਦੋਂ ਮੈਂ ਕਬੂਤਰ ਪਾ ਕੇ ਤੁਰਿਆ ਆਉਂਦਾ ਸੀ ਜਸਵੀਰ ਅਤੇ ਸੋਹਣਾ ਸਿੰਘ ਆ ਮੋੜ ਵਾਲੇ ਉਹਨਾਂ ਦਾ ਬੇਟਾ ਰਾਣਾ ਭਤੀਜਾ ਉਹਨਾਂ ਦਾ ਉਹਨਾਂ ਦੀ ਕੰਧ ਨਾਲ ਬੈਠਾ ਅਤੇ ਮੈਨੂੰ ਕਹਿਣ ਲੱਗਿਆ ਕਹਿੰਦਾ ਕਬੂਤਰ ਤਾਂ ਵਿਖਾ ਦੇ ਮੈਂ ਕਹਿੰਦਾ ਦੇਖ ਲਾ ਕਬੂਤਰਾਂ ਦਾ ਤਰਾ ਬਹੁਤ ਭੈੜਾ ਅਤੇ ਜਦੋਂ ਮੈਨੂੰ ਉਹਨੇ ਕਿਹਾ ਕਬੂਤਰ ਬਹੁਤ ਭੈੜਾ ਮੈਂ ਕਿਹਾ ਵੀ ਹਾਂ ਕਬੂਤਰ ਸਾਰੇ ਹੀ ਭੈੜੇ ਆ ਤੁਹਾਡੇ ਕਿਹੜਾ ਘੱਟ ਸੀ ਅਤੇ ਮੈਂ ਕਿਹਾ ਵੀ ਤੂੰ ਆਹ ਗੱਲ ਧੰਨੇ ਕੇ ਘਰੇ ਕਹੀ ਸੀਗੀ ਸਾਨੂੰ ਮੈਂ ਕਬੂਤਰ ਤਾਂ ਲੈ ਲਿਆ ਅਤੇ ਮੈਂ ਬਾਜੀ ਨਹੀਂ ਵੰਡਦਾ ਕਹਿੰਦਾ ਤੂੰ ਗੱਲ ਯਾਦ ਰੱਖੀ ਬੈਠਾ ਅਤੇ ਮੈਂ ਕਿਹਾ ਵੰਡਦੇ ਅਸੀਂ ਵੀ ਨਹੀਂ ਚਲੋ ਮੇਰੀ ਉੱਥੇ ਬਾਜੀ ਉਹਨਾਂ ਨੇ ਕਢਾ ਤੀ ਅਤੇ 2 ਘੰਟੇ ਕਬੂਤਰ ਆਪਣਾ ਵੱਢ ਦੂਰ ਉੱਥੇ ਮੌੜ ਪਿੰਡ ਛਿੰਦੇ ਦੇ ਪਿੰਡ ਹਾਂ ਐਂ ਸਾਡੀ ਜਸਵੀਰ ਨਾਲ ਉੱਥੇ ਬਾਈ ਦਾ ਮੈਚ ਫਸਿਆ ਅੱਛਾ ਜਸਵੀਰ ਬਾਦਲ ਨੇ ਜਦੋਂ ਤੁਹਾਨੂੰ ਕਿਹਾ ਵੀ ਐਂ ਕਰਕੇ ਵੀ ਤੁਸੀਂ ਯਾਦ ਰੱਖੀ ਬੈਠੇ ਹੋ ਉਹ ਹਾਸੇ ਮਜ਼ਾਕੀਏ ਜੀ ਜਾਂ ਕਿਵੇਂ ਕਿਹਾ ਹਾਂ ਕਹਿੰਦਾ ਯਾਰ ਤੂੰ ਗੱਲ ਯਾਦ ਰੱਖੀ ਮੈਂ ਕਿਹਾ ਤੁਸੀਂ ਇਹ ਗੱਲ ਕਹੀ ਸੀ ਅਸੀਂ ਬਾਜੀ ਨਹੀਂ ਵੰਡਦੇ ਮੈਂ ਕਿਹਾ ਤੇਰੇ ਉਸ ਕੰਮ ਨੇ ਕੰਮ ਕੀਤਾ ਅੱਜ ਨਹੀਂ ਆਪਣੀ ਬਾਜੀ ਪਹਿਲਾਂ ਹੀ ਬਾਜੀ ਵੰਡੀ ਜਾਂਦੀ ਵੀ ਇੰਨੇ ਕਬੂਤਰ ਵਾਲਿਆਂ ਦੇ ਵਿੱਚ ਆਪਣੀ ਅੱਜ ਆਹ ਗੱਲਬਾਤ ਨਹੀਂ ਸੀ ਹੋਣੀ ਇੱਕ ਤਾਂ ਫਿਰ ਹੋਈ ਤਾਂ ਤੁਹਾਡੇ ਬੰਨਿਓ ਤਾੜੀ ਹੋਈ ਨਾ ਸਾਡੇ ਬੰਨਿਓ ਫਿਰ ਇਹ ਬਸ ਜਿਹਦੀ ਹੋ ਗਈ ਵੀ ਇਸ ਬੰਦੇ ਨੇ ਯਾਰ ਆਪਾਂ ਨੂੰ ਉੱਦੇ ਆਹ ਗੱਲ ਕਹੀ ਅਤੇ ਨਹੀਂ ਸੀਨੀਅਰ ਪਲੇਅਰ ਸੀ ਉਹਨਾਂ ਨੂੰ ਵੇਖੋ ਕੋਈ ਵੀ ਪੰਜਾਬ ਦਾ ਕਬੂਤਰਬਾਜ਼ ਉਹਨਾਂ ਨੂੰ ਜਵਾਬ ਨਹੀਂ ਸੀ ਦਿੰਦਾ ਬਾਜੀ ਤੋਂ ਅਤੇ ਬਸ ਸਾਡੀ ਇੱਕ ਆਹੀ ਜਿੱਦ ਹੋ ਗਈ ਵੀ ਉੱਥੇ ਉਹਨਾਂ ਨੇ ਕਿਹਾ ਕਰਕੇ ਉਦੇ ਸਾਡੀ ਬਸ ਇੰਨੀ ਕੜੀ ਹੋਈ ਉੱਥੇ ਨਵਾਂ ਖੂਨ ਵੀ ਸੀ ਉਦੋਂ ਖੂਨ ਨਵਾਂ ਸੀ ਥੋੜ੍ਹਾ ਜਿਹਾ ਉਦੋਂ ਇੱਕ ਉਮਰੇ ਜੀ ਸੀ ਅਤੇ ਬਸ ਫਿਰ ਸਾਡਾ ਕਬੂਤਰ ਉਹਦੇ 2 ਘੰਟੇ ਵੱਧ ਉੱਡਿਆ ਇਹਨਾਂ ਨਾਲੋਂ ਅੱਛਾ ਰਾਜਨ ਨਾਲ ਕਿਵੇਂ ਸਹਿਚਾਰ ਸੀ ਰਾਜਨ ਵੀ ਤੁਹਾਡੀ ਫੀਲਡ ਦਾ ਬੰਦਾ ਰਾਜਨ ਨਾਲ ਮੇਰਾ ਬਹੁਤ ਪ੍ਰੇਮ ਸੀ ਭਰਾਵਾਂ ਵਾਲਾ ਕੰਮ ਸੀਗਾ ਜਿਹੜੇ ਬੰਦੇ ਤਾਂ ਹੁਣ ਮੇਰੇ ਨਾਲ ਰਾਜਨ ਕੋਲ ਗਏ ਹੈ ਜਿਵੇਂ ਸ਼ੇਣੀ ਗਿਆ ਮੇਰੇ ਨਾਲ 2-3 ਵਾਰੀ ਮੱਝੇ ਵਾਲਾ ਰਾਜਨ ਇੱਥੋਂ ਤੱਕ ਮੈਨੂੰ ਕਹਿਣਾ ਹੁੰਦਾ ਸੀ ਵੀ ਜਿਹੜਾ ਮਰਜ਼ੀ ਖੁੱਡੇ 'ਚ ਕਬੂਤਰ ਫੜ ਨਾਲੇ ਉਹ ਤਾਂ ਕਹਿੰਦਾ ਦਿੰਦਾ ਨਹੀਂ ਸੀ ਕਬੂਤਰ ਕਿਸੇ ਨੂੰ ਉਹ ਲੋਕਾਂ ਨੂੰ ਨਹੀਂ ਸੀ ਦਿੰਦਾ ਜਿਹਨੂੰ ਨਹੀਂ ਦਿੰਦਾ ਸੀ ਨਹੀਂ ਦਿੰਦਾ ਸੀ ਪਰ ਆਪਣੇ ਵਾਸਤੇ ਉਹਦੇ ਕੋਈ ਜਵਾਬ ਨਹੀਂ ਸੀ ਉਹਦੇ ਕੋਲ ਜਦੋਂ ਵੀ ਉਹਨੇ ਕਹਿਣਾ ਇੱਕ ਮਾਸਟਰ ਬਠਿੰਡੇ ਤੋਂ ਸਾਡਾ ਦੋਸਤ ਮਿੱਤਰ ਸੀਗਾ ਚਲੋ ਮੈਂ ਨਾਂ ਨਹੀਂ ਲੈਂਦਾ ਉਹ ਕਹਿੰਦਾ ਵੀ ਰਾਜਨ ਕਿਸੇ ਨੂੰ ਕਬੂਤਰ ਨਹੀਂ ਦਿੰਦਾ ਅਤੇ ਮੈਂ ਉਸ ਬੰਦੇ ਨੂੰ ਨਾਲ ਲੈ ਗਿਆ ਉਸ ਦਿਨ ਮੈਂ ਕਿਹਾ ਵੀ ਚੱਲ ਅੱਜ ਇਹਨੂੰ ਇੰਨਾ ਕੁ ਪਤਾ ਲੱਗ ਜਾਵੇ ਵੀ ਇਹਨਾਂ ਦੀ ਨੇੜਤਾ ਹੈਗੀ ਹੈ ਅਸੀਂ ਕਬੂਤਰ ਲੈਣ ਚਲੇ ਗਏ ਅਤੇ ਜਦੋਂ ਮੈਨੂੰ ਆਹਦਾ ਕਹਿੰਦਾ ਵੀ ਕਬੂਤਰ ਲੈ ਜਾ ਜਿਹੜੇ ਲਿਜਾਣੇ ਆ ਮੈਂ ਉਹਨੂੰ ਹੱਸਣ ਲੱਗ ਗਿਆ ਮੈਂ ਕਿਹਾ ਜਿਹੜੇ ਮੈਂ ਮੰਗਣੇ ਤੂੰ ਦੇਣੇ ਨਹੀਂ ਮੈਨੂੰ ਕਹਿੰਦਾ ਤੂੰ ਮੇਰੇ ਛਿੱਤਰ ਮਾਰਦਾ ਜਿਹੜੇ ਤੇਰਾ ਜੀ ਕਰਦਾ ਲੈ ਜਾ ਫੜ ਕੇ ਮੈਂ ਤੇਰਾ ਹੱਥ ਫੜਿਆ ਮੈਂ ਮਾਸਟਰ ਦੇ ਮੂੰਹ ਕੰਨੀ ਝਾਕਿਆ ਵੀ ਮਾਸਟਰ ਤੂੰ ਮੈਂ ਝਾਕਿਆ ਤਾਂ ਊਂ ਸੀ ਵੀ ਤੂੰ ਕਹਿੰਦਾ ਸੀ ਰਾਜਨ ਕਿਸੇ ਨੂੰ ਕਬੂਤਰ ਨਹੀਂ ਦਿੰਦਾ ਅਤੇ ਮੈਂ ਕਿਹਾ ਵੀ ਤੂੰ ਮੈਨੂੰ ਦੱਸ ਕਿਹੜੇ ਕਬੂਤਰ ਫੜਾਂ ਮੈਂ ਉਹਨੇ ਮੈਨੂੰ ਇਸ਼ਾਰਾ ਕੀਤਾ ਰਾਜਨ ਦੀ ਮੇਰੇ ਕਿੰਨੀ ਪਿੱਠ ਸੀ ਉਹਨੇ ਮੈਨੂੰ ਇਸ਼ਾਰਾ ਕੀਤਾ ਵੀ ਉਹ ਜਿਹੜੀ ਖੂੰਜੇ 'ਚ ਜੋੜੀ ਬੈਠੀ ਉਹ ਮੰਗ ਮੈਂ ਉਹਨੂੰ ਕਿਹਾ ਵੀ ਉਹ ਜੋੜੀ ਫੜ ਦੇ ਉਹਨੇ ਆਂਡਿਆਂ ਤੋਂ ਬੈਠੀ ਜੋੜੀ ਚੱਕ ਕੇ ਰੰਗ ਲਾ ਕੇ ਹੋਰ ਕਬੂਤਰਾਂ ਥੱਲੇ ਆਂਡੇ ਧਰਤੇ ਉਹਨੇ ਮੈਨੂੰ ਚੱਕ ਕੇ ਜੋੜੀ ਫੜਾਤੀ ਕਹਿੰਦਾ ਹੋਰ ਦੱਸ ਕਿਹੜਾ ਲਿਜਾਣਾ ਅੱਛਾ ਉਹ ਜੋੜੀ ਆ ਮੇਰੇ ਕੋਲ ਬੈਠਾ ਮੁੰਡਾ ਸੀ 8-10 ਸਾਲ ਪਹਿਲਾਂ ਕਬੂਤਰ ਇਕੱਠਿਆਂ ਨੇ ਉਡਾਏ ਆ ਸਰਬਜੀਤ ਸੋਢੀ ਸਾਡੇ ਪਿੰਡ ਤੋਂ ਇਹ ਵੀ ਮੇਰੇ ਨਾਲ ਸੀ ਸੈਣੀ ਬਾਜਾ ਖਾਨਾ ਮੇਰੇ ਨਾਲ ਸੀ ਉਹਨੇ ਫਿਰ ਕਬੂਤਰੀ ਉਹ ਕਬੂਤਰ ਇਹਦੇ ਘਰੇ ਮਾਰਿਆ ਬਿੱਲੇ ਨੇ ਜੋੜੀ ਉਹ ਫਿਰ ਸਾਨੂੰ ਕਹਿੰਦਾ ਵੀ ਇੱਕ ਗੱਡਾ ਕਬੂਤਰ ਸੀ ਉਹਦਾ ਸੁਖਮੰਦਰ ਦਾ ਜਗੇ ਵਾਲੇ ਦਾ 17 ਖੰਭਾਂ ਵਾਲਾ ਕਬੂਤਰ ਸੀ ਇੱਕ ਕਹਿੰਦਾ ਵੀ ਜੇ ਤੁਸੀਂ ਇਹ ਲਿਆਓ ਕਹਿੰਦਾ ਮੈਂ ਮੰਨ ਜਾ ਉਹ ਮਾਸਟਰ ਮੈਨੂੰ ਕਹਿਣ ਲੱਗਿਆ ਚਿੱਤ ਹਜੇ ਵੀ ਖੁਸ਼ ਨਹੀਂ ਸੀ ਫਿਰ ਵੀ ਉਹਨੂੰ ਐਂ ਸੀਗਾ ਵੀ ਯਾਰ ਇਹਨਾਂ ਨੂੰ ਇਸ ਗੱਲ ਤੋਂ ਜਵਾਬ ਦੇਊਗਾ ਅਸੀਂ 1-1.5 ਮਹੀਨੇ ਬਾਅਦ ਅਸੀਂ ਫੇਰ ਪਾ ਕੇ ਫਿਰ ਅਸੀਂ ਉਹਨੂੰ ਨਾਲ ਲੈ ਗਏ ਅਸੀਂ ਚਲੇ ਗਏ ਅਤੇ ਜਦੋਂ ਅਸੀਂ ਘਰੇ ਗਏ ਅਤੇ ਉਹਦੇ ਘਰਾਂ ਵਾਲੀ ਸੀ ਮੈਨੂੰ ਕਹਿੰਦੀ ਵੀ ਬਾਈ ਉਹ ਤਾਂ ਤਰੀਕ 'ਤੇ ਗਿਆ ਵਾ ਮੈਂ ਕਿਹਾ ਵੀ ਤੁਹਾਡਾ ਵਕੀਲ ਦੱਸੋ ਕੌਣ ਆ ਉਹ ਕਹਿੰਦੀ ਸਰਦੂਲਗੜ੍ਹ 1 ਨੰਬਰ ਚੈਂਬਰ ਆ ਆਹ ਵਕੀਲ ਹੈ ਮੈਂ ਉੱਥੋਂ ਲੈ ਕੇ ਮੁੰਡੇ ਨੂੰ ਮਾਸਟਰ ਦੇ ਨਾਲ ਇੱਕ ਮੁੰਡਾ ਹੁੰਦਾ ਸੀ ਕਾਲਾ ਬਠਿੰਡੇ ਦਾ ਉਹਨੂੰ ਮੈਂ ਕਿਹਾ ਤੁਸੀਂ ਬੈਠੋ ਇੱਥੇ ਅਤੇ ਮੈਂ ਜਾਂਦਾ ਉਹਦੇ ਮੈਂ ਸਰਦੂਲਗੜ੍ਹ ਉਹਦੇ ਮਗਰ ਮੋਟਰਸਾਈਕਲ ਜਾ ਵੜਿਆ ਜਦੋਂ ਮੈਂ ਉੱਥੇ ਚਲਿਆ ਗਿਆ ਅਤੇ ਵਕੀਲ ਨੂੰ ਜਾ ਕੇ ਪੁੱਛਿਆ ਵਕੀਲਾਂ ਦਾ ਕਹਿੰਦਾ ਵੀ ਉੱਥੇ ਚਲਿਆ ਗਿਆ ਉੱਥੋਂ ਮੈਂ ਵਾਪਸ ਆ ਗਿਆ ਉਹ ਆ ਕੇ ਸਿੰਘੋ ਆਪਦੇ ਯਾਰਾਂ ਮਿੱਤਰਾਂ ਕੋਲ ਬਹਿ ਗਿਆ ਨਾਲ ਦੇ ਪਿੰਡ ਚੱਲ ਅਸੀਂ ਜਦੋਂ ਵਾਪਸ ਆਏ ਉੱਥੋਂ ਮੁੜ ਕੇ ਅਤੇ ਕੁਦਰਤੀ ਅਸੀਂ ਚਾਹ ਪਾਣੀ ਪੀ ਕੇ ਜਦੋਂ ਰਾਜਨ ਦੇ ਘਰੋਂ ਨਿਕਲਣ ਲੱਗੇ ਅਤੇ ਉੱਧਰੋਂ ਰਾਜਨ ਮੂਹਰੋਂ ਆ ਗਿਆ ਰਾਜਨ ਕਹਿੰਦਾ ਵੀ ਤੁਸੀਂ ਹੁਣ ਵਾਪਸ ਚੱਲੇ ਹਾਂ ਮੈਂ ਕਿਹਾ ਅਸੀਂ ਤੈਨੂੰ ਭਾਲਦੇ ਫਿਰਦੇ ਮੈਂ ਤਾਂ ਸਰਦੂਲਗੜ੍ਹ ਵੀ ਤੈਨੂੰ ਦੇਖ ਆਇਆ ਅਤੇ ਤੂੰ ਕਿੱਥੇ ਬਹਿ ਗਿਆ ਸੀ ਮੈਂ ਕਿਹਾ ਤੇਰੇ ਵਕੀਲ ਕੋਲ ਜਾਇਆ ਮੈਂ ਕਹਿੰਦਾ ਯਾਰ ਮੈਂ ਤਾਂ ਉੱਧਰੋਂ ਆਉਂਦਾ ਆਉਂਦਾ ਕਹਿੰਦਾ ਸਿੰਘੋ ਉੱਤਰ ਗਿਆ ਸਿੰਘੋ ਬਹਿ ਗਿਆ ਆਪਣੇ ਯਾਰਾਂ ਮਿੱਤਰਾਂ ਕੋਲ ਆ ਜਾਓ ਬੈਠੋ ਮੈਂ ਕਿਹਾ ਵੀ ਅਸੀਂ ਚਾਹ ਪਾਣੀ ਪੀ ਲਿਆ ਚੱਲ ਅਸੀਂ ਜਾਣਾ ਹੁਣ ਕਹਿੰਦਾ ਆ ਜਾਓ ਕਬੂਤਰ ਵੇਹਨੇ ਅਸੀਂ ਕਬੂਤਰ ਵੇਖਣ ਲੱਗ ਗਏ ਮੈਨੂੰ ਕਹਿੰਦਾ ਵੀ ਲੈ ਜਾ ਜੇ ਕੋਈ ਲਿਜਾਣਾ ਤਾਂ ਮੈਂ ਕਿਹਾ ਵੀ ਮੈਨੂੰ ਫਲਾਣਾ ਕਬੂਤਰ ਫੜਾ ਚੱਕ ਕੇ ਉਹ ਮਾਸਟਰ ਜੀ ਸਾਡੇ ਨਾਲ ਸੀ ਉਹ ਬਠਿੰਡੇ ਵਾਲੇ ਉਹਨੇ ਮੈਨੂੰ 17 ਖੰਭਾਂ 'ਚ ਕਬੂਤਰ ਚੱਕ ਕੇ ਫੜਾਤਾ ਉਹ ਕਹਿੰਦਾ ਵੀ ਆਹ ਲੈ ਜਾ ਫਿਰ ਮੈਂ ਮਾਸਟਰ ਨੂੰ ਕਿਹਾ ਮਾਸਟਰ ਚੱਲ ਹੁਣ ਤਾਂ ਤੈਨੂੰ ਕਲੀਅਰ ਹੋ ਗਿਆ ਫਿਰ ਉਹ ਮੈਨੂੰ ਵੀ ਕਹਿਣ ਲੱਗਿਆ ਕਹਿੰਦਾ ਵੀ ਬਾਈ 2 ਅੰਡੇ ਧਰਾਉਣ ਨੂੰ ਮੈਨੂੰ ਬਾਅਦ 'ਚ ਦੇਣੀ ਉਹ ਕਬੂਤਰ ਮੈਂ ਕਿਹਾ ਵੀ ਬਿਲਕੁਲ ਨਹੀਂ
ਤੁਹਾਡੇ ਕੋਲ ਕਿੰਨਾ ਟਾਈਮ ਰਿਹਾ ਫਿਰ ਜੋੜਾ ਜਿਹੜਾ ਰਾਜਨ ਨੇ ਪਹਿਲਾਂ ਪਹਿਲੀ ਦਿੱਤਾ ਸੀ ਕਿੰਨੇ ਕੁ ਟਾਈਮ ਬਚੇ ਉਹ ਤਾਂ ਸਾਥੋਂ ਮੰਗਿਆ ਹੀ ਨਹੀਂ ਉਹਨੇ ਮੁੜ ਕੇ ਅੱਛਾ ਸਾਥੋਂ ਨਹੀਂ ਮੰਗਿਆ ਉਹਨੇ ਅੱਛਾ ਜੀ ਉਦੋਂ ਬਾਅਦ ਮੇਰੇ ਘਰੇ ਕਬੂਤਰਾਂ ਨੂੰ ਜਿਹੜਾ 17 ਖੰਭਾ ਕਬੂਤਰ ਬਾਅਦ 'ਚ ਲੈਣਾ ਕਬੂਤਰਾਂ ਨੂੰ ਕੁੰਡੀ ਵਾਲੀ ਬਿਮਾਰੀ ਪੈ ਗਈ ਘੁੱਕਣ ਵਾਲੀ ਮੈਂ ਫਿਰ ਰਾਜਨ ਨੂੰ ਆਪ ਫੋਨ ਲਾਇਆ ਮੈਂ ਕਿਹਾ ਯਾਰ ਵੀ ਉਹ ਕਬੂਤਰ ਬਚ ਗਿਆ ਮੇਰੇ ਕੋਲ 5-7 ਕਬੂਤਰ ਰਹਿ ਗਏ ਵੀ ਤੂੰ ਕਬੂਤਰ ਲੈ ਜਾ ਕੇ ਜੀ ਫਿਰ ਮੇਰੇ ਕੋਲ ਰਾਤ ਕੱਟ ਕੇ ਗਿਆ ਇੱਥੇ ਮੇਰੇ ਕੋਲ ਨਾਲੇ ਤਾਂ 17 ਕੰਬਾ ਕਬੂਤਰ ਲੈ ਗਿਆ ਮੜਾ ਕੇ ਨਾਲੇ ਮੈਥੋਂ ਮੇਰੇ ਕਬੂਤਰਾਂ 'ਚੋਂ 2-3 ਕਬੂਤਰ ਲੈ ਗਿਆ ਸੀ ਉਹ ਮੇਰੇ ਕੋਲ ਕਾਫੀ ਦੇਰ ਰਿਹਾ ਵੀ ਸਾਡਾ ਤਾਂ ਭਰਾਵਾਂ ਵਾਲਾ ਕੰਮ ਸੀ ਇਹ ਵੀ ਸੁਣਨ ਦੀਆਂ ਗੱਲਾਂ ਨੇ ਚਲੋ ਸਾਰਿਆਂ ਨਾਲ ਤਾਂ ਸਹਿਚਾਰ ਹੁੰਦਾ ਵੀ ਨਹੀਂ ਅਤੇ ਸਾਰਿਆਂ ਨਾਲ ਵਿਗੜਦੀ ਵੀ ਨਹੀਂ ਹੁੰਦੀ ਜਿਹਦੇ ਨਾਲ ਹੁੰਦੀ ਆ ਫਿਰ ਉਹਨੂੰ ਅਗਲਾ ਕੁਛ ਵੀ ਦੇਈ ਜਾਵੇ ਜਾਂ ਕਿੱਦਾਂ ਵੀ ਹੈ ਅੱਛਾ ਉਸਤਾਦ ਜੀ ਇੱਕ ਗੱਲ ਹੋਰ ਜ਼ਰੂਰ ਦੱਸੋ ਵੀ ਚੇਲੇ ਕਿੰਨੇ ਕੁ ਪਾਏ ਨੇ ਜਾਂ ਕਿੱਥੋਂ ਕਿੱਥੋਂ ਦੇ ਨੇ ਚੇਲੇ ਚੇਲੇ ਤਾਂ ਮੈਂ ਕਹਿ ਨਹੀਂ ਸਕਦਾ ਅਤੇ ਮੈਂ ਪਰਾਈ ਕਹਿ ਸਕਦਾ ਛੋਟੇ ਵੀਰ ਹੀ ਕਹਿ ਸਕਦਾ ਹੁਣ ਜਿਵੇਂ ਰਣਜੀਤ ਚੁੰਘਾ ਵਾਲਾ ਮੁੰਡਾ ਹੋ ਗਿਆ ਇਹ ਲੱਖਾ ਹੋ ਗਿਆ ਭਗਤੇ ਤੋਂ ਮਾਸਟਰ ਜੀ ਹੋ ਗਏ ਆਪਣਾ ਗੁਰਚਰਨ ਗੋਗੀ ਹੋ ਗਿਆ ਇਹ ਤਾਂ ਹੁਣ ਤੁਹਾਡੀ ਬਦੌਲਤੀ ਮੇਰੇ ਕੋਲ ਮੇਰੀ ਬਦੌਲਤ ਇਹਨੇ ਤੂੰ ਖੇਡ ਸਿੱਖਣੀ ਸੀ ਤੁਸੀਂ ਚਲੋ ਵੇਖਿਆ ਵੀ ਭਾਈ ਤੇਰੀ ਗੁਰਸਿੱਖ ਬੰਦਾ ਤੂੰ ਵੀ ਗੁਰਸਿੱਖ ਹੀ ਹੈ ਤੁਸੀਂ ਕਹੇ ਵਧੀਆ ਪਲੇਅਰ ਇਹਦੀ ਇਹ ਬੰਦੇ ਦੀ ਡਿਮਾਂਡ ਸੀ ਲੈ ਕੇ ਇਹ ਬੰਦੇ ਦੀ ਡਿਮਾਂਡ ਸੀ ਕਹਿੰਦਾ ਵੀ ਮੈਂ ਸਾਡਾ ਪਰਿਵਾਰ ਗੁਰਸਿੱਖ ਆ ਸਤਨਾਮ ਕੈਮਰਾ ਲਾਈ ਬਾਈ ਦੇ ਉੱਤੇ ਵੀ ਇਹ ਬੰਦੇ ਦੀ ਡਿਮਾਂਡ ਸੀ ਆਪਣੀ ਇਹਦਾ ਮੈਨੂੰ ਫੋਨ ਆਇਆ ਵੀ ਇੱਦਾਂ ਇੱਦਾਂ ਕਰਕੇ ਬਾਈ ਮੈਂ ਕਿਹਾ ਵੀ ਯਾਰ ਮੈਂ ਇਹ ਚੀਜ਼ਾਂ 'ਚ ਨਹੀਂ ਪੈਂਦਾ ਨਾ ਹੀ ਮੈਨੂੰ ਇੰਟਰਸਟ ਆ ਮੁੜ ਕੇ ਬਦਨਾਮੀ ਵਾਲੀ ਗੱਲ ਹੋ ਜਾਂਦੀ ਉਸਤਾਦ ਜੀ ਫਰਕ ਪੈ ਜੇ ਕਸੂਰ ਕਿਸੇ 'ਚ ਵੀ ਹੋ ਸਕਦਾ ਬਾਈ ਆਪਾਂ ਖਾਮ ਖਾਈ ਮਾਰੇ ਜਾਈਏ ਇਹ ਬੰਦਾ ਕਹਿੰਦਾ ਵੀ ਮੈਨੂੰ ਉਸਤਾਦ ਚਾਹੀਦਾ ਗੁਰਸਿੱਖ ਮੈਨੂੰ ਨਹੀਂ ਕੋਈ ਐਵੇਂ ਤੁਹਾਨੂੰ ਕਹਿੰਦਾ ਵੀ ਕਿਵੇਂ ਨੇ ਡਿਮਾਂਡ ਰੱਖੀ ਅਤੇ ਮੇਰੀ ਨਿਗਾਹ 'ਚ ਤਾਂ ਚਲੋ ਜਿਹੜਾ ਬੰਦਾ ਮੇਰੇ ਨੇੜੇ ਸੀ ਮੈਨੂੰ ਉਸਤਾਦ ਦਾ ਜ਼ਿਕਰ ਆਇਆ ਮੈਂ ਇਹਨਾਂ ਕੋਲ ਜ਼ਿਕਰ ਕਰਿਆ ਇਹ ਜਦੋਂ ਮਿਲਿਆ ਅਤੇ ਇਹ ਬੰਦਾ ਹੁਣ ਬਾਈ ਗੁਣ ਗਾਉਂਦਾ ਕਹਿੰਦਾ ਬਾਈ ਬਹੁਤ ਧੰਨਵਾਦ ਤੇਰਾ ਚਲ ਆਪਾਂ ਕਹਿੰਦੇ ਨੇਵੇ ਵੀਰੇ ਹਨਾ ਜਿਉਂਦੇ ਰਹਿਣ ਵਿਚਾਰੇ ਇਹਨਾਂ ਦੇ ਉਸਤਾਦ ਜੀ ਵੀ ਜਿਉਂਦੇ ਰਹਿਣ ਇਹ ਵੀ ਅਤੇ ਨਿਭਦੀ ਰਹੇ ਵਧੀਆ ਗੇਮ ਕਰੇ ਆਪਦਾ ਸੇਵਾ ਕਰੇ ਕਬੂਤਰ ਬਾਜੀ ਦੀ ਮੇਰਾ ਤੇ ਰਾਜਨ ਦਾ ਗਗਨ ਬਣ ਕੇ ਗਿਆ ਮੁੰਡਾ ਮਾਨਸਾ ਤੋਂ ਆਇਆ ਮੇਰਾ ਚੇਲਾ ਤਲਵੰਡੀ ਤੋਂ ਆਪਣਾ ਮਾਨਸਾ ਆ ਗਿਆ ਤਲਵੰਡੀ ਭਾਈ ਤੋਂ ਆ ਤਲਵੰਡੀ ਸਾਬੋ ਤੋਂ ਹਾਂ ਇਹ ਚੱਲਦੇ ਹੀ ਰਹਿਣਾ ਦੇਖੋ ਬੂਟਾ ਜਦੋਂ ਲਾਉਂਦੇ ਹਾਂ ਆਪਾਂ ਉਹ ਗਾਂ ਦੀ ਗਾਂ ਪੱਤੇ ਨਿਕਲਦੀ ਆ ਜੜ੍ਹਾਂ ਵੀ ਫੈਲਦੀਆਂ ਠੀਕ ਆ ਟਾਹਣੀਆਂ ਵੀ ਬਣਦੀਆਂ ਇਹ ਜੇ ਅੱਜ ਬੂਟਾ ਲਾਉਣਿਆ ਤਾਂ ਹੌਲੀ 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 ਵੱਡਾ ਹੋਣਾ ਹੀ ਹੁੰਦਾ ਅਤੇ ਉਸਤਾਦ ਜੀ ਚਲੋ ਹੁਣ ਆਪਾਂ ਜ਼ਿਕਰ ਕਰੀਏ ਵੀ ਉਸਤਾਦ ਜੀ ਦੇ ਤਜਰਬੇ ਦੀ ਗੱਲ ਦਾ ਹੈ ਨਾ ਉਸਤਾਦ ਜੀ ਕਬੂਤਰ ਜਦੋਂ ਛੱਡਦੇ ਆ ਉਦੋਂ ਮੰਨ ਕੇ ਚਲੋ ਕੱਢਦੇ ਹਾਂ ਠੀਕ ਹੈ ਉਦੋਂ ਕਿੰਨੀਆਂ ਕਢਾਈਆਂ ਤੁਹਾਡੇ ਹਿਸਾਬ ਨਾਲ ਤਜਰਬੇ ਦੇ ਹਿਸਾਬ ਨਾਲ ਸੁੱਕੀਆਂ ਕਢਾਈਆਂ ਅਤੇ ਪਾਣੀ ਵਾਲੀਆਂ ਕਢਾਈਆਂ ਅਸੀਂ ਸੁੱਕੀਆਂ ਬਾਜ ਘੱਟੋ ਘੱਟ ਡਾਈਆਂ ਘੱਟੋ ਘੱਟ ਇੱਕ ਹਫ਼ਤਾ ਸੁੱਕੀਆਂ ਡਾਈਆਂ ਕਰਾਉਂਦੇ ਹਾਂ ਕਬੂਤਰ ਨੂੰ ਜੀ ਉਦੋਂ ਬਾਅਦ 'ਚ ਵਾਰੀਆਂ ਪਾਉਂਦੇ ਹਾਂ ਅਸੀਂ 3-4 ਵਾਰੀਆਂ ਪਹਿਲਾਂ ਕਬੂਤਰ ਨੂੰ ਪਾਣੀ 'ਤੇ ਕਰਦੇ ਹਾਂ ਬਾਜੀ ਛੱਡਣ ਤੋਂ ਜੀ ਵੀ 3 ਬਾਜੀਆਂ ਵਾਰੀਆਂ ਪਹਿਲਾਂ ਕਬੂਤਰ ਪਾਣੀ ਚੱਕ ਲਏ ਫਿਰ ਕਬੂਤਰ ਜਦੋਂ ਰੜ ਜਾਂਦਾ ਥੱਲੋਂ ਕਬੂਤਰ ਦਾ ਖਤਰਾ ਨਹੀਂ ਰਹਿੰਦਾ ਵੀ ਇਹ ਪਾਣੀ ਪੈ ਸਕਦਾ ਇਹਦੇ ਸੁੱਜ ਸਕਦਾ ਕਬੂਤਰ ਫਿਰ ਅਸੀਂ ਪਾਣੀ 'ਤੇ ਕਰਦੇ ਹਾਂ ਕਬੂਤਰ ਨੂੰ ਸੁੱਜਣ ਦਾ ਕੀ ਕਾਰਨ ਹੁੰਦਾ ਉਸਤਾਦ ਜੀ ਕਈ ਵਾਰੀ ਕਾਫੀ ਵਾਰੀ ਹੋਇਆ ਜਦੋਂ ਆਪਾਂ ਕੱਚੇ ਕਬੂਤਰ ਕਈ ਵਾਰੀ ਪਾਣੀ 'ਤੇ ਕਰਦੇ ਹਾਂ ਕਈ ਕਬੂਤਰ ਤਾਂ ਹੁਣ ਨਸਲਾਂ ਹੀ ਇਹੋ ਜਿਹੀਆਂ ਵੀ ਦੂਜੀ ਤੀਜੀ ਵਾਰੀ 'ਤੇ ਕਬੂਤਰ ਕੱਢੇ ਵੀ ਦੂਜੇ ਤੀਜੇ ਦਿਨ ਪਾਣੀ ਮੰਗ ਲੈਂਦੇ ਆ ਕਬੂਤਰ ਜ਼ੋਰ ਹੀ ਇੰਨਾ ਲਾਉਂਦੇ ਆ ਕਈ ਕਬੂਤਰ ਜਿਹੜੇ ਲੰਮੇ ਪੈ ਕੇ ਥੋੜ੍ਹਾ ਜਿਹਾ ਉਡਾਣ 'ਚ ਤੁਰਦੇ ਆ ਉਹ ਕਬੂਤਰ ਨੂੰ ਜੇ ਕੱਚਾ ਪਾਣੀ ਲੱਗ ਜਾਵੇ ਕਬੂਤਰ ਸੁੱਜ ਜਾਂਦੇ ਉਹ ਹਾਂ ਇਹ ਕਿਵੇਂ ਕਨਫਰਮ ਮਤਲਬ ਨਵੇਂ ਬੰਦੇ 'ਤੇ ਲਾ ਲਓ ਇਹ ਕਿਵੇਂ ਕਨਫਰਮ ਹੁੰਦਾ ਕਿਉਂਕਿ ਵਿੱਚ ਲੋਕਾਂ ਨੂੰ ਆਦਤ ਹੁੰਦੀ ਹੈ ਵੀ ਯਾਰ ਵੀਡੀਓ ਦੇਖ ਲਈ ਜਾਂ ਤੁਹਾਡੀ ਵੀਡੀਓ ਦੇਖਣਗੇ ਯਾਰ ਸਾਫ ਹਫ਼ਤਾ ਗਿਆ ਉਹਨਾਂ ਨੇ ਠੀਕ ਆ ਵੀ ਹਫ਼ਤਾ ਮੈਂ ਹਰੇਕ ਵੀਡੀਓ 'ਚ ਜ਼ਿਕਰ ਕਰਦਾ ਹਫ਼ਤਾ ਅਡਾਈ ਕਰਾਉਣਾ ਹੱਲ ਨਹੀਂ ਹੈ ਮਸਲੇ ਦਾ ਤੁਸੀਂ ਆਪਣੇ ਜਾਨਵਰ ਨੂੰ ਦੇਖੋ ਵੀ ਕਦੋਂ ਤੱਕ ਉਹ ਕਵਰ ਹੁੰਦਾ ਕਦੋਂ ਪਾਣੀ ਮੰਗਦਾ ਇਹ ਕਦੋਂ ਕਲੀਅਰ ਹੁੰਦਾ ਵੀ ਹੁਣ ਪਾਣੀ ਮੰਗਦਾ ਜਿੰਨਾ ਚਿਰ ਕਬੂਤਰ ਖੰਭ ਸਿੱਟ ਕੇ ਨਹੀਂ ਬਹਿਣ ਲੱਗਦਾ ਮੱਚ ਕੇ ਨਾ ਸਿੱਪ ਨਹੀਂ ਕੱਢਦਾ ਉਹਨਾਂ ਚਿਰ ਕਬੂਤਰ ਨੂੰ ਪਾਣੀ 'ਤੇ ਨਹੀਂ ਕਰਨਾ ਚਾਹੀਦਾ ਇਸ ਤੋਂ ਬਿਨਾਂ ਹੋਰ ਕੀ ਪਛਾਣ ਆ ਕਬੂਤਰ ਦੀ ਵੀ ਪਾਣੀ ਇਹ ਮੰਗਦਾ ਹੁਣ ਕਬੂਤਰ ਦੀ ਪਛਾਣ ਤਾਂ ਬਸ ਇਹੀ ਹੁੰਦੀ ਹੈ ਮੇਨ ਤਾਂ ਇਹੀ ਹੈ ਜਦੋਂ ਕਬੂਤਰ ਪਾਣੀ ਮੰਗਦਾ ਉਦੋਂ ਫਿਰ ਘਟਣਾ ਸ਼ੁਰੂ ਹੁੰਦਾ ਇੱਕ ਵਾਰੀ ਓਕੇ ਹਾਂ ਜੇ ਕਬੂਤਰ ਚੱਲਦਾ ਚੱਲਦਾ ਵਾਰੀਆਂ ਤੋਂ ਕਬੂਤਰ ਘਟਣਾ ਸ਼ੁਰੂ ਹੋ ਗਿਆ ਉਦੋਂ ਸਮਝ ਲਓ ਪਾਣੀ ਮੰਗਦਾ ਹੁਣ ਇਹ ਮਤਲਬ ਇਹ ਕਨਫਰਮ ਨਹੀਂ ਹੈ ਜਾਨਵਰ ਵੀ ਦੇਖਣਾ ਵੀ ਹਫ਼ਤਾ ਉਡਾਉਣਾ ਤਾਂ ਹਫ਼ਤਾ ਹੀ ਉਡਾਉਣਾ ਕਈ ਵਾਰੀ 9 ਉਡਾਈਆਂ ਵੀ ਲੈ ਸਕਦੇ ਹਾਂ ਆਪਾਂ ਕਈ ਵਾਰ 4 ਵੀ ਖੜ ਸਕਦੇ ਹਾਂ 10 ਦਿਨ ਵੀ ਉੱਡ ਸਕਦਾ ਕਬੂਤਰ ਜਿਹੜੇ ਕੱਚੇ ਕਈ ਕਬੂਤਰ ਲੰਮੇ ਤੁਰਦੇ ਆ ਥੋੜ੍ਹੇ ਜਿਹੇ ਹੁਣ ਕਈ ਕਬੂਤਰ ਤਾਂ ਅਸੀਂ 20-20 ਇੱਕੀਆਂ ਦਿਨਾਂ ਤੋਂ ਵੀ ਬਜੀ ਛੱਡਤੇ ਜਿਹੜੇ ਕਬੂਤਰ ਪਤਾ ਲੱਗ ਗਿਆ ਵੀ ਦੂਜੀ ਤੀਜੀ ਵਾਰੀ ਜ਼ੋਰ ਲਾਉਣ ਲੱਗ ਗਏ ਕਬੂਤਰ ਪਾਣੀ ਵਾਲੇ ਕਬੂਤਰਾਂ ਦੇ ਨਾਲ ਉੱਡ ਕੇ ਮੰਗਦੇ ਉਹ ਛੇਤੀ ਪਾਣੀ ਮੰਗੂਗਾ ਕਬੂਤਰ ਓਕੇ ਹਾਂ ਜਿਹੜਾ ਜ਼ੋਰ ਲਾਉਂਦਾ ਕਈ ਹੁਣ ਆਇਆ ਵੀ ਉਹ ਥੋੜ੍ਹਾ ਉੱਡ ਕੇ ਕਬੂਤਰ ਬਹਿ ਗਏ ਚਲਿਆ ਉਹ ਲੰਮਾ ਹੋ ਕੇ ਤੁਰਦੇ ਆ ਹੌਲੀ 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 ਉਹ ਫਿਰ ਥੋੜ੍ਹਾ ਲੰਮਾ ਟਾਈਮ ਲੈ ਜਾਂਦੇ ਪਾਣੀ ਲੈਣ ਨੂੰ ਅੱਛਾ ਪਾਣੀ ਕਿੰਨੇ ਕੁ ਤੋਂ ਸਟਾਰਟ ਕਰਦੇ ਹੋ ਜਦੋਂ ਪਾਣੀ ਜਿਵੇਂ ਫਰਜ਼ ਕਰ ਲਓ ਵੀ 15 ਕੁ ML 10-15 ML ਤੋਂ ਸ਼ੁਰੂ ਕਰ ਲਈਦਾ ਸ਼ੁਰੂਆਤ ਹਾਂ 25-30 ML ਪਾਣੀ ਤੱਕ ਘਰੇ ਪਾਣੀ ਚੁਕਾ ਕੇ ਉਦੋਂ ਬਾਅਦ 'ਚ ਤਾਂ ਫਿਰ ਬਾਜੀ 'ਤੇ ਜਿੰਨਾ ਮਰਜ਼ੀ ਚੁਕਾ ਲਓ
ਜਦੋਂ ਪਤਾ ਲੱਗ ਗਿਆ ਵੀ 30 ml 35 ml ਪਾਣੀ ਲੈ ਗਿਆ ਕਬੂਤਰ, ਉਦੋਂ ਬਾਅਦ ਜਿੰਨਾ ਮਰਜ਼ੀ ਪਾਣੀ ਦੇ ਲਓ, 50 ਦੇ ਲਓ, 60 ਲੈ ਲਓ, ਅਸੀਂ ਤਾਂ 60 ml ਤੋਂ ਵੱਧ ਪਾਣੀ ਮੈਂ ਕਦੇ ਕਬੂਤਰ ਨੂੰ ਦਿੱਤਾ ਨਹੀਂ। ਬਾਜੀ 'ਤੇ ਵੀ ਨਹੀਂ ਦਿੱਤਾ? ਨਹੀਂ ਦਿੱਤਾ। ਸਹੀ ਹੈ ਜੀ। 60-65 ਬਸ, ਇਦੋਂ ਵੱਧ ਪਾਣੀ ਮੈਂ ਕਦੇ ਨਹੀਂ ਦਿੱਤਾ। ਲੋਕ 90 ml ਪਾਣੀ ਵੀ ਦੇ ਦਿੰਦੇ ਆ ਜੀ, ਪਰ ਨਹੀਂ, ਜਿਹੜਾ ਕਬੂਤਰ ਰੜ ਗਿਆ, ਬਾਜੀਆਂ ਵੀ ਇੱਕ ਦੋ ਉੱਡ ਗਿਆ, ਉਹਨੂੰ ਫਿਰ ਪਾਣੀ ਵੱਧ ਵੀ ਦੇ ਦਈਦਾ ਕਈ ਵਾਰੀ। ਅੱਛਾ, ਜਦੋਂ ਬਾਜੀਆਂ ਵੱਧ ਵੱਧ ਆ? ਹਾਂ, ਜਦੋਂ ਕਬੂਤਰ ਬਾਜੀਆਂ ਵੱਧ ਵੱਧ ਗਿਆ, ਉਹਦਾ ਫਿਰ ਪਾਣੀ ਵਧਾ ਵੀ ਲਈਦਾ ਥੋੜ੍ਹਾ ਜਿਹਾ। ਅੱਛਾ, ਪਾਣੀ ਜ਼ਿਆਦਾ ਦੇਣ ਖਾਤਰ ਕਈ ਬੰਦਿਆਂ ਦਾ ਹੁੰਦਾ, ਜ਼ਿਆਦਾ ਦੇਣ ਤੱਕ ਉਹ ਕਬੂਤਰ ਦੇ ਪੋਟੇ ਦਾ ਵੀ ਕੋਈ ਸਾਈਜ਼ ਦੇ ਵਿੱਚ ਕੋਈ ਦਾਣਾ ਪਾਣੀ ਇੱਦਾਂ ਦਾ ਪਾ ਕੇ ਕੋਈ ਕਰਨਾ ਪੈਂਦਾ? ਨਹੀਂ, ਮੇਰੇ ਦਿਮਾਗ 'ਚ ਤਾਂ ਨਹੀਂ ਹੈਗਾ ਇਹੋ ਜਿਹਾ, ਪਰ ਕਬੂਤਰਾਂ ਵਾਲੇ ਕਬੂਤਰ ਕਈ ਵਾਰੀ ਕਹਿੰਦੇ ਪਾਣੀ ਵੱਧ ਚੁਕਾਏ ਤਾਂ ਕਬੂਤਰ ਵੱਧ ਉੱਡਦਾ। ਮੇਰੇ ਵੀ ਕੱਲ੍ਹ ਹੀ ਦੇਣ 'ਚ ਆਈ ਹੈ ਇਹ ਗੱਲ, ਵੀ ਇਹ ਚੀਜ਼ ਦਾ ਵੀ ਫਰਕ ਪੈਂਦਾ? ਨਹੀਂ ਪੈਂਦਾ, ਇਹ ਤਾਂ ਮੈਂ ਵਹਿਮ ਮੰਨਦਾ। ਆਪਾਂ ਕਹਿੰਦੇ ਵੀ ਪਾਣੀ ਵੱਧ ਚੁਕਾਉਣ ਨਾਲ ਕਬੂਤਰ ਬਾਲਾ ਉੱਡ ਜਾਂਦਾ, ਨਹੀਂ ਬਾਲਾ ਉੱਡਦਾ। ਓਕੇ, ਕਬੂਤਰ ਦੀ ਨਸਲ ਨੇ ਉੱਡਣਾ ਅਤੇ ਕਬੂਤਰ ਦੀ ਸੰਭਾਈ ਨੇ ਉੱਡਣਾ। ਓਕੇ, ਹਾਂ। ਅੱਛਾ, ਕਬੂਤਰ ਕੱਢਣ ਤੋਂ ਪਹਿਲਾਂ ਕਿਵੇਂ ਤਿਆਰ ਕਰਨਾ? ਕਬੂਤਰ ਕੱਢਣ ਤੋਂ ਪਹਿਲਾਂ ਪਹਿਲਾਂ ਧੁੱਪ ਲਵਾਉਂਦੇ ਉਹਨੂੰ, ਜਿਵੇਂ ਜਾਲ 5-4 ਦਿਨ ਜਾਲ 'ਚ ਧੁੱਪ ਲਵਾਈ ਕਬੂਤਰ ਨੂੰ, ਧੁੱਪ ਲਵਾ ਕੇ ਉਹਨੂੰ ਹੌਲੀ ਹੌਲੀ ਫਿਰ ਪਤਾ ਵੀ ਹੁਣ ਛਤਰੀ ਜਿਵੇਂ, ਅਤੇ ਉਹਨੂੰ ਬਾ ਲਿਆ ਜਾਲ 'ਚ ਪਾਤਾ ਕੋਲ ਛੱਡ ਛੁੱਡ ਕੇ, ਅਤੇ ਫਿਰ ਹੌਲੀ ਹੌਲੀ ਤੋਰ ਲਈਦਾ ਬਸ ਛੱਡ ਕੇ ਉਹਨਾਂ ਨੂੰ। ਹਾਂ। ਅੱਛਾ, ਹੋਰ ਵੀ ਕੋਈ ਦੇਣਾ ਵੀ ਹੁੰਦਾ ਕੁਛ ਕੱਢਣ ਤੋਂ ਪਹਿਲਾਂ? ਨਹੀਂ, ਜਿਹੜੇ ਤਾਂ ਕਬੂਤਰ ਥੋੜ੍ਹੇ ਜਿਹੇ ਦਿਨ ਠੰਡੇ ਹੁੰਦੇ ਉਹਨਾਂ ਦਿਨਾਂ 'ਚ ਤਾਂ ਅਸੀਂ ਗੁੜ ਵੀ ਦਿੰਦੇ ਹਾਂ ਕਬੂਤਰ ਨੂੰ, ਗਰਮ ਕਰਨ ਦੀ ਖਾਤਰ। ਹਾਂ, ਬਣਿਆ ਵਿਆ ਗੁੜ ਦਿੰਦੇ? ਹਾਂ, ਜਦੋਂ ਜ਼ਿਆਦਾ ਲੋ ਪੈ ਜਾਂਦੀ ਉਦੋਂ ਥੋੜ੍ਹਾ ਜਿਹਾ ਘਟਾ ਦਈਦਾ। ਘਟਾ ਦਈਦਾ ਕਿ ਬੰਦ ਕਰਦੇ ਹੋ? ਨਹੀਂ, ਬੰਦ ਵੀ ਜਦੋਂ ਬਾਹਲੀ ਲੋ ਪੈਣ ਲੱਗ ਜਾਂਦੀ ਤਾਂ ਬੰਦ ਕਰ ਦਈਦਾ। ਅਤੇ ਜਿਵੇਂ ਹੁਣ ਆਮ ਨੋਰਮਲ ਦਿਨ ਹੁੰਦੇ ਆ ਕਬੂਤਰ ਦਿਨ ਛਪਾਉਣ ਲੱਗ ਜਾਂਦੇ, ਦਿਨਾਂ 'ਚ ਕੱਚੇ ਦਿਨ ਜਾਂ ਫੱਗਣ 'ਚ ਚੇ ਚੂ 'ਚ ਕੱਢ ਲਏ ਕਬੂਤਰ, ਉਦੋਂ ਫਿਰ ਤੱਕ ਮਾਰਨੀ ਖਾਤਰ ਗੁੜ ਵੀ ਦੇਣਾ ਪੈਂਦਾ ਕਬੂਤਰਾਂ ਨੂੰ ਦਿੰਦੇ ਹਾਂ। ਓਕੇ, ਹਾਂ। ਚਲੋ, ਇੱਕ ਉਸਤਾਦ ਜੀ ਹੋਰ ਜ਼ਰੂਰ ਦੱਸੋ, ਜ਼ਿਆਦਾਤਰ ਲੋਕਾਂ ਦੇ ਵਿੱਚ ਇਹ ਮਸਲਾ ਜ਼ਿਆਦਾ ਹੀ ਆ ਕਬੂਤਰ, ਕਿਉਂਕਿ ਮੈਂ ਤੁਹਾਡੇ ਕੋਲ ਤਾਂ ਗੱਲ ਕਰਦਾ, ਤੁਸੀਂ ਦੱਸੋਗੇ ਇਹ ਚੀਜ਼ ਦਾ। ਕਬੂਤਰ ਜੇ ਜ਼ਿਆਦਾ ਹੀ ਜ਼ੋਰ ਲਾ ਕੇ ਆਉਂਦਾ, ਕਈ ਵਾਰੀ ਕਬੂਤਰ ਘਰੇ ਹੀ ਵਾਲਾ ਫੜਕ ਜਾਂਦੇ ਨੇ, ਜ਼ਿਆਦਾ ਹੀ ਜ਼ੋਰ ਲਾ ਕੇ ਆ ਜਾਂਦੇ ਆ, ਉਹਨਾਂ ਨੂੰ ਉਸ ਟਾਈਮ ਕਵਰ ਕਰਨ ਦਾ ਕੋਈ ਹੱਲ? ਇਹਨਾਂ ਨੂੰ ਕਵਰ ਕਰਨ ਦਾ ਹੱਲ ਤਾਂ ਇਹ ਵੀ ਪਹਿਲਾਂ ਥੋੜ੍ਹੀ ਬੱਤੀ ਲਾਓ ਕਬੂਤਰ ਨੂੰ, ਜਿਹੜਾ ਕਬੂਤਰ ਜ਼ਿਆਦਾ ਜ਼ੋਰ ਲਾ ਕੇ ਆਉਂਦਾ ਪਾਣੀ ਨੇਕੇ ਦਮ ਪਿਓ ਕਬੂਤਰ ਮਰ ਜੂਗਾ ਉਹਨੂੰ। ਕਬੂਤਰ ਨੂੰ ਜਿਵੇਂ ਹੁਣ ਠੰਡੇ ਥਾਂ ਰੱਖਿਆ, ਥੋੜ੍ਹਾ ਪਾਣੀ ਦਿੱਤਾ, ਹੌਲੀ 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 ਉਹਨੂੰ ਪਾਣੀ ਵੀ ਛਿੱਟਾ, ਕਈ ਵਾਰੀ ਗਿੱਲਾ ਕੱਪੜਾ ਵੀ ਮਾੜਾ ਮੋਟਾ ਲਾ ਦਈਦਾ ਉਹਦੇ ਥੱਲੇ, ਫਿਰ ਉਹਨੂੰ ਹੌਲੀ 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 ਪਾਣੀ ਵਧਾਉਂਦੇ ਵਧਾਉਂਦੇ, ਜੇ ਭਾਵੇਂ 2 ਘੰਟੇ ਲੱਗ ਜਾਣ, 3 ਘੰਟੇ ਲੱਗ ਜਾਣ, ਜਿੰਨਾ ਚਿਰ ਪਾਣੀ ਪੂਰਾ ਨਹੀਂ ਕਬੂਤਰ ਕਰਦਾ ਅਤੇ ਕਬੂਤਰ ਭੁੱਖ ਨਹੀਂ ਮੰਨਦਾ, ਉਨਾ ਚਿਰ ਅਸੀਂ ਪਾਣੀ ਦੇਣਾ ਹੀ ਦੇਣਾ ਉਹਨੂੰ ਕਬੂਤਰ ਨੂੰ। ਭੁੱਖ ਬਗੈਰ ਮਾਰੇ ਬਗੈਰ ਉਹਦੀ, ਤੇਜ਼ ਮਾਰੇ ਬਗੈਰ ਅਸੀਂ ਬਦਾਮ ਨਹੀਂ ਦਿੰਦੇ ਕਬੂਤਰ ਨੂੰ। ਮਤਲਬ ਕਦੋਂ ਕਨਫਰਮ ਹੋ ਜਾਂਦਾ ਵੀ ਇਹਨੂੰ ਹੁਣ ਬਦਾਮ ਦੇ? ਜਦੋਂ ਇਹਦੀ ਤੇਜ਼ ਮਰ ਗਈ ਉਦੋਂ ਭੁੱਖ ਮੰਨੂਗਾ, ਉਦੋਂ ਚੂੰਝਾ ਮਾਰਨ ਲੱਗ ਜੂਗਾ, ਉਦੋਂ ਕਬੂਤਰ ਤੁਰੂਗਾ ਵੀ ਪਿੰਜਰੇ 'ਚ ਜਦੋਂ ਮੰਗੂਗਾ। ਜੇ ਪਾਣੀ ਕਬੂਤਰ ਦੇ ਅੰਦਰ ਤਾਂ ਪਿਆ ਹੋਇਆ ਤਾਂ ਕਬੂਤਰ ਲੂਹੀ ਪਾਲ ਕੇ ਬੈਠਾ ਰਹੂ। ਹਾਂ, ਉਹਨੂੰ ਪਲਟਣ, ਕਈ ਵਾਰੀ ਜੇ ਨਹੀਂ ਵਰਦਾ ਤਾਂ ਉਦੋਂ ਪਲਟਣ ਦਾ ਫਾਇਦਾ, ਪਲਟ ਸਕਦੇ ਹਾਂ, ਉਦੋਂ ਪਲਟ ਸਕਦੇ ਉਹਨੂੰ, ਪਲਟ ਵੀ ਸਕਦੇ ਆਪਾਂ ਦੁਬਾਰਾ ਪਾਣੀ ਦੇਣ ਵਾਸਤੇ, ਕਈ ਵਾਰ ਗਰਮ ਪਾਣੀ ਦੁਬਾਰਾ ਪਿਆ ਸਕਦੇ ਉਹਨੂੰ। ਹਾਂ, ਕਿੰਨੇ ਕੁ ਪਾਣੀ ਤੋਂ ਸਟਾਰਟਿੰਗ ਦਾ ਹੁੰਦਾ ਕਿ ਅੰਦਾਜ਼ੇ ਨਾਲ? ਨੋਰਮਲ ਜਿਵੇਂ 5 ml ਪਾਣੀ ਉਹਨੂੰ ਪਿਆ ਤਾਂ 2 ਘੁੱਟਾਂ ਭਰਾ ਤੀਆਂ ਕਬੂਤਰ ਨੂੰ। ਜਦੋਂ ਪਤਾ ਲੱਗ ਗਿਆ ਵੀ ਹੁਣ ਇਹ ਠੀਕ ਹੈ, ਪਾਣੀ ਹੋਰ ਮੰਗਦਾ, ਲੈ ਲੈਣੇ 5-4 ਮਿੰਟ ਵੇਟ ਕਰੀ ਉਹਦੀ, ਉਦੋਂ ਬਾਅਦ 'ਚ ਫਿਰ ਆਪਾਂ ਵੱਧ ਪਾਣੀ ਪਿਆ ਸਕਦੇ ਹਾਂ। ਜੇ ਫਿਰ ਖਿੱਚ ਗਿਆ ਫਿਰ ਆਪਾਂ ਹੋਰ ਪਿਆ ਸਕਦੇ ਹਾਂ, ਜੇ ਉਹੀ ਨਹੀਂ ਖਿੱਚਦਾ ਫਿਰ ਉਹਨੂੰ ਕਬੂਤਰ ਨੂੰ ਕਵਰ ਕਰਨਾ ਪਊਗਾ। ਫਿਰ ਅਸੀਂ ਜਿਹੜੇ ਨੁਕਤੇ ਹੁੰਦੇ ਆਪਣੇ ਹੋਰ ਵੀ ਕਬੂਤਰਬਾਜੀ ਦੇ, ਠੰਡੀਆਂ ਚੀਜ਼ਾਂ ਦੇ ਦਿੰਦੇ ਹਾਂ, ਉਹ ਜਿਵੇਂ ਠੰਡੇ ਥਾਂ ਰੱਖਤਾ, ਜਿੰਨਾ ਚਿਰ ਵਰਦਾ ਨਹੀਂ ਕਬੂਤਰ ਉਹਨੂੰ ਪਾਣੀ ਉਨਾ ਚਿਰ ਅਸੀਂ ਦਿੰਦੇ ਨਹੀਂ ਪੂਰਾ ਪ੍ਰੋਪਰ, ਫਿਰ ਵਧਾ ਕੇ ਉਹਨੂੰ ਬਦਾਮ ਦਿੰਦੇ ਹਾਂ, ਜਿੰਨਾ ਚਿਰ ਭੁੱਖ ਨਹੀਂ ਮੰਨਦਾ, ਭਾਵੇਂ ਸਾਰੀ ਦਿਹਾੜੀ ਲੰਘੇ ਭਾਵੇਂ ਦੂਜੇ ਦਿਨ ਚੁਗੇ। ਮਤਲਬ ਸਾਫ਼ ਗੱਲ ਤਾਂ ਇਹ ਹੈ ਵੀ ਜੇ ਫਿਰ ਵੀ ਆਹ ਚੀਜ਼ਾਂ ਤੋਂ ਕਰਨ ਤੋਂ ਬਾਅਦ ਵੀ ਨਹੀਂ ਚੱਲਦਾ, ਇਦੋਂ ਬਾਅਦ ਉਸਤਾਦੀ ਕੰਮ ਕਰਦੀ ਹੈ? ਉਸਤਾਦੀ ਕੰਮ ਕਰਦੀ ਉਦੋਂ ਬਾਅਦ, ਉਦੋਂ ਬਾਅਦ 'ਚ ਹਾਂ ਵਿੱਚ ਲੋਕ ਵੀਰੇ ਇੱਦਾਂ ਇਹਨੂੰ ਇੱਦਾਂ ਕਰ ਲਓ, ਇਹਨੂੰ ਇੱਦਾਂ ਕਰ ਲਓ, ਬਿਠਾ ਲਓ, ਇਹਨੂੰ ਐਂ ਕਰ ਲਓ, ਉਹ ਜੇ ਇਦੋਂ ਬਾਅਦ ਵੀ ਤੁਹਾਡਾ ਨਹੀਂ ਕਵਰ ਹੁੰਦਾ ਕਬੂਤਰ ਤਾਂ ਉਹੀ ਗੱਲ ਫਿਰ ਉਸਤਾਦ ਸਗਿਰਦੀ ਵਾਲੀ ਗੱਲ, ਜਿਵੇਂ ਉਸਤਾਦ ਜੀ ਨੇ ਦੱਸਿਆ ਵੀ ਨੁਕਤੇ ਹੁੰਦੇ ਆ ਵੀਰੇ, ਉਹ ਚੀਜ਼ਾਂ ਕਵਰ ਕਰਦੀਆਂ ਜਾਨਵਰ ਨੂੰ, ਹੈ ਨਾ। ਪਹਿਲਾਂ ਤੁਹਾਡਾ ਟ੍ਰੀਟਮੈਂਟ ਆਪਣਾ ਜਿਹੜਾ ਤੁਸੀਂ ਆਪਣੇ ਬੱਲੀਓਂ ਕਰ ਸਕਦੇ ਹੋ, ਇਸ ਤੋਂ ਬਾਅਦ ਤੁਹਾਡਾ ਉਸਤਾਦੀ ਸਗਿਰਦੀ ਦਾ ਨੁਕਤੇ ਲਾ ਲਓ ਜਾਂ ਗੁੜ ਲਾ ਲਓ ਜਾਂ ਚਲੋ ਜੋ ਵੀ ਦਵਾਈਆਂ ਬੂਟੀਆਂ ਜਿਹੜੀਆਂ ਦਿੰਦੇ ਨੇ ਉਸਤਾਦ, ਉਹ ਚੀਜ਼ ਹੋ ਜਾਂਦੀਆਂ। ਬਸ ਜਲਾਬ ਨੂੰ ਠਾਰ ਲਓ, ਠਾਰ ਕੇ ਇੱਕ ਦੇ ਵੱਡੋਂ ਕਬੂਤਰਾਂ ਨੂੰ ਦੇਣਾ ਖਾਲੀ, ਕਬੂਤਰਾਂ ਨੂੰ ਜੋ ਕਬੂਤਰ ਖਾਲੀ ਹੋਣਾ, ਖਾਲੀ, ਹਾਂ ਖਾਲੀ ਪੇਟ, ਇੱਕ ਦਿਨ ਪਹਿਲਾਂ ਅਨਾਜ ਘੱਟ ਪਾਓ, ਦਾਣੇ ਘੱਟ ਪਾਓ ਕਬੂਤਰਾਂ ਨੂੰ, ਬਸ ਫਿਰ ਉਹ ਦੇ ਕੇ ਜਦੋਂ ਖਾਲੀ ਹੋਊਗਾ ਕਬੂਤਰ ਸਾਰੀ ਲਗਭਗ ਪੱਟ ਦਿੰਦੇ ਅੰਦਰੋਂ ਜਿੰਨੀ ਵੀ ਹੁੰਦੀ ਹੈ, ਫਿਰ ਉਹਨਾਂ ਨੂੰ ਇੱਕ ਵਾਰੀ ਉਹਦੇ ਉੱਪਰ ਦੀ ਪ੍ਰੋਪਰ ਪਾਣੀ ਦਿਓ ਫੋਕਾ, ਜਦੋਂ ਪਾਣੀ ਖਿੱਚ ਲਿਆ ਉਦੋਂ ਬਾਅਦ 'ਚ ਫਿਰ ਜੋ ਵੀ ਖੁਰਾਕ ਦੇਣੀ ਉਹਨਾਂ ਨੂੰ, ਦਾਣਾ ਪਾਣੀ ਜੋ ਵੀ ਦੇਣਾ ਉਹ ਦਿਓ, ਕਬੂਤਰ ਤੁਹਾਡੇ ਵਜਨ ਵੀ ਚੱਕਣਗੇ, ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਕਬੂਤਰ ਦੱਸ ਦੇਣਗੇ ਵੀ ਕਬੂਤਰਾਂ ਨੇ ਰੰਗ ਬਦਲਿਆ ਅਤੇ ਵਜਨ ਚੱਕਿਆ ਕਬੂਤਰਾਂ ਨੇ।
ਇਹ ਲਾਉਣਾ ਕਿੰਨੇ ਵਾਰੀ ਆ ਜਾਂ ਮਤਲਬ ਇੱਕ ਸਾਲ 'ਚ ਜਾ ਕੇ ਜਿਵੇਂ ਹੁਣ ਬੱਚੇ ਗਜਾ ਲਏ ਹੁਣ ਅਸੀਂ ਕਹਿ ਰਹਾਂ ਉਦੋਂ ਲਾਵਾਂਗੇ ਬੰਦ ਕਰਨ ਵੇਲੇ ਅਤੇ ਉਦੋਂ ਬਾਅਦ ਜਦੋਂ ਕਬੂਤਰ ਕੱਢਣੇ ਆ ਕੱਢਣ ਤੋਂ ਪਹਿਲਾਂ ਫਿਰ ਅਸੀਂ ਦਸ ਪੰਦਰਾਂ ਦਿਨ ਪਹਿਲਾਂ ਸਾਰੇ ਕਬੂਤਰਾਂ ਨੂੰ ਲਾ ਦੇਣਾ ਕਬੂਤਰ ਕੱਢਣ ਤੋਂ ਪਹਿਲਾਂ ਲਾਉਣਾ ਕੱਢਣ ਤੋਂ ਪਹਿਲਾਂ ਜੀਆਂ ਵਾਲੀ ਵੀ ਉਦੋਂ ਲਾਉਣੀ ਹੈ ਅਤੇ ਜਲਾਬ ਵੀ ਉਦੋਂ ਲਾਉਣਾ ਇੱਕ ਹਫ਼ਤੇ ਦਾ ਫਰਕ ਪਾ ਕੇ ਇਹਨਾਂ ਦਾ ਅੱਛਾ ਮਤਲਬ ਕਿ ਜੇ ਪਹਿਲਾਂ ਜਲਾਬ ਲਾਉਣਾ ਤਾਂ ਇੱਕ ਹਫ਼ਤੇ ਬਾਅਦ ਲਾਉਣੀ ਉਹਨੇ ਉਹ ਜਲਾਬ ਹੈ ਜਿਹੜਾ ਇਹ ਜੀਆਂ ਦਾ ਕੰਮ ਵੀ ਕਰਦਾ ਜੀ ਵੀ ਕੱਢਦਾ ਵਿੱਚੋਂ ਇਸੇ ਕਰਕੇ ਹੀ ਇਹ ਕਾਮਯਾਬ ਹੈ ਇਸੇ ਕਰਕੇ ਕਬੂਤਰ ਵਜਨ ਚੱਕਦਾ ਜਿਹੜੇ ਪੋਟੇ ਵਾਲੇ ਪੇਟੀ ਵਾਲੇ ਬਰੀਕ ਜੀ ਹੁੰਦੇ ਆ ਉਹ ਵੀ ਕੱਢ ਦਿੰਦਾ ਹੈ ਹਾਂ ਅਤੇ ਜੇ ਆਪਾਂ ਇਹ ਦੇਖੀਏ ਵੀ ਕਈ ਵਾਰ ਕਿ ਘਰ ਪੋਟਾ ਰੋਕ ਜੇ ਕਬੂਤਰ ਉਹਦਾ ਕੋਈ ਹੱਲ ਉਹਦਾ ਹੱਲ ਹੈਗਾ ਉਹਦਾ ਹੱਲ ਆਲੂ ਬੁਖਾਰੇ ਨੂੰ ਵਾਲ ਲਓ ਆਲੂ ਬੁਖਾਰਾ ਵਾਲ ਕੇ ਠਾਰ ਕੇ ਜਿਹੜਾ ਕਬੂਤਰ ਪੋਟਾ ਰੁਕਦਾ ਉਹਨੂੰ ਖਾਲੀ ਕਰਕੇ ਆਲੂ ਬੁਖਾਰਾ ਦੋ ਵਾਰੀ ਦਿਓ ਦੇੜੀ 'ਚ ਪਾਣੀ ਦਿਓ ਅਤੇ ਥੋੜ੍ਹੇ ਦਾਣੇ ਪਾਓ ਗਿੱਲੇ ਕਰਕੇ ਦੇਣ ਤੋਂ ਬਾਅਦ 'ਚ ਕਣਕ ਭਿਉਂ ਲਓ ਥੋੜ੍ਹੀ ਜਿਹੜਾ ਪੋਟਾ ਰੁਕਦਾ ਉਹਨੂੰ ਦੋ ਚਾਰ ਦਿਨ ਤੁਸੀਂ ਐਂ ਕਰੋ ਵੀ ਥੋੜ੍ਹੀ ਖੁਰਾਕ ਪਾਇਓ ਭਿਉਂ ਕੇ ਅਤੇ ਕਬੂਤਰ ਤੁਹਾਡਾ ਠੀਕ ਹੋ ਜੂਗਾ ਓਕੇ ਵਜਨ ਵੀ ਚੱਕੂਗਾ ਅਤੇ ਰਾਸ਼ਨ ਵੀ ਸਹੀ ਲੈਣ ਲੱਗ ਜੂ ਓਕੇ ਹਾਂ ਅੱਛਾ ਮਤਲਬ ਪਾਣੀ ਦਵਾਈ ਦੀ ਗੱਲ ਕਰੀ ਤੂੰ ਇਹ ਕਿਹੜੀ ਲਾਉਂਦੇ ਹੋ ਪੇਪਰਾਜੀਨ ਦਾ ਕਿੰਨੀ ਕੁ ਲਾਉਂਦੇ ਹੋ ਅਸੀਂ ਪੇਪਰਾਜੀਨ ਤਾਂ ਮੈਂ ਤਾਂ ਹਾਈਟੈਕ ਮਿਲਾ ਕੇ ਲਾਉਂਦਾ ਦੋਨੇ ਕੀ ਡੋਜ਼ ਰੱਖਦੇ ਹੋ ਡੋਜ਼ ਰੱਖਦੇ ਜਿਵੇਂ ਹੁਣ 20 ਕਬੂਤਰ ਹੋ ਗਏ ਇੱਕ ਢੱਕਣ ਪੇਪਰਾਜੀਨ ਦਾ ਹੋ ਗਿਆ ਇੱਕ ਢੱਕਣ ਅਸੀਂ ਪਾਉਂਦੇ ਉਹਦਾ ਹਾਈਟੈਕ ਦਾ ਜੀ ਦੋਨੇ ਮਿਲਾ ਕੇ ਪਾਣੀ 'ਚ ਪਹਿਲਾਂ ਮਿੱਠਾ ਘੋਲ ਲਈਦਾ ਥੋੜ੍ਹਾ ਜਿਹਾ ਮਿੱਠਾ ਘੋਲ ਕੇ ਕਿੰਨੇ ਕੁ ਪਾਣੀ 'ਚ ਜਾ ਕਾਹ 'ਚ ਜਿਵੇਂ ਹੁਣ 20 ਕਬੂਤਰਾਂ ਨੂੰ ਦੇਣਾ 20 ਨਲਕੀਆਂ ਪਾਣੀ ਦੀਆਂ ਪਾ ਲਈਆਂ ਉਹਦੇ 'ਚ ਪਹਿਲਾਂ ਚਮਚਾ ਖੰਡ ਦਾ ਘੋਲ ਲੈਣਾ ਉਹਨੂੰ ਘੋਲ ਕੇ ਉਹਦੇ ਵਿੱਚ ਬਸ ਫਿਰ ਇੱਕ ਢੱਕਣ ਦੋਨਾਂ ਦਾ ਪਾ ਕੇ ਉਹ ਦੇ ਦਈਦੀ ਹੈ ਬਸ ਇਸ ਹਿਸਾਬ ਨਾਲ ਲਾਉਂਦੇ ਅਸੀਂ ਤਾਂ ਬਹੁਤ ਵਧੀਆ ਰਿਜ਼ਲਟ ਆਉਂਦਾ ਪੂਰਾ ਹੀ ਵਧੀਆ ਕੰਮ ਕਰਦੀ ਸਹੀ ਕਰਦੀ ਹੈ ਸਾਰਾ ਸਹੀ ਪੂਰਾ ਪ੍ਰੋਸੀਜਰ ਤੁਸੀਂ ਵੀ ਵਰਤਿਆ ਮੇਰੇ ਖਿਆਲ ਵਰਤਦਾ ਮੈਂ ਵਰਤਿਆ ਵਰਤਦੇ ਵੀ ਹੈ ਹਾਂ ਹੋਰ ਕਬੂਤਰਾਂ ਨੂੰ ਇੱਕ ਇਹ ਦੱਸੋ ਵੀ ਡੋਮਟਰ ਦੇਈ ਜਾਂਦੇ ਆ ਜਿਹੜੀ ਡੋਮਟਰ ਬਣੀ ਹੈ ਸਿਰਫ ਕੁੱਤੇ ਵਾਸਤੇ 10 ਕਿਲੋ ਵੇਟ 'ਤੇ ਲੱਗਦੀ ਆ ਕਬੂਤਰਾਂ ਦਾ ਕੀ 20 ਕਿਲੋ ਵੇਟ 'ਤੇ ਲੱਗਦੀ ਹੈ ਇਹ ਕਬੂਤਰ ਵਾਸਤੇ ਡੋਮਟਰ ਨਹੀਂ ਗਿਆ ਹੀ ਲੀਵਰ 'ਤੇ ਇਫੈਕਟ ਕਰਦੀ ਹੈ ਡਾਇਰੈਕਟ ਹੀ ਕਰੂੰ ਮੇਰੇ ਹਿਸਾਬ ਨਾਲ ਕਰਦੀ ਹੈ ਡੋਮਟਰ ਜੀ ਜ਼ਰੂਰ ਕੱਢਦੀ ਹੈ ਲੋਕਾਂ ਨੂੰ ਮੈਂ ਆ ਵੀ ਜੀ ਕੱਢਦੀ ਹੈ ਪਰ ਇਹ ਲੀਵਰ 'ਤੇ ਇਫੈਕਟ ਕਰਦੀ ਹੈ ਇਹ ਨਹੀਂ ਦੇਣੀ ਚਾਹੀਦੀ ਡੋਮਟਰ ਮਾੜੀ ਹੈ ਇਹਦੇ ਵਾਸਤੇ ਹਾਂ ਈਜੀ ਪਿੱਟ ਵੀ ਵਰਤੀ ਜਾਂਦੇ ਆ ਪਰ ਅਸੀਂ ਨਹੀਂ ਵਰਤੀ ਅਸੀਂ ਤਾਂ ਅਸੀਂ ਆਪਦੇ ਵੇਲੇ ਪਹਿਲਾਂ ਕੀ ਕਰਦੇ ਜਦੋਂ ਇਹ ਦਵਾਈਆਂ ਨਹੀਂ ਸੀਗੀਆਂ ਅਸੀਂ ਨੈਲ ਵਰਮ ਦੇਂਦੇ ਸੀ ਭੇਡਾਂ ਦੇਣ ਵਾਲਾ ਹੁੰਦਾ ਸੀ ਪਰ ਉਹਦਾ ਹਰੇਕ ਬੰਦੇ ਨੂੰ ਤਜਰਬਾ ਨਹੀਂ ਹੈ ਲਾਉਣ ਦਾ ਕਈ ਬੰਦੇ ਕਰਦੇ ਆ ਸਿੱਧਾ ਪਾਣੀ 'ਚ ਘੋਲ ਕੇ ਦੇਦਾ ਅਤੇ ਕਬੂਤਰ ਗਲਾਸ਼ ਕੇ ਪੁੱਠੇ ਹੋ ਜਾਂਦੇ ਆ ਅੱਜ ਦੱਸ ਦਿਓ ਵੀ ਫਿਰ ਜੇ ਕੋਈ ਤੁਹਾਡੀ ਗੇਮ 'ਚ ਨਹੀਂ ਹੈ ਤਾਂ ਨਹੀਂ ਲੱਗਦਾ ਗੁੜ 'ਚ ਮਿਲਾ ਕੇ ਲੱਗਦਾ ਜਿਵੇਂ ਗੁੜ ਬਣਾ ਲਿਆ ਉਹਦੀ ਨਿੱਕੀ ਨਿੱਕੀ ਰੋਟੀ ਬਣਾ ਲਓ ਉਹਦੇ ਵਿੱਚ ਦਿਓ ਪਹਿਲਾਂ ਪਾਣੀ ਨਹੀਂ ਦੇਣਾ ਕਬੂਤਰ ਨੂੰ ਵੱਧ ਪਹਿਲਾਂ ਉਹਨੂੰ ਕਦੇ ਵੀ ਜੇ ਲਾਉਣਾ ਨੈਲ ਵਰਮ ਲਾਓ ਤੁਸੀਂ ਨੈਲ ਵਰਮ ਦਾ ਤਜਰਬਾ ਵੇਖਿਓ ਜੀ ਇਹਦੇ ਨਾਲ ਉਹ ਬੈਸਟ ਕੰਮ ਕਰਦਾ ਜਿੰਨੇ ਕਬੂਤਰ ਉਹਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ ਵੱਟ ਕੇ ਉਹਦੀਆਂ ਨੱਪ ਕੇ ਹਥੇਲੀ ਦੇ ਉੱਤੇ ਛੋਟੀ ਜਿਹੀ ਰੋਟੀ ਬਣਾ ਲਓ ਉਹਦੇ ਵਿੱਚ ਸੀਖ ਦੇ ਨਾਲ ਸੀਖ ਦੀ ਕੰਨੀ 'ਤੇ ਚੜ੍ਹਾ ਕੇ ਉਹਦੇ ਵਿੱਚ ਰੱਖ ਕੇ ਉਹਨੂੰ ਗੋਲ ਕਰ ਦਿਓ ਜੀ ਰੋਟੀ ਨੂੰ ਜੀ ਉਹਨੂੰ ਦਿਓ ਪਾਣੀ ਨਹੀਂ ਦੇਣਾ ਕਬੂਤਰ ਨੂੰ ਵੱਧ ਤੋਂ ਵੱਧ 2-2.5 ml ਪਾਣੀ ਦੇਣਾ ਜਿਹਦੇ ਨਾਲ ਖੁਰਜੇ ਜਦੋਂ 15-20 ਮਿੰਟ ਤੋਂ ਅੱਧਾ ਘੰਟਾ ਕਬੂਤਰ ਨੂੰ ਹੋ ਗਿਆ ਦਿੱਤੇ ਨੂੰ ਉਦੋਂ ਬਾਅਦ 'ਚ ਪਾਣੀ ਦਿਓ ਉਦੋਂ ਬਾਅਦ 'ਚ ਤੁਸੀਂ ਰਿਜ਼ਲਟ ਵੇਖੋ ਨਹੀਂ ਦੇਣਾ ਕਦੋਂ ਇਹ ਵੀ ਨਿਰਣੇ ਕਾਲ ਦੇ ਖਾਲੀ ਪੇਟ ਖਾਲੀ ਓਕੇ ਹਾਂ ਇਹ ਵੀ ਮਤਲਬ ਕਿ ਕਬੂਤਰ ਕੱਢਣ ਤੋਂ ਪਹਿਲਾਂ ਅਸੀਂ ਕੀ ਕਰਦੇ ਪਹਿਲਾਂ ਅਸੀਂ ਲਾਲ ਮਿਰਚਾਂ ਦੇਂਦੇ ਲੱਸੀ 'ਚ ਪਾ ਕੇ ਖੱਟੀ ਲੱਸੀ ਹੋਣੀ ਖੱਟੀ ਚੀਟ ਅੱਛਾ ਜੀ ਉਹ ਕੰਮ ਕਰਦੀ ਕਬੀਲਾ ਦਿੰਦੇ ਹੁੰਦੇ ਅੱਗੇ ਭੇਡਾਂ ਨੂੰ ਬੱਕਰੀਆਂ ਨੂੰ ਕਟਰੂਆਂ ਨੂੰ ਦੇਂਦੇ ਕਟਰੂਆਂ ਦੇ ਮਲੱਪ ਪੈ ਜਾਂਦੇ ਕਬੀਲਾ ਵੀ ਵਰਤਦੇ ਰਹੇ ਅਸੀਂ ਅੱਛਾ ਲੱਸੀ ਖੱਟ ਬਾਅਦ 'ਚ ਦਵਾਈਆਂ ਚੱਲ ਪਈਆਂ ਇਹ ਹੁਣ ਇਹ ਦਵਾਈਆਂ ਦੇਣ ਲੱਗ ਗਏ ਪਰ ਹਾਈਟੈਕ ਹੈ ਜਿਹੜੀ ਹਾਈਟੈਕ ਦਾ ਸਭ ਤੋਂ ਵਧੀਆ ਰਿਜ਼ਲਟ ਹਾਈਟੈਕ ਦਾ ਹਾਈਟੈਕ ਕੋਈ ਵੀ ਸਾਈਡ ਇਫੈਕਟ ਨਹੀਂ ਕਰਦੀ ਜੀ ਹਾਂ ਓਕੇ ਹੋਰ ਵੀ ਦਵਾਈਆਂ ਨੇ ਜਿਵੇਂ ਉਹ ਦਵਾਈਆਂ ਤੋਂ ਬਚ ਕੇ ਜੇ ਆਪਾਂ ਜਿਵੇਂ ਪਹਿਲਾਂ ਤੁਹਾਡੇ ਵਾਲੇ ਪੁਰਾਣੇ ਤਰੀਕਿਆਂ 'ਚ ਚੱਲੀਏ ਬੈਸਟ ਨੇ ਦਵਾਈਆਂ ਨਾਲੋਂ ਹਾਂ ਪੂਰਾ ਵਧੀਆ ਬੈਸਟ ਸਭ ਤੋਂ ਵਧੀਆ ਨਿਲਵਰਮ ਹੁਣ ਅਸੀਂ ਪਰ ਪਿਛਲੇ ਸਾਲ ਅਸੀਂ ਬਾਜੀਆਂ ਛੱਡੀਆਂ ਓਡੀ ਦੇ ਘਰੋਂ ਮੇਰੇ ਖਿਆਲ 'ਚ ਵੀ ਸਾਡੇ ਏਰੀਏ 'ਚੋਂ ਸਾਡਾ ਰਿਕਾਰਡ ਸੀ ਜੀ ਮੈਂ ਪਿੰਡ ਵੀ ਗਿਣਾ ਸਕਦਾ ਲੋਕ ਤਾਂ ਊਂ ਕਹਿੰਦੇ ਨੇ ਅਸੀਂ ਇੰਨੀਆਂ ਜਿੱਤੀਆਂ ਅਸੀਂ ਜਿਹੜੇ ਪਿੰਡਾਂ 'ਚੋਂ ਅਸੀਂ ਲਗਾਤਾਰ ਬਾਜੀਆਂ ਜਿੱਤੀਆਂ 5 ਪਿੰਡ ਤਾਂ ਅਸੀਂ ਲਗਾਤਾਰ ਗੋਨਿਆਣਾ ਤਿੰਨ ਕੋਣੀ ਜੀਦਾ ਰਮਾਣਾ ਮਲੂਕਾ ਅਤੇ ਆ ਸੁਖਾਨੰਦ ਹੋ ਗਿਆ ਕੋਟਲਾ ਹੋ ਗਿਆ ਆਪਣਾ ਹਰੀਨੋ ਹੋ ਗਿਆ ਸਾਰੇ ਪਿੰਡਾਂ ਛੱਡੇ ਅਸੀਂ ਸਾਰੇ ਕਬੂਤਰਾਂ ਨੂੰ ਮੈਂ ਨਿਲਵਰਮ ਦਿੱਤਾ ਸੀ ਜੀ ਮੈਂ ਦਵਾਈ ਦਿੱਤੀ ਨਹੀਂ ਪਿਛਲੇ ਸਾਲ ਅੱਛਾ ਜੀ ਇੰਨਾ ਵਧੀਆ ਰਿਜ਼ਲਟ ਆਇਆ ਕਬੂਤਰਾਂ ਦਾ ਜਿਹਦਾ ਹਿਸਾਬ ਕੋਈ ਓਕੇ ਹਾਂ
सही है। अच्छा खट्टी लस्सी की गल करी, खट्टी लस्सी का होर कितने फायदा होंगे? खट्टी लस्सी लीवर नू सही करती है। अगे की थी ना, अगे जे किसी बंदे नू पीलिया हो जाता ही, जेडे हकीम सी पुराने वैद हुंदे सीगे, उन्होंने खट्टी लस्सी जां खट्टी दही ते तारे मीरे दी तली देंदे सी। जदों पीलिया हुंदा ही, पीलिए दे नाल की हुंदा, पीलिए दे नाल जिहड़ा अपना लीवर हुंदा, लीवर दे विच ना इह जिहड़ा फिल्टर हुंदा उहदे रोम बंद हो जांदे, शराख बंद हो जांदे उहदे, जिवें किसी चीज़ नाल आपां कह दईए वी चकलाई वाली चीज़ नाल लेप हो गया, उहदे चों खुराक हजम होण हट जांदी है। जिवें आपां कह दईए पोटा जाम हो गया कबूतर दा, जदों उह जाम हो जांदा अंदरों ते खून प्रॉपर बनदा नहीं, उहदे नाल वजन नहीं चकदा। इह खट्टी लस्सी जिहड़ी आ इहनूं पटदी आ, इहनूं चकदी आ, थोड़ी जिही लाल मिर्च पा लैंदे विच, इहने फिर जो पटती है दो दिन दित्ती इह इह सैट कर दिंदी अंदरों कबूतर नूं। असीं आपदे वेले इह वरतदे रहे आ। वाधू दिंदे किन्ने कि सी दिंदी? जिवें हुण आपां 25-30 ml पाणी दिंदे आ, पाणी दे नाल दिंदी 20 ml देती। मिर्च किन्ने कु पाउंदे सी? मिर्च मैं ना मात्र चूंडी पा ली, हुण ऐ तां इह नहीं वी आपां चमचा पा लांगे उहदे च, जिवें ना मात्र आपां चूंडी नाल चक लैंदे आ, इक तां हो गई पीसी वी मिर्च। अच्छा हाँ सही है। हाँ उह कम करदी पूरा वधिया रिजल्ट आ उहदा। ओके हाँ। अच्छा कबूतर सुकण तो लाइए जी उस्ताद जी, सुकण तो कई बार कबूतर सुकण लग जाता घर, उहदे वास्ते कोई ट्रीटमेंट? सुकण जिहड़ा कबूतर सुकदा जाए सिप कढ जे किन्ना, कई कबूतर हुण फटी वर्गे हो जाते, कल्ली हड्डी दिसण लग जाती है थल्लों, उहदे वास्ते लाल मिर्च दे बी कढ लो तुसीं जी, उहनू सरों दे तेल च भिउं लो जी, सरों दे तेल दे विच भिउं के उह घट्टो घट्ट 20 बी दिओ इक कबूतर नूं। किन्ना क टाइम भिउणे आ? जिवें शाम नूं देणे आ सुबह छड़ते, सुबह देने शाम नूं सिड़ते 12 घंटे जी। उहनूं उह जदों बी देते उदों बाद च अपना जिहड़ा ड्रापर हुंदा बच्चां वाला उहदे नाल 10 बूंदां सरों दे तेल दीआं दे दो उपर दी। अच्छा बी कढणे ने? बी दे देणे आ विच। अच्छा कबूतर नूं दे देणे आ बी पहलां जी, उहदे उत्तां दी उह ड्रापर नाल तेल दे दिओ तुसीं, उहनूं छड दिओ जदों 10-15 मिंट हो गए, उदों बाद च 10 ml पाणी दे दिओ तुसीं, 4-5 दिन लगातार करके वेख लो, तुहानूं कबूतर दा रिजल्ट आप ही आ जी। लगातार देणा कि गैप देणा? लगातार 4-5 दिन देना। हाँ ओके हाँ रिजल्ट सही आता उहदा? बिल्कुल। यह भी तुसीं यूज करिया? बहुत ज़्यादा, एक बारी नहीं कई बारी यूज किया जी। हाँ ओके सब तो वधिया रिजल्ट है इहदा। सही है। हाँ चलो अच्छा जिस तरह बीमारिया की गल करते हैं आप, बीमारिया तो वैसे चलो अंत ही नहीं, जिहड़ी बीमारी अपने घर आके आई है तो तुसीं ठीक करी आ, वह बीमारी का दस दो, क्योंकि ਸਾਡਾ ਕੀ ਹੁੰਦਾ ਵੀਰੇ ਅਸੀਂ ਬਿਮਾਰੀਆਂ ਪੁੱਛ ਲੈਂਦੇ ਹਾਂ ਵਾਲੀਆਂ। ਹੁਣ ਜਿਹੜੀ ਕੁੰਡੀ ਵਾਲੀ ਬਿਮਾਰੀ ਹੈਗੀ ਆਪਣੇ ਕਬੂਤਰਾਂ ਨੂੰ ਆਉਂਦੀ, ਆਮ ਘੁੱਕਣ ਵਾਲੀ ਬਿਮਾਰੀ ਆ ਜਾਂਦੀ ਹੈ ਕਬੂਤਰਾਂ ਨੂੰ, ਕਈ ਬੰਦੇ ਕਹਿੰਦੇ ਮੈਂ ਲਸੋਟਾ ਪਾਤਾ ਜੀ, ਮੈਂ ਆਪਣਾ R2B ਲਾਤਾ ਜੀ, ਟੀਕੇ ਦਾ ਰਿਜ਼ਲਟ ਬਿਲਕੁਲ ਸਹੀ ਆ ਉਹਦਾ R2B ਦਾ ਜੀ, ਪਰ ਉਹਦੇ ਲਾਉਣ ਦਾ ਤਰੀਕਾ ਸਹੀ ਨਹੀਂ, ਲੋਕਾਂ ਦਾ ਇੱਕ ਵਾਰੀ ਲਾ ਕੇ ਅਸੀਂ ਕਹਿੰਦੇ ਨੇ ਵੀ ਇਹਦਾ ਰਿਜ਼ਲਟ ਅਜੇ ਨਹੀਂ ਆਉਂਦਾ। ਪਹਿਲਾਂ ਇਹ ਦੱਸੋ ਵੀ ਟੀਕੇ ਲਾ ਕੇ ਕਬੂਤਰ ਉੱਡਦੇ ਆ ਤੋਂ ਬਾਅਦ? ਪਹਿਲਾਂ ਤਾਂ ਇਹ ਦੱਸੋ ਜੇ ਕੋਈ ਤੁਸੀਂ ਕਰਿਆ ਤਜਰਬਾ। ਨਹੀਂ ਕਬੂਤਰ ਨੂੰ ਫਰਕ ਪਾਉਂਦੇ ਆ, ਉੱਡਣ 'ਚ ਫਰਕ ਪਾਉਂਦਾ ਹੈ, ਲਸੋਟੇ ਟੀਕੇ ਨਾਲ ਕਬੂਤਰ ਵੱਧ ਵੀ ਉੱਡ ਜਾਂਦੇ ਆ, ਪਰ ਬਾਜੀ 'ਤੇ ਨਹੀਂ ਕਾਮਯਾਬ ਹੁੰਦੇ, ਘਰੇ ਉੱਡ ਜਾਂਦੇ ਆ, ਘਰੇ ਵੱਧ ਉੱਡਣਗੇ, ਖੁਰਾਕੇ ਵੱਧ ਉੱਡਣਗੇ ਜੀ, ਘਰੇ ਰੱਜੇ ਵੀ ਕਬੂਤਰ ਵੱਧ ਉੱਡਦੇ ਉਹਦੇ ਨਾਲ ਜੀ, ਪਰ ਜੇ ਕਬੂਤਰ ਦੀ ਸੰਭਾਈ ਕਰਾਂਗੇ ਕਬੂਤਰ ਘੱਟ ਉੱਡਦਾ। ਓਕੇ ਜਦੋਂ ਸਾਂਭ ਕੇ ਛੱਡਦੇ? ਸਾਂਭ ਕੇ ਛੱਡਦੇ ਹਾਂ। ਓਕੇ ਜਾਂ ਤਾਂ ਸਾਂਭਿਆ ਹੀ ਹੋਏ ਜੇ ਹਿਸਾਬ ਨਾਲ ਜਾਵੇ, ਪਰ ਫਿਰ ਵੀ ਉਹ ਕਿਤੇ ਨਾ ਕਿਤੇ ਜਾ ਕੇ ਫਰਕ ਪਾਉਂਦਾ, ਮਤਲਬ ਕਿਤੇ ਨਾ ਕਿਤੇ ਜੇ ਲਾਸਟ 'ਚ ਲਾ ਲਓ ਜਾਂ ਕਿਤੇ ਵੀ ਲਾ ਲਓ ਕੇ ਕਿਤੇ ਨਾ ਕਿਤੇ ਫਰਕ ਪਾਉਂਦਾ ਹੀ ਪਾਉਂਦਾ ਜੀ। ਹਾਂ ਓਕੇ ਯਾਰ R2B ਟੀਕਾ ਨਾ ਜਿਹੜਾ ਕਬੂਤਰ ਨੂੰ ਘੁੱਗਣੀ ਬਿਮਾਰੀ ਪੈ ਗਈ ਉਹਨੂੰ ਘੱਟੋ ਘੱਟ ਵੀ ਕਬੂਤਰ ਦੇ 4 ਵਾਰੀ ਲਾਓ, ਅਤੇ ਕਿੰਨਾ ਗੈਪ ਪਾ ਕੇ? ਜਿਵੇਂ ਪਹਿਲਾਂ ਲਾਤਾ 1 ਦਿਨ ਦਾ ਗੈਪ ਪਾ ਕੇ ਲਾਓ ਜੀ, ਫਿਰ ਦੂਜਾ ਟੀਕਾ ਲਾਉਣਾ 2 ਦਿਨ ਦਾ ਗੈਪ ਪਾ ਕੇ ਲਾਓ, ਫਿਰ ਉਹ ਬਿਮਾਰੀ ਨੂੰ ਕੰਟਰੋਲ ਕਰ ਲੈਂਦਾ ਉਹ। ਅਤੇ ਤੀਜਾ 3 ਅਤੇ 4 ਦਿਨਾਂ ਦਾ ਗੈਪ? ਹਾਂ ਤੀਜੇ ਦਿਨ 'ਤੇ ਜਾ ਕੇ ਜਿਵੇਂ 2 ਦਿਨਾਂ ਦਾ ਤੀਜੇ ਦਿਨ ਦਾ ਗੈਪ ਪਾ ਕੇ ਚੌਥਾ ਲੱਗ ਗਿਆ ਉਹਦੇ, ਤਾਂ ਉਹਦਾ ਰਿਜ਼ਲਟ ਆਊਗਾ ਕਬੂਤਰ ਠੀਕ ਹੋਊਗਾ। ਲਾਉਣਾ ਕਿਵੇਂ ਆ, ਕਿੱਥੇ ਲਾਉਣਾ ਅਤੇ ਕਿੰਨੀ ਲਾਉਣਾ? ਆਪਣੇ ਪੱਟ 'ਚ ਲਾਉਣਾ, ਉਹ ਸ਼ੂਗਰ ਵਾਲੀ ਸੂਈ ਨਾਲ ਜੀ, ਉਹਦੇ ਜਿਹੜੇ ਪਹਿਲੇ ਪੁਆਇੰਟ ਹੁੰਦੇ ਆ ਜਿਵੇਂ ਉਹਦੇ 'ਚ 1 ਤਬਕਾ ਜਾਂ 2 ਤਬਕੇ ਹੋ ਜਾਂਦੇ ਆ, ਉਹਨਾਂ ਲਾਉਣਾ ਬਸ ਜੀ। ਹਾਂ ਮਤਲਬ ਕਿ ਛੋੜ, ਉਹ ਤਾਂ ਵੈਸੇ ਵੀ ਥੋੜ੍ਹੀ ਹੁੰਦਾ ਉਹਦੇ 'ਚ ਡੋਜ, ਵੈਸੇ ਵੀ ਬਹੁਤ ਥੋੜ੍ਹੀ, ਕਬੂਤਰ ਸਿਰ ਝਾੜੂਗਾ ਸਾਰਾ ਜੀ, ਗੰਜਾ ਹੋ ਜੂਗਾ ਸਿਰ ਤੋਂ ਘੇਰਾ ਜੀ। ਹਾਂ ਜਿਵੇਂ ਆਪਣੇ ਆਮ ਕੈਂਸਰ ਦੀ ਬਿਮਾਰੀ ਚੱਲਦੀ ਆ ਆਪਣੇ ਪੰਜਾਬ ਦੇ ਵਿੱਚ, ਉਹਨਾਂ ਦੇ ਕੀਮੋ ਲਾਉਣੇ, ਕੀਮੋ ਵਾਲੇ ਦੇ ਵਾਲ ਝੜ ਜਾਂਦੇ ਆ, ਐਂ ਵਾਲ ਝੜਦੇ ਆ ਉਹਦੇ ਕਬੂਤਰ ਦੇ, ਓਕੇ ਗੰਜਾ ਹੋਊਗਾ ਅਤੇ, ਪਰ ਕਬੂਤਰ ਮੇਰੀ ਗਰੰਟੀ ਆ ਵੀ ਠੀਕ ਹੋਊਗਾ। ਹੋਰ ਕਬੂਤਰ 'ਚ ਤਾਂ ਨਹੀਂ ਕੋਈ ਹਾਵ ਭਾਵ 'ਚ ਫਰਕ ਪੈਂਦਾ? ਕਬੂਤਰ ਕਮਲਾ ਜਿਹਾ ਹੋ ਜਾਂਦਾ, ਅਗਲਾ ਕਹਿੰਦਾ ਮਰੂ ਤਾਂ ਹੁੰਦਾ? ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ, ਭੋਰਾ ਵੀ ਨਹੀਂ ਹੁੰਦਾ ਉਹ ਜੀ। ਹਾਂ ਠੀਕ ਹੋਊਗਾ ਬਿਲਕੁਲ। ਇਦੋਂ ਬਾਅਦ ਉੱਡਣ ਦੇ ਚਾਂਸ ਹੈ ਉਹਦੇ?
उड़न दे नहीं तो बच्चे वाला का कबूतर रह जाता बच्चे कढ़ाउन लग जाता कबूतर। चलो बच्चे वाला तो रहिंदा ये भी चलो चंगी गल है जे चंगा कबूतर तो उहदे ट्रीटमेंट करन च कोई हर्ज नहीं चंगे कबूतर जदों 30 रुपए पिछले साल भी कीते मास्टर जी कोले पै गई सीगी बीमारी कबूतरां नूं उत्थे दित्ती है दवाई असीं ठीक है तो कबूतर ठीक हो गए। मास्टर जी की रिजल्ट रहा जिहड़ा उस्ताद जी बहुत वधिया रिजल्ट थोड़ा जिहा चंगी तरह दसो जिवें इन्हां ने दस्सिया गाइड कीता चलो उही गैप वाला काम बिल्कुल हाँ जी हाँ जी और बिल्कुल धोण घुमाउंदे मैं हुण भी विखा सकदा बिल्कुल ठीक हो गए बिल्कुल हूँ बच्चों पाए हाँ बच्चों जोगे पर उड़न जोगे तो बच्चों जोगे रेंदे उड़ के दाणा वधिया चुगदे उपर जाते उड़ के बैठते जाके पर मतलब उड़ान नहीं जी आप कह दिए फिर भी बच्चों जोगे तो बच्चे भी वधिया वधिया है दो तीन है बच्चे बच्चे बिल्कुल वधिया बच्चे सही वो भी बचे है हाँ। चलो चंगी गल उस्ताद जोड़े लाने का तरीका कोई खास दसो जी उस्ताद जी भी कई बंद जोड़े लाने से उलझे फिरद लोग वास्ते कोई चंकी तरीका जोड़े हूँ असी तो आपके ढंग लाने हम जिमें वाला कबूतर गर्म आ उची छत का आंता वह नीवी छत की कबूतरी लाती अधिकारे उड्डन वाला जानवर ला लिया कबूतर कबूतर सही उड्डन लग जाते कबूतर कौड़ कई कबूतर हल जाते हैं जमे ही ठंडा कबूतर ला दें नीवा कबूतर जो कबूतरी गर्म है तो कबूतर ठंडा लाता जे कबूतरी कबूतर गर्म है तो कबूतरी ठंडी लाती असी तो ए लाने जोड़े। अच्छा पास किमें करते हो जोड़ा बाजी तो पास करते हो बच्चे का एक मे को नहीं कबूतर घर भी दसन लग जाते हैं कई कबूतर घर गर्म उड़ते होंगे वो दसन लग जाते भी साला तिड़कूगा उ जो तो फिर थोड़ा जा बच के चली जाए तो कई कबूतर घर ही दस देंगे भी जाता भी नहीं तो उड़ूगा भी वह मतलब नीवे उड़ते हैं हाँ ठीक है दसन लग जाते कबूतर नीवे उड़ते हैं भी नहीं जाता है गेड़ा दसन लग जाता कबूतर का एक कबूतर पिंड गाह के उड़ता तुर के वो 100 चो 90% चांस होंगे भी भजूगा कोई 10% चांस होंगे भी खड़ूगा तो जिहड़ा कबूतर घर का नेड़ा रख के उड़ता वो कबूतर नहीं जाते जिहड़े नेड़े नेड़े रहिंदे हाँ जिहड़े नेड़े रहिंदे पता लग जाता भी कबूतर नहीं दायरा बाला वड्डा वो नहीं जाते कबूतर भी उच्चा भी नहीं जाता तो बाले लम्बे दायरे च भी नहीं जाता वो कबूतर के चांस होंगे 100% भी नहीं जाता कोई 100 च 1 हो भी जिहड़ा उठ जाए हाँ असं तो यह हिसाब न लाने जोड़ियाँ। अच्छा तुम दूसर की गेम बहुत मतलब करी उस्ताद जी क्योंकि कई थाई भीरे दूसर च तिसर च मेरे सामने भी कबूतर उड़े आ इतने लखा बैठा भगत वाला मुंडा मैं कहना उन्हें भी उस्ताद जी ने राशि बड़ी घेंट रली जी सीनी वाला उड़िया मेरे सामने जलाल की भी मेरी गवाह जी निगाह से उत्थे भी उड़िया जो तुम दूसर के कबूतरों का मतलब करते हो उदो किमें कन्फर्म करते हो भी यह दूसर वाला कबूतर दूसर वाले कबूतर का जेडे ये ब्लीड है एडो एडी नसल है जिमें हूँ 1000 वाले कबूतर से ये वध उड़ते हैं ये जिहड़े धन्ने वाले कबूतर सी ये कबूतर घट मनदे दूसर नूं 1000 वाले हो गए मीराब हो गए कबूतर ये कबूतर बाईजंटे वाले कबूतर सी ये कबूतर दूसरों नूं वध मनदे वो फिर उही जिहियां ब्रीडां तैयार कर लईदियां आह कबूतर मनदे आह कबूतर ए कबूतर की नसल यार दूसर उड़ी फिर वह ब्रीड तैयार कर लईदी है जिहड़े कल्ली गर्मी वाले लो वाले उही जे तैयार कर लईदे फिर गर्मी नूं ऐ फिर उड़ी तैयार कर लईदियां नसल हाँ। चल एक उस्ताद जी होर दस्सो कई यार मैनू फोन भी आया चीज़ का भी कई यार ज मतलब जोड़ा लगता जोड़ा मतलब सही तरीके सारा प्रोसैस सही चल चलता आंडे धर दी कबूतरी सही तरीके बहिंदी भी आ जदों बच्चा निकलने का टाइम आता उदों बच्चा नहीं निकलता उदों हाथ ना कढ़ते हैं बच्चा जां किदां भी कोई बंदा अगले देखता भी यार ये दिन पूरे हो गए बच्चा निकलिया वो कारण कित्थे आ नुक्स कित्थे आ कारण कि जिहड़े कबूतर नूं कैल्शियम वाली चीज़ वध पैंदी है उहदा फुल्क नहीं उड़दा मतलब कि मेन मुद्दा यह मेन मुद्दा यही हार्ड वाला हो जाता हाँ हार्ड हो जाता उत्तों साडा तो हम तजर्बा यही है ही तो जो पता लग गया दिन गिण ले जिदे चुंझ कढ़ ली उन्हें अही तो उन्होंने तोड़ के रख देना अंडे चुंझ कढ़ ली तो अपन पता लग जाता भी इतों चुंझ कढ़ ली आप थोड़ा थोड़ा तोड़ दो कई का वह भी नहीं टुटता वो फिर तोड़ना ही पैंता धक्के अंदाजा ही नहीं होंगे भी चुंझ किधर चुंझ दिखाने लग जाता वो अंडा भुर जाता तेड़ आ जाती उधर चुंझ वाले था ही हमेशा तेड़ आऊगी अंडे मैं पहले ही कहना भी मुर्गियों च भी यही है कबूतर च भी मेरे हिसाब से हरेक चीज़ होंगी वो अंडा जी टुटता नहीं तो तजर्बा मैं तो हम जो कबूतर का कोई खंभ ले लिया पूंजे का हो कन्नी वाला कबूतर हो उस ने पट के कढ़ अच्छा जी कैल्शियम की गल तुम करते हो कैल्शियम कोई डायरेक्ट तो पाँगा नहीं कि चीज़ है जी कैल्शियम वाली कड्डे खुराक चो बंदा जिमें हूँ अपनी मक्की थोड़ी जी कैल्शियम वध होंगी है ये घट पानी चाहिए है एक ही ना हड्डा भी बनता कबूतर अच्छा हाँ इनू घट यूज करे थोड़ी जी छोले भी बहुत करे छोले हाँ ठीक है ये चीज़ थोड़ी जी दूजी मात्रा वधा ले दूजी चीज़ों की छोलिया कबूतर वजन तो वध चकता जरूर
ਅਤੇ ਪਰ ਵੱਡੇ ਕਬੂਤਰਾਂ ਨੂੰ ਥੋੜ੍ਹੀ ਜਿਹੀ ਘਟਾ ਦਿਓ ਉਹਦੀ ਮਾਤਰਾ। ਸਰੋਂ ਅਤੇ ਕਣਕ ਵੱਧ ਰੱਖੇ ਕਬੂਤਰਾਂ ਨੂੰ, ਡਾਈ ਵਾਲੇ ਕਬੂਤਰਾਂ ਨੂੰ ਪਾ ਲਓ। ਹਾਂ ਇਹ ਚੀਜ਼ ਥੋੜ੍ਹੀ ਜਿਹੀ ਘੱਟ ਯੂਜ ਕਰੇ ਇਹਨਾਂ ਨੂੰ। ਇਹ ਬਰੀਕੀ ਆ, ਬਰੀਕੀ ਇਹ ਚੀਜ਼ ਤਾਂ ਕੋਈ ਤਾਂ ਕਹਿੰਦੇ ਵੀ ਯਾਰ ਕਬੂਤਰੀ ਨਹੀਂ ਕੱਢਦੀ, ਕਬੂਤਰੀ ਕਹਿੰਦੇ ਵੀ ਮੇਰੇ ਹਿਸਾਬ ਨਾਲ ਬੱਚਾ ਕੱਢਦੀ ਨਹੀਂ ਹੋਣੀ, ਬੱਚਾ ਆਪ ਟੁੱਟ ਕੇ ਬਾਹਰੋਂ ਆਂਡਾ ਕੱਢ ਕੇ ਫਿਰ ਬਾਹਰ ਆਉਂਦਾ ਉਹ। ਦੂਜੀ ਗੱਲ ਇਹ ਆ ਵੀ ਪਤਾ ਹੀ ਨਹੀਂ ਸੀ ਲੱਗ ਰਿਹਾ ਵੀ ਕੀ ਮਸਲਾ। ਮੇਰੇ ਹਿਸਾਬ ਨਾਲ ਤਾਂ ਇਹੀ ਸੀਗਾ ਵੀ ਖੋਲ ਹਾਰਡ ਹੁੰਦਾ, ਉਸਤਾਦ ਨੇ ਦੱਸਿਆ ਵੀ ਕੈਲਸ਼ੀਅਮ ਜ਼ਿਆਦਾ ਪੈਣ ਨਾਲ ਉਹ ਜਿਹੜਾ ਕੋਈ ਖੋਲ ਹੁੰਦਾ ਜਿਹੜਾ ਆਂਡੇ ਦਾ ਉਹ ਹਾਰਡ ਹੋ ਜਾਂਦਾ, ਬੱਚੇ ਤੋਂ ਕਿੰਨਾ ਕੁ ਜ਼ੋਰ ਹੁੰਦਾ ਬੱਚੇ ਤੋਂ ਨਹੀਂ ਖੁੱਲਦਾ ਉਹ, ਇਹੀ ਹੋ ਸਕਦਾ ਨਹੀਂ ਖੁੱਲਦਾ ਇਹੀ ਹੁੰਦਾ। ਹਾਂ ਪਾਉਣ ਲੱਗੇ ਨੇ ਬਈ ਛੋਲੇ ਛਾਲੇ ਯਾਰ, ਅਗਲਾ ਕਹਿੰਦਾ ਜੁੜੀਆਂ ਲਾਉਣੀਆਂ ਛੋਲੇ ਮੱਕੀਆਂ ਪਹਿਲੀ, ਉਹਦੇ ਨਾਲ ਕੰਮ ਹੁੰਦਾ ਹੈ। ਮੇਨ ਆਪਣੀ ਲੱਗਦੀ ਜਾਲ 'ਚ ਲੋਕ ਖੁੱਡਿਆਂ ਦੇ ਵੱਡੇ ਵਾਲੇ ਕਬੂਤਰਾਂ ਦੇ ਜੋੜਿਆਂ ਵਾਲੇ ਜਾਲ ਜ਼ਰੂਰ ਹੋਣਾ ਚਾਹੀਦਾ, ਧੁੱਪ ਲੱਗੇ ਕਬੂਤਰ ਨਾ ਕਦੇ ਸਾਡੇ ਹੀ ਵਗ ਜਾਓ। ਅਸੀਂ ਕਦੇ ਦਵਾਈ ਨਹੀਂ ਦੇਖੀ ਵੀ ਕਹੇ ਜੀ ਆ ਵੱਡੇ ਕਬੂਤਰਾਂ ਨੂੰ, ਆਪਣੇ ਸਦਾ ਐਂ ਬਾਹਰ ਹੀ 12 ਮਹੀਨੇ 30 ਦਿਨ ਕਬੂਤਰੀਆਂ ਅਲੱਗ ਅਤੇ ਕਬੂਤਰ ਅਲੱਗ ਫਿਰਦੇ ਆ ਬਸ। ਮੇਨ ਗੱਲ ਦਰਸ਼ਕ ਵੀਰ ਉਹੀ ਆ ਗਈ ਵੀ ਇਹ ਚੀਜ਼ ਸਿੱਖਣ ਵਾਲੀ ਸੀ ਤੁਹਾਡੇ ਲਈ ਵੀ ਤੁਸੀਂ ਕੈਲਸ਼ੀਅਮ ਕੱਢੋ ਅਤੇ ਉਸ ਹਿਸਾਬ ਨਾਲ ਉਹਦਾ ਘਟਾ ਲਓ, ਮਤਲਬ ਥੋੜ੍ਹੀ ਜਿਹੀ ਘੱਟ ਕਰ ਲਓ। ਇਹ ਨਹੀਂ ਹੈਗਾ ਵੀ ਲਗਾਤਾਰ ਹੀ ਸਰੋਂ ਅਤੇ ਕਣਕ ਜਦੋਂ ਜੋੜੀਆਂ ਲੱਗੇ ਵੇ, ਹੋਰ ਕੋਈ ਜਦੋਂ ਜੋੜੇ ਲੱਗੇ ਵੇ ਜੀ ਅਤੇ ਜੋੜੇ ਲੱਗੇ ਵੇ ਆ ਤਾਂ ਜਦੋਂ ਬੱਚੇ ਕੱਢ ਲੈਂਦੇ ਉਦੋਂ ਖੁਰਾਕ ਦਾ ਕੋਈ ਚੇਂਜ ਕਰਨਾ? ਜੋੜੇ ਲੱਗਿਆ ਵਿੱਚ ਤਾਂ ਸਰੋਂ ਦੀ ਮਾਤਰਾ ਥੋੜ੍ਹੀ ਵੱਧ ਚਾਹੀਦੀ, ਸਰੋਂ ਬਾਜਰਾ ਕਣਕ ਵੀ ਛੋਲੇ ਦੀ ਅਤੇ ਮੱਕੀ ਵਾਲੀ ਯੂਜ ਘੱਟ ਕਰੋ। ਉੱਡਣ ਵਾਲੇ ਬੱਚਿਆਂ ਨੂੰ ਪਾ ਲਓ, ਜਿਹੜੇ ਕਬੂਤਰ ਡਾਉਣੇ ਆ ਉਹਨਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਬਸ ਇਹ ਖੁਰਾਕ ਸਾਰੀ ਪਾ ਲਓ। ਵੱਡਿਆਂ ਨੂੰ ਤਾਂ ਜ਼ਿਆਦਾ ਇਹੀ ਯੂਜ ਕਰਨੀ ਚਾਹੀਦੀ, ਸਰੋਂ ਹੋਈ, ਕਣਕ ਹੋ ਗਈ, ਬਾਜਰਾ ਹੋ ਗਿਆ, ਜਾਂ ਚੌਲਾਂ ਦੀ ਕਣੀ ਪਾ ਲਓ ਵਿੱਚ ਉਹਦੇ ਥੋੜ੍ਹੀ ਕਣੀ। ਹਾਂ ਇਹੀ ਵਰਤਦੇ ਹਾਂ, ਇਹੀ ਤਾਂ ਬਰੀਕ ਚੀਜ਼। ਅਤੇ ਬੱਚਿਆਂ ਵੇਲੇ ਜਦੋਂ ਬੱਚੇ ਨਿਕਲ ਆਉਂਦੇ ਨਾਲੇ ਬੱਚੇ ਪਾਲਦੇ ਵੱਧ ਹੈ, ਬਰੀਕ ਚੀਜ਼ ਨੇ ਨਾ ਬੱਚੇ ਪਾਲਦੇ ਵੀ ਵੱਧ ਹੈ ਜੀ। ਹਾਂ ਜਿਵੇਂ ਮੂੰਗੀ ਦੀ ਟੁੱਟ ਲੈ ਲਈ, ਬਾਜਰਾ ਹੋ ਗਿਆ, ਉਹਦੀ ਫਿਰ ਇੱਕੋ ਜਿਹੀ ਮਾਤਰਾ ਕਰ ਲਈ ਦੀ ਹੈ ਸਾਰੀਆਂ ਚੀਜ਼ਾਂ ਦੀ, ਬਸ ਉਹ ਪਾਉਂਦੇ ਹਾਂ ਅਸੀਂ ਤਾਂ। ਬੱਚੇ ਵੀ ਸਹੀ ਛੇਤੀ ਪਾਲਦੇ ਹੋਣਗੇ? ਬੱਚੇ ਵੀ ਛੇਤੀ ਪਾਲਦੇ। ਹਾਂ ਜਿਹੜੇ ਕਬੂਤਰ ਕਈ ਵਾਰੀ ਮਾੜੇ ਮੋਟੇ ਕਮਜ਼ੋਰ ਜਾਂ ਬੋਰੋਟੋਨ ਪਾਉਂਦੇ ਵਿੱਚ ਪਾਣੀ 'ਚ, ਕਬੂਤਰਾਂ ਵਾਲੇ ਕਿੰਨੀ ਕੁ ਕਿੰਨੀ ਕੁ ਜਿਵੇਂ ਹੁਣ 2 ਲੀਟਰ ਪਾਣੀ ਉਹਦੇ 'ਚ ਢੱਕਣ ਪਾਤਾ, 2-4 ਦਿਨ ਪਾਓ ਲਗਾਤਾਰ, ਹਫ਼ਤਾ ਫਿਰ ਬੰਦ ਕਰ ਦਿਓ, ਫਿਰ 2-4 ਦਿਨ ਪਾਓ, ਨਾਲੇ ਤਾਂ ਬੱਚੇ ਸਹੀ ਪਾਲਦੇ ਆ, ਨਾਲੇ ਹਾਜ਼ਮਾ ਠੀਕ ਰਹਿੰਦਾ ਬੱਚਿਆਂ ਦਾ ਅਤੇ ਕਬੂਤਰਾਂ ਦਾ। ਥੋੜ੍ਹਾ ਜਿਹਾ ਟੈਰਾਮਾਈਸੀਨ ਦਾ ਪਾਊਡਰ ਪਾ ਦਿਓ, ਬੋਰੋਟੋਨ ਪਾ ਦਿਓ ਵਿੱਚ। ਹਾਂ ਅੱਛਾ, ਖੁੱਡੇ 'ਚ ਕੋਈ ਦਵਾਈ ਵਗੈਰਾ ਦਾ ਛਿੜਕਾਅ ਕੋਈ ਉੱਦਾਂ ਦਾ ਕੁਛ ਹੁੰਦਾ ਜੀ? ਨਹੀਂ ਜੇ ਸਫਾਈ ਰੱਖਾਂਗੇ ਤਾਂ ਦਵਾਈ ਦੀ ਲੋੜ ਹੀ ਨਹੀਂ ਪੈਂਦੀ। ਹਾਂ ਜੇ ਸਫਾਈ ਰੱਖਾਂਗੇ ਪ੍ਰੋਪਰ, ਰੇਤਾ ਰੂਤਾ ਆਪਾਂ ਵਰਤ ਕੇ ਰੱਖਾਂਗੇ, ਨਾ ਸੈੱਲ ਜ਼ਿਆਦਾ ਆਉਣ ਦੇਵਾਂਗੇ ਤਾਂ ਨਹੀਂ ਨੌਬਤ ਆਉਂਦੀ ਇਹ ਜੀ। ਹਾਂ ਅਤੇ ਜੇ ਹੁਣ ਮਿਲਾ ਕੇ ਜੋੜੇ ਮੁੜ ਕੇ ਉਹਨਾਂ ਦੇ ਨੇੜੇ ਹੀ ਨਹੀਂ ਹੋਣਾ ਅਤੇ ਫਿਰ ਕਬੂਤਰ ਵੀ ਬਿਮਾਰ ਹੋਣਗੇ ਅਤੇ ਬੱਚੇ ਵੀ ਨਹੀਂ ਪਲਦੇ। ਉਹ ਤਾਂ ਉਸਤਾਦ ਜੀ ਮਿਹਨਤ ਵਾਲੀ ਗੱਲ ਆ, ਉਹ ਤਾਂ ਨਿਬੜਦੀ ਗੱਲ ਹੀ ਹੈ, ਜੇ ਖੁੱਡਿਆਂ 'ਚ ਰਵਾਂਗੇ ਜਾਂ ਥੱਲੇ ਰਵਾਂਗੇ ਫਿਰ ਉੱਡਣ। ਬਿਲਕੁਲ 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 ਹਾਂ, ਮਿਹਨਤ ਨਾ, ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ, ਮਿਹਨਤ ਕਰਨੀ ਪੈਂਦੀ ਹੈ ਬਸ ਇਹਦੀ ਖਾਤਰ। ਹਾਂ ਚਲੋ, ਉਸਤਾਦੀਆਂ ਦੇ ਚੇਲੇ ਆਏ ਨੇ ਵੀਰੇ ਇੱਥੇ, ਅਤੇ ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਗੋਗੀ ਬੈਠਾ, ਬਾਈ ਰਣਜੀਤ ਬੈਠਾ, ਮਾਟਰ ਜੀ ਬੈਠਾ, ਲੱਖਾ ਬੈਠਾ, ਅਤੇ ਬਾਈ ਆਪਣਾ ਸੋਢੀ ਵੀ ਆ, ਅਤੇ ਇੱਕ ਆ ਭਰਾ ਦਾ ਮੇਰੇ ਦਿਮਾਗ 'ਚੋਂ ਨਾਂ ਨਿਕਲ ਗਿਆ। ਅਤੇ ਇਹ ਚੀਜ਼ ਮਤਲਬ ਇਹ ਆਏ ਨੇ, ਇਹਨਾਂ ਤੋਂ ਵੀ ਆਪਾਂ ਵਿਚਾਰ ਲੈਂਦੇ ਹਾਂ ਉਸਤਾਦੀਆਂ ਦੇ ਪ੍ਰਤੀ, ਅਤੇ ਸਪੈਸ਼ਲ ਲਹਿਰੀ ਆਇਆ ਬੰਦਾ ਇਹਦਾ ਵੀ ਧੰਨਵਾਦ, ਅਸੀਂ ਸਪੈਸ਼ਲ ਬੁਲਾਇਆ ਇਹਨੂੰ। ਅਤੇ ਪਹਿਲਾਂ ਬਾਈ ਗੋਗੀ ਅਤੇ ਬਾਈ ਰਣਜੀਤ ਅਤੇ ਬਾਈ ਰਣਜੀਤ ਤਾਂ ਗੱਲ ਕਰਦੇ ਹਾਂ, ਇਸ ਤੋਂ ਬਾਅਦ ਗੋਗੀ ਅਤੇ ਮਾਸਟਰ ਜੀ ਵੀ ਬੈਠੇ ਨੇ, ਲਓ ਜੀ। ਹਾਂਜੀ ਵੀਰੇ ਬਹੁਤ ਧੰਨਵਾਦ ਵੀਰੇ, ਸਾਡੇ ਉਸਤਾਦ ਦੀ ਤੁਸੀਂ ਇੰਟਰਵਿਊ ਕਰਨ ਆਏ ਹੋ, ਤੁਹਾਡੇ ਸਟਾਰ ਚੈਨਲ ਦਾ ਬਹੁਤ ਧੰਨਵਾਦ ਵੀਰੇ। ਕਿੰਨਾ ਕੁ ਟਾਈਮ ਹੋਗਾ ਤੁਹਾਨੂੰ ਚੇਲੇ ਪੈ? ਸਾਨੂੰ ਤਾਂ ਜੀ ਮੈਨੂੰ 10-11 ਸਾਲ ਹੋ ਗਏ ਜੀ ਇਕੱਠੇ ਹੀ ਆ ਜੀ, ਕੋਈ ਉਸਤਾਦ ਵਾਲਾ ਸਾਡੇ ਤਾਂ ਨਹੀਂ, ਪਰਿਵਾਰ ਆ ਜੀ ਸਾਡਾ ਤਾਂ ਬਸ। ਓਕੇ ਹਾਂ, ਬਹੁਤ ਟਾਈਮ ਹੋ ਗਿਆ, ਪਹਿਲਾਂ ਤਾਂ ਕੋਈ ਉਸਤਾਦ ਧਾਰ ਪਹਿਲਾਂ ਧਾਰੇ ਨਹੀਂ ਸਨ, ਤੋਂ ਇੱਦਾਂ ਹੀ ਦੱਸਦਾ ਸੀਗਾ। ਇੱਦਾਂ ਦੀ ਖੁਸ਼ੀ ਨਾਲ ਮੇਰਾ ਚਾਚੇ ਦਾ ਪੁੱਤ ਚਲ ਇੰਗਲੈਂਡ 'ਚ ਲੈ ਗਿਆ ਬਲਜਿੰਦਰ, ਉਹ ਕਹਿੰਦਾ ਆਪਾਂ ਯਾਰ ਵੀ ਬਾਈ ਨੂੰ ਉਸਤਾਦ ਹੀ ਧਾਰਨਾ, ਅਤੇ ਅਸੀਂ ਅਤੇ ਬਾਈ ਨਾਲ ਗੱਲ ਕੀਤੀ, ਬਾਈ ਕਹਿੰਦਾ ਨਹੀਂ ਵੀ ਅਸੀਂ ਤਾਂ ਤੁਹਾਡੇ ਨਾਲ ਹੀ ਪਿਆਰ ਰੱਖਣਾ ਵੀ ਪਰਿਵਾਰਕ ਰਿਲੇਸ਼ਨ ਆ, ਅਤੇ ਊਂ ਦੱਸ ਸਾਨੂੰ ਸਾਰਾ ਕੁਛ ਪਹਿਲਾਂ ਹੀ ਦਿੱਤਾ ਸੀ ਉਸਤਾਦ ਧਾਰ ਤੋਂ ਪਹਿਲਾਂ ਹੀ ਦੱਸਦਾ। ਹਾਂਜੀ ਹਾਂ, ਸਾਰਾ ਕੁਝ ਦੱਸਦਾ ਸੀ, ਉਦੋਂ ਬਾਅਦ ਫਿਰ ਸਾਡੇ ਸਾਰਿਆਂ ਨੂੰ ਪਤਾ ਹੀ ਆ ਕਬੂਤਰ ਚੋਰੀ ਹੋ ਗਏ ਸੀਗੇ ਸਾਨੂੰ, ਮੇਨ ਕਬੂਤਰ ਬਾਈ ਨੇ ਸਾਡੇ ਜੋ ਛੱਡੇ ਆ ਕਾਫੀ ਕਬੂਤਰ 'ਚੋਂ ਮੈਨੂੰ ਦੇਤੇ ਸੀਗੇ, ਬਾਈ ਆ ਖੁੱਡਾ ਹੁੰਦਾ ਸੀ ਪੁਰਾਣੇ ਘਰੇ ਤਾਂ ਜਦੋਂ ਅਸੀਂ ਆਉਣ ਲੱਗੇ ਹਾਂ, ਅਤੇ ਜਦੋਂ ਉਦੋਂ ਬਾਅਦ ਸਾਨੂੰ ਕਬੂਤਰ ਦੇਤੇ ਬਾਈ ਨੇ ਕਾਫੀ ਚੰਗੇ, ਅਤੇ ਅਸੀਂ ਬਾਕੀ ਕਬੂਤਰ ਘਰ ਵਾਲੇ ਚਕਾਤੇ, ਉਹ ਜਦੋਂ ਪਤਾ ਲੱਗ ਗਿਆ ਤੁਹਾਨੂੰ ਪਤਾ ਵੀ ਉਹ ਸੀਜ਼ਨ ਵਧੀਆ ਸੀ, ਰਿਜ਼ਲਟ ਰਿਹਾ, ਚਲੋ ਮੰਨ ਲਓ ਜਿੱਤੇ ਤਾਂ ਨਹੀਂ ਅਸੀਂ ਪਤਾ ਹੀ ਆ, ਅਤੇ ਉਹ ਮੰਨ ਲਓ ਕਬੂਤਰ ਸਾਡੇ ਬਹੁਤ ਉੱਡਣ ਲੱਗ ਗਏ, ਅਤੇ ਉਹ ਸਾਲ ਵੀਰੇ ਸਾਡੇ ਕਬੂਤਰ ਕੋਠੀਆਂ ਦੇ ਉੱਤੇ ਖੁੱਡਾ ਸੀਗਾ ਸਾਡਾ, ਜਾਲ ਬਾਹਰ ਸੀ ਧੁੱਪ ਦਾ ਕਰਕੇ ਲਾਇਆ, ਉੱਥੋਂ ਕਬੂਤਰ ਚੋਰੀ ਕਰਾਤੇ ਬਾਈ ਕਿਸੇ ਨੇ ਆਪਣੇ। ਹਾਂ, ਅਤੇ ਕਾਫੀ ਫਿਰ ਬਾਈ ਨੂੰ ਮੈਂ ਦੱਸਿਆ, ਮੈਂ ਹਾਂ ਕਬੂਤਰ ਸਾਰੀ ਚੋਰੀ ਹੋ ਗਈ, ਇੱਕ ਵੀ ਕਬੂਤਰ ਨਹੀਂ ਬਚੇ, 2 ਬੱਚੇ ਬਚੇ ਉਹ ਵੀ ਬਾਈ ਕੋਲ ਛੱਡ ਗਏ ਸੀ, ਅਤੇ ਜਦੋਂ ਕਬੂਤਰ ਚੋਰ ਗਏ ਫਿਰ ਮੈਂ ਰੱਖਣੇ ਨਹੀਂ ਹੈਗੇ, ਮਨ ਖਰਾਬ ਹੋ ਗਿਆ ਬਾਈ, ਕਿਉਂ ਸਾਨੂੰ ਵੀ ਅਸੀਂ ਨਵੇਂ ਜਾਣ ਲੱਗੇ ਵਾਲਾ, ਕਹਿੰਦਾ ਕਬੂਤਰ ਸਾਈਡ 'ਤੇ ਕਰਤੇ ਬੰਦਿਆਂ ਨੇ, ਕੁਛ ਵੀ ਬੰਦਾ ਸੋਚ ਸਕਦਾ ਕੁਛ, ਫਿਰ ਅਸੀਂ ਬਾਈ ਨਾਲ
ਉਹ ਬਾਈ ਨੇ ਉਹ ਬੰਦੇ ਨੇ ਵੀ ਉਹਨੂੰ ਐਂ ਪਤਾ ਸੀ ਵੀ ਇਹ ਬੰਦੇ ਦੇ ਕਬੂਤਰ ਚੋਰੀ ਹੋਏ ਆ, ਇਹ ਬਾਈ ਨੂੰ ਕਹਿੰਦਾ ਤੇਰੇ ਚੇਲੇ ਦੇ ਕਬੂਤਰ ਚੋਰੀ ਹੋ ਗਏ, ਇਹ ਕਹਿੰਦਾ ਹਾਂ ਯਾਰ ਇਹਨੇ ਨਹੀਂ ਮੈਨੇ ਦੱਸਿਆ ਗਾ ਵੀ ਯਾਰ ਹਾਂ ਹੋਏ ਆ ਵੀ ਆਹ ਮੁੰਡਾ ਹੀ ਆ। ਉਹ ਬੰਦੇ ਨੇ ਇਹ ਸਾਨੂੰ ਗੱਲ ਕਹੀ ਕਹਿੰਦਾ ਯਾਰ ਵੀ ਨਵੇਂ ਬੰਦੇ ਹੁੰਦਾ ਕਹਿੰਦਾ ਸਾਈਡ 'ਤੇ ਜਾਣ ਕੇ ਕਰ ਦਿੰਦੇ, ਆਪਾਂ ਨੂੰ ਬਹੁਤ ਫੀਲ ਹੋਈ ਉੱਥੇ ਗੱਲ ਵੀ ਆਪਾਂ ਨੂੰ ਯਾਰ ਐਂ ਕਹਿ ਤਾ ਬੰਦੇ ਨੇ, ਪਰ ਆਪਾਂ ਉਦੇ ਇੰਨੀ ਇਮਾਨਦਾਰੀ ਦਿਖਾਈ ਵੀ ਆਪਾਂ ਕਬੂਤਰ ਨਹੀਂ ਰੱਖਣੇ। ਘਰ ਆਏ ਤਾਂ ਆਪਾਂ ਬਈ ਜਿਹੜੇ ਜਾਲ ਜੂਲ ਸੀ ਨਾਲ ਵਧਾਤੇ ਪਿੰਡ ਆਪਣੇ ਅਮਰਜੀਤ ਦਾ ਮੁੰਡਾ ਉੱਥੇ ਕਬੂਤਰ ਰੱਖਦਾ ਸਾਰੀ ਦੇ ਜਾਣਦੇ ਉਹਨੂੰ, ਆਪਾਂ ਸਾਰੇ ਜਾਲ ਬਈ ਜਿੰਨੀਆਂ ਨਲਕੀਆਂ ਵਗੈਰਾ ਸਾਰਾ ਸੀਗਾ ਆਪਾਂ ਉਹ ਮੁੰਡੇ ਨੂੰ ਸਾਰਾ ਸਿਸਟਮ 'ਚ ਕਰਤਾ ਜੀ ਘਰੋਂ ਮਾਣੀ ਇਹਨਾਂ ਤੋਂ ਕਿਉਂ। ਹਾਂ ਵੀਰੇ ਕੋਈ ਛਤਰੀ ਕੁਛ ਵੀ ਰੱਖਿਆ, ਟਾਂਗੀਆਂ ਵੀ ਸਾਰੀਆਂ ਇਕੱਲੀਆਂ ਉੱਥੇ ਪੋਲ ਖੜ੍ਹੇ ਸੀ ਇਕੱਲੇ ਸਭ ਦੇਤਾ ਵੀ ਰੱਖਣੇ ਨਹੀਂ। 4 ਸਾਲ ਮੈਂ ਆਪਾਂ ਦੂਰ ਰਹੇ ਫਿਰ ਕਬੂਤਰ ਬਾਈ ਤੋਂ, ਉਦੋਂ ਬਾਅਦ ਫਿਰ ਚਲੋ ਹਾਂ ਫਿਰ ਬਾਈ ਜੀ ਮੈਨੂੰ ਕਹਿੰਦੇ ਮਾਸਟਰ ਜੀ ਬੈਠੇ ਨੇ ਇਹ ਆਪਣੇ ਘਰ ਗਏ ਪ੍ਰੋਗਰਾਮ 'ਤੇ, ਮੈਂ ਸਹਿਜ ਪਾਠ ਕਰਾਇਆ ਸੀਗਾ, ਇਹ ਕਹਿੰਦੇ ਯਾਰ ਵੀ ਆਪਾਂ ਖੁੱਡੇ ਤੇਰੇ ਉਵੇਂ ਪਏ ਆ ਵੀ ਕਬੂਤਰ ਛੱਡ ਕੇ ਜਾਣੇ 'ਚ, ਫਿਰ ਇਹ ਆਪਾਂ ਨੂੰ ਖੰਡ ਪਾਠ ਵਾਲੇ ਦਿਨ ਕਬੂਤਰ ਜੋੜੀਆਂ ਦੇ ਸੀ ਅਤੇ ਉਦੋਂ ਕਾਫੀ ਬੰਦੇ ਸੀ ਆਪਣੇ ਦੋਸਤ, ਅਤੇ ਫਿਰ ਆਪਾਂ ਉਦੋਂ ਬਾਅਦ ਮੈਂ ਕਿਹਾ ਵੀ ਮੈਂ ਬਾਜੀਆਂ ਦਾ ਨਹੀਂ ਛੱਡਣੀਆਂ, ਇਹ ਕਹਿੰਦੇ ਵੀ ਛੱਡਣੀਆਂ ਪੈਣਗੀਆਂ, ਅਤੇ ਚਲੋ ਫਿਰ ਆਪਾਂ ਪਰਦੇ ਫੇਰ ਆ ਗਏ ਜੀ ਫਿਰ ਪਹਿਲੇ ਸਟਾਰਟ ਕਰੀ। ਚਲੋ ਅਤੇ ਮਾਸਟਰ ਜੀ ਬੈਠੇ ਆ, ਮਾਸਟਰ ਜੀ ਨਾਲ ਵੀ ਗੱਲ ਕਰਾ ਦੀ, ਫਿਰ ਬਾਈ ਗੋਗੀ ਨੇ ਵੀ ਕਰਾਉਣੇ ਆ, ਲਓ ਜੀ ਮਾਸਟਰ ਜੀ। ਪਹਿਲੇ ਤਾਂ ਬਾਈ ਕੁਲਦੀਪ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ, ਜਿਹੜਾ ਤੁਸੀਂ ਆਪਦੇ ਰਜੀਵੇਂ ਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਸਾਡੇ ਵੱਡੇ ਭਰਾ ਦੇ ਉਸਤਾਦ ਜੀ ਦੀ ਇੰਟਰਵਿਊ ਕਰਨ ਵਾਸਤੇ ਆਏ, ਔਰ ਤੁਹਾਡਾ ਧੰਨਵਾਦ ਕਰਦਾ ਦੁਬਾਰਾ ਫਿਰ ਮੈਂ। ਅਤੇ ਉਸਤਾਦ ਜੀ ਨੇ ਜੁੜਿਆ ਨੂੰ ਉਸਤਾਦ ਜੀ, ਚਲੋ ਅੱਜ ਅੱਜ ਸ਼ਬਦ ਯੂਜ਼ ਕੀਤਾ ਦੇ ਸ਼ਬਦ ਕਦੇ ਭਰਾ ਨੇ ਕਹਿ ਨਹੀਂ ਦਿੱਤਾ, ਠੀਕ ਹੈ ਨਾ, ਕਿਉਂਕਿ ਪਹਿਲੇ ਦਿਨ ਤੋਂ ਹੀ ਕਿਹਾ ਤਾਂ ਸੀਗਾ ਵੀ ਮੈਂ ਭਰਾ ਹੀ ਬਣਾਏ ਆ, ਉਸਤਾਦ ਚੱਲਾ ਨਹੀਂ ਬਣਾਇਆ ਕਦੇ ਵੀ, ਠੀਕ ਹੈ ਜੀ। ਔਰ ਜਦੋਂ ਮੈਂ ਜੁੜਿਆ ਉਦੋਂ ਇਹਨਾਂ ਨੇ ਕਬੂਤਰ ਨਹੀਂ ਰੱਖੇ ਹੋਏ ਸੀਗੇ, ਮੈਨੂੰ 8 ਸਾਲ ਹੋ ਗਏ ਜੁੜਿਆ ਨੂੰ, ਪਰ ਇੰਨਾ ਸੀਗਾ ਵੀ ਜਦੋਂ ਮੈਂ ਆਇਆ ਉਦੋਂ ਇਹ ਆਸ ਰੱਖ ਨਹੀਂ ਆਇਆ ਸੀ ਵੀ ਮੈਂ ਮਤਲਬ ਲੈਣਾ ਉਹਦਾ ਕੁਛ, ਇਹਨਾਂ ਨੇ ਮੇਰੇ ਨਾਲ ਜਦੋਂ ਵਰਤਾ ਵਰਤਾਰਾ ਰੱਖਿਆ ਫਿਰ ਮੈਨੂੰ ਆਪ ਹੀ ਕਹਿ ਦਿੱਤਾ ਕਹਿੰਦੇ ਵੀ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਬੈਠਾ, ਜਿਹੜੀ ਚੀਜ਼ ਦੀ ਲੋੜ ਆ ਮੈਂ ਤੁਹਾਨੂੰ ਪੂਰੀ ਕਰਕੇ ਦਿਊਂਗਾ, ਇੱਦੂ ਬਾਅਦ ਤਮੰਨਾ ਛੱਡ ਦਿਓ ਕਿ ਅਸੀਂ ਚੀਜ਼ ਦੀ ਵੀ ਤੁਹਾਨੂੰ ਕਮੀ ਰਹਿਣ ਦਿਊਂਗਾ ਮੈਂ। ਔਰ ਮੈਨੂੰ ਲੱਗਦਾ ਜਦੋਂ ਦਾ ਮੈਂ ਜੁੜਿਆ ਵਾਕਿਆ ਕਮੀ ਨਹੀਂ ਛੱਡੀ, ਵੀ ਇੱਕ ਇਹ ਗੱਲ ਜ਼ਰੂਰ ਕਹੀ ਸੀ ਕਬੂਤਰ ਘਰੇ ਹੈ ਨਹੀਂ ਮੇਰੇ ਕੋਲ, ਖੇਡ ਹੈਗੀ ਹੈ ਜੋ ਚਾਹੀਦਾ ਮੈਂ ਆਪੇ ਦਿਊਂਗਾ, ਔਰ ਪੂਰੇ ਉਸ ਗੱਲ 'ਤੇ ਖਰੇ ਉਤਰੇ ਆ, ਔਰ ਜਿੰਨਾ ਕੁ ਅਸੀਂ ਖਰੇ ਉਤਰੇ ਹਾਂ ਉਹ ਵੀ ਤੁਹਾਨੂੰ ਆਪ ਦੱਸ ਦੇਣਗੇ, ਆਪਦੇ ਮੂੰਹ ਨਹੀਂ ਚਲੋ ਕਹਿਣਾ ਚਾਹੀਦਾ। ਅਤੇ ਪਰ ਇੰਨਾ ਵਾ ਵੀ ਸਾਨੂੰ ਆਪਣੇ ਇੱਕ ਛੋਟੇ ਭਰਾ ਵਾਂਗੂ ਰੱਖਿਆ ਸਾਨੂੰ, ਔਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡੀ ਆ ਜੀ, ਧੰਨਵਾਦ ਕਰਦਾ ਮੈਂ ਆਪਦੇ ਉਸਤਾਦ ਦਾ ਵੀ। ਔਰ ਦੂਸਰੀ ਗੱਲ ਇਹ ਆ ਵੀ ਜਦੋਂ ਦੇ ਰਣਜੀਤ ਬਾਈ ਜੁੜਿਆ ਨਾਲ, ਲੱਖਾਂ ਨਾਲ, ਬਾਈ ਗੋਗੀ ਆ, ਅੱਜ ਤੱਕ ਇੰਨਾ ਕੁ ਮਾਣ ਬਖਸ਼ਿਆ ਇਹਨਾਂ ਨੇ ਕਿ ਮੇਰੀ ਕਦੇ ਗੱਲ ਨਹੀਂ ਮੋੜੀ ਇਹਨਾਂ ਨੇ, ਕਦੇ ਮੇਰੇ ਮੂੰਹ ਗੱਲ ਕੱਢੀ ਪੂਰੀ ਕੀਤੀ ਹੈ, ਜੇ ਮੈਂ ਰਣਜੀਤ ਨੂੰ ਕੋਈ ਗੱਲ ਕਹਿਤੀ ਰਣਜੀਤ ਐਂ ਨਹੀਂ ਐਂ, ਉਹ ਗੱਲ ਉਵੇਂ ਹੀ ਹੋਈ ਆ। ਔਰ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ, ਮੈਨੂੰ ਬਹੁਤ ਇੱਜ਼ਤ ਮਾਣ ਬਖਸ਼ਿਆ ਇਹਨਾਂ ਸਾਰਿਆਂ ਨੇ, ਮੈਂ ਇਹਨਾਂ ਦਾ ਰਿਣੀ ਰਹੂੰਗਾ ਸਾਰਿਆਂ ਇਹਨਾਂ ਦਾ, ਧੰਨਵਾਦ ਜੀ। ਇਹ ਵੀ ਦਰਸ਼ਕ ਵੀਰੋ ਇੱਕ ਮੈਂ ਕਹਿੰਦਾ ਵੀ ਚੰਗੀ ਗੱਲ ਹੁੰਦੀ ਆ, ਉਸਤਾਦ ਦੀ ਇੱਜ਼ਤ ਸਾਰੇ ਕਰਦੇ ਆ, ਜਿਹੜੇ ਹੁਣ ਸੀਨੀਅਰ ਚੇਲੇ ਨੇ ਜਾਂ ਪਹਿਲਾਂ ਵਾਲੇ ਨੇ ਉਹ ਵੀ ਸੀਨੀਅਰ ਹੀ ਰਹਿਣੇ ਹੁੰਦੇ ਆ ਸਾਰੀ ਉਮਰ, ਠੀਕ ਆ, ਉਹ ਵੀ ਇੱਕ ਫਰਜ਼ ਹੁੰਦਾ, ਇੱਕ ਪਰਿਵਾਰ ਬਣਦਾ ਹੁੰਦਾ ਇਹ ਚੀਜ਼ ਦਾ, ਉਹ ਵੀ ਬਣਾ ਕੇ ਰੱਖਿਆ ਕਰੋ। ਅਤੇ ਨਾਲ ਮੇਰਾ ਭਰਾ ਗੋਗੀ ਵੀਰੇ, ਅਤੇ ਇਹਦੇ ਨਾਲ ਵੀ ਆਪਾਂ ਗੱਲਬਾਤ ਕਰਾਉਣੀ। ਲਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅਤੇ ਕੁਲਦੀਪ ਵੀਰ ਨੂੰ ਵੀ ਸਤਿ ਸ਼੍ਰੀ ਅਕਾਲ। ਅਤੇ ਮੈਨੂੰ ਆਹ 10ਵੇਂ ਮਹੀਨੇ ਦੀ 25 ਤਰੀਕ ਨੂੰ ਮੈਂ ਉਸਤਾਦ ਧਾਰਿਆ ਸੀ, ਮਤਲਬ ਸਾਲ ਹੋ ਗਿਆ ਪੂਰਾ। ਅਤੇ ਕੁਲਦੀਪ ਵੀਰੇ ਦਾ ਅਤੇ ਰਣਜੀਤ ਵੀਰੇ ਦਾ, ਮਾਸਟਰ ਜੀ ਦਾ, ਉੱਧਰ ਸਾਡੇ ਵੀਰ ਜੀ ਵੱਡੇ ਲੱਖਾ ਵੀਰ ਜੀ ਬੈਠੇ ਨੇ, ਸਾਰਿਆਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਭਰੋਸਾ ਕੀਤਾ, ਮਤਲਬ ਮੈਨੂੰ ਇਹਨਾਂ ਨੇ ਉਸਤਾਦ ਜੀ ਦਾ ਮੈਂ ਚੇਲਾ ਬਣ ਕੇ ਗਿਆ ਸੀ, ਮੈਨੂੰ ਸਾਲ ਹੋ ਗਿਆ ਪੂਰਾ। ਮੈਂ ਵੀ ਆਪਣੇ ਵੱਲੋਂ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ, ਧੰਨਵਾਦ ਜੀ। ਚਲੋ ਬਹੁਤ ਧੰਨਵਾਦ ਬਾਈ ਸਾਰਿਆਂ ਦਾ, ਜਿਹੜੇ ਭਰਾ ਸੋਢੀ ਅਰਗੇ ਵੀ ਆਏ ਅਤੇ ਇੱਕ ਉਸਤਾਦ ਜੀ ਨੇ ਜ਼ਿਕਰ ਕੀਤਾ ਸੀਗਾ ਇੱਥੇ, ਆ ਜਿਹੜੇ ਉਸਤਾਦ ਜੀਆਂ ਦੇ ਉਸਤਾਦ ਸੀਗਾ ਹਾਂ, ਅਤੇ ਉਹਦਾ ਭਾਣਜਾ ਉਹ ਵੀ ਸਾਡੇ ਕੋਲ ਆਇਆ, ਅਤੇ ਨਾਮ ਕੀ ਸੀ ਉਹਨਾਂ ਦਾ? ਬੂਟਾ ਸਿੰਘ ਭਰਾ, ਉਹਦਾ ਵੀ ਧੰਨਵਾਦ। ਅਤੇ ਬਜ਼ੁਰਗਾਂ ਦਾ ਕੀ ਨਾਂ ਜੀ? ਅਤੇ ਬਹੁਤ ਧੰਨਵਾਦ ਇਹਨਾਂ ਦਾ ਬਾਈ, ਜਿਹੜਾ ਮਤਲਬ ਉਸਤਾਦ ਜੀਆਂ ਦਾ ਨਾਂ ਲਿਆ, ਉਸਤਾਦ ਜੈਲਾ ਜੀ ਉਹਦਾ ਭਾਣਜਾ ਸਕਾ, ਅਤੇ ਨਾਲ ਬਜ਼ੁਰਗ ਆਏ ਨੇ ਇਹਨਾਂ ਦਾ ਵੀ ਧੰਨਵਾਦ ਸਾਰਿਆਂ ਦਾ, ਜਿੰਨੇ ਵੀ ਪਹੁੰਚੇ ਨੇ ਸਾਰਿਆਂ ਦੀ ਧੰਨਵਾਦ। ਅਤੇ ਇੱਧਰ ਬਜ਼ੁਰਗਾਂ 'ਤੇ ਵੀ ਮਾਰਦੀ ਸਭ ਤੋਂ, ਬਾਕੀ ਇਹ ਆ ਬਾਈ ਸਾਰਿਆਂ ਦਾ ਧੰਨਵਾਦ ਮੈਂ ਦਿਲੋਂ ਕਰਦਾ। ਅਤੇ ਬਾਕੀ ਹੁਣ ਤੁਹਾਨੂੰ ਕਬੂਤਰ ਦਿਖਾਉਂਦੇ ਹਾਂ, ਕੁਛ ਗੱਲਾਂ ਉਹ 'ਚ ਜੇ ਕੋਈ ਰਹਿੰਦੀਆਂ ਹੋਈਆਂ ਤਾਂ ਕੁਛ ਗੱਲਾਂ ਆਪਾਂ ਜੇਕਰ ਉਹਨਾਂ 'ਚ ਵੀ ਕਰ ਲਾਂਗੇ। ਅਤੇ ਸਾਰੇ ਭਰਾਵਾਂ ਦਾ ਧੰਨਵਾਦ ਜਿੰਨੇ ਆਏ, ਅਤੇ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸ ਦਿਓ ਵੀਰੇ, ਅਤੇ ਫੇਸਬੁੱਕ ਅਤੇ ਇੰਸਟਾਗ੍ਰਾਮ 'ਤੇ ਜ਼ਰੂਰ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਰਹੋ, ਥੈਂਕ ਯੂ।